शेरे पंजाब 600 AM ते निघा हार्दिक स्वागत है। मैं तुहाडा मेजबान हरजीत सिंह गिल द हरजीत सिंह गिल शो लैके तुहाडी सेवा दे विच हाजिर हाँ। 10:11 होए ने 13 फरवरी का दिन है, वरा 2023 का सोमवार है। एक फगण नानखे समत 554 निघा हार्दिक स्वागत है। संगरांद है अज, नाल ही दुनिया दे विच रेडियो का दिन अज मनाया जा रहा है। तो अज खुलियां गल्लां तुहाडे नाल होणगीआं। तो पहलां तुसीं मीशा जी नूं सुण के हटे हो, अज समीर कौशल जी उहनां दी छुट्टी है। मीशा जी होणी वीकेंड ते तुहाडे लई प्रोग्राम करदे ने, तुसीं बहुत पसंद करदे हो। मीशा उहनां दे सबजैक्ट जिहड़े वीकेंड दे बड़े वधिया हुंदे ने। वीकेंड दे साडे सारे शो गुरशब्द कंग होणी ते डॉक्टर कंग मीशा ते मनप्रीत होणी एक नवें साडे मेज़बान आए ने वीकेंड ते। सो इह प्रोग्राम सैटरडे संडे दे बहुत रौचक होंदे ने। जद भी रेडियो च बैठी कार च बैठी दा तो सदा सुनी दा तुसीं बहुत शमूलियत करदे हो, सारयां दा धन्नवाद है। सगों बार एतवार तां घरे हुंदे आ, छुट्टियां हुंदियां ने, बाकी 5 दिन कम्म ते हुंदे होए भी तुसीं साडे नाल शामिल हुंदे हो। अज तुहाडे सत्कार च तुहाडे माण दे विच पिछले घंटे च गल्लां बातां होणगीआं। पहले घंटे च चलांगे पंजाब नूं देस पंजाब दे झरोके चों। सरार नवकिन सिंह पत्ती करनगे गल्लबात ते सरार सेखों आउणगे श्री दसम ग्रंथ दे बारे गल्लबात चल रही है। तीसरी कड़ी शंके ते समाधान की ने उहनां दी, क्योंकि एक पक्ष बाहर बड़ा प्रचारिया जा रहा सी जिहड़ा दसम ग्रंथ दे खिलाफ गल है, उदों बिना हक वाली गल बहुत घट सी। एटलीस्ट सानू पता तो लगे सुनने वालों, निर्णा नहीं असी करना, निर्णा श्री अकाल तख्त साहब तो होना चाहिए। असी जानकारी दे विच किवें वाधा कर सकते हैं, यही मनोरथ है अपने प्रोग्राम का। मेरी निजी उत्सुकता सी भी पता तो लगे, क्योंकि आप नहीं जब तक पढ़िया, पढ़िया तो सुनिए भी है की। ते बाकी दूसरा पक्ष तो तुसीं बहुत सुनते ही हो, यूट्यूब ते रेडियो ते लगातार गल्लां उहदियां चलदियां रहिंदियां ने। सो आखिरी घंटे दे विच 12 to 1 बजे तक रेडियो दा तुहाडी जिंदगी दे विच स्थान, अपनी जिंदगी च मेरी जिंदगी दे विच रेडियो ने की कीता पिछले 2009 तो लैके 14 वरे हो गए ने। मार्च 22 नूं पहला शो मैं कीता सी 2009 दे विच। समां बहुत जल्दी निकलदा मित्रों, जद आपां कहीए वी जिंदगी दे 10-12 साल वधिया रह गए तां मन नूं डोबू पैंदा, पर सच इही है। जे तुसीं जिंदगी अपनी देखदे हो, जिहड़े 60-65 दे ने उहनां कोल 10 साल ए वधिया ने। 10 समरां कह दवां मैं, 10 वध तो वध पंजाब दे ट्रिप कह दवां, इन्ना ही है। जिहड़े 10 साल पिछे ने उहनां दे 20 ला लो, बाकी जिहड़ी उम्र साहिब ने दित्ती हुई है उहो है। पर हाल जिहड़ा असल सही गल इह है कि जद तुसीं 50 तो टप गए, उह बोनस ए बोनस आ बस। ਉਹ ਬਹੁਤ ਉਮਰ ਵਧਾਉਣ ਦੀਆਂ ਗੱਲਾਂ ਡਾਕਟਰ ਕਰਦੇ ਨੇ, ਹੁਣ ਸਰੀਰ ਦੇ ਪੁਰਜੇ ਹੀ ਮੈਂ ਕਹਾਂ ਨਵੇਂ ਪੈਣ ਲੱਗ ਗਏ ਅਤੇ। ਪਰ ਜ਼ਿੰਦਗੀ ਦੀ ਭੱਜ ਦੌੜ ਜਿੱਥੇ ਵਧੀਆ ਇਲਾਜ ਪ੍ਰਣਾਲੀ ਹੈ, ਉੱਥੇ ਉਹ ਵੀ ਇਲਾਜ ਪ੍ਰਣਾਲੀ ਨਾਲ ਨਾਲ ਚੱਲਦੀ ਹੈ ਜਿਹੜੀ ਮਨੁੱਖਤਾ ਦੇ ਲਈ ਖਤਰਾ ਵੀ ਹੈ। ਅਤੇ ਇਲਾਜ ਪ੍ਰਣਾਲੀ ਦੇ ਨਾਲ ਨਾਲ ਜ਼ਿੰਦਗੀ ਦੀ ਭੱਜ ਨਾ ਠੈਨੀ ਹੈ, ਘਸਾਈ ਬਹੁਤ ਹੋ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਬਾਤਾਂ ਚੱਲਣਗੀਆਂ। 604-204-0600 ਆਉਂਦੇ ਆ ਨੰਬਰ ਰਹੇਗਾ, 6042040600 ਅਤੇ 6047921224 ਵਟਸਐਪ ਟੈਕਸਟ ਲਈ ਨੰਬਰ ਹੈ 6047291224 ਸਿੱਤੇ 0 ਅਰਬਾ 3 ਸੇਵਾ 3 ਅਰਬਾ ਅਰਬੀ ਵੀ ਨਾਲ ਨਾਲ ਬੋਲੀ। ਬਿਰਖਾਂ ਦੇ ਵਰਗੇ ਜਿਨ੍ਹਾਂ ਦੇ ਰਵੱਈਏ ਅਵਾਰਾ ਜ਼ਮੀਨਾਂ ਦੇ ਮੌਜੀ ਗਵਈਏ, ਕਮੱਕੜ ਕਲੰਦਰ ਕਵੀ ਕਾਸ਼ਨੀ ਦਿਲ ਇਸ਼ਾਰੇ ਨਾ ਸੱਦੀਏ ਅਦਾ ਨਾ ਬੁਲਾਈਏ, ਜ਼ੁਲਫਾਂ ਦੇ ਛੱਲੇ ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜ਼ੇਵਰ ਦੱਬੀਏ ਤਾਂ ਕਿੱਥੇ ਲੁਕਾਈਏ, ਇਹ ਰੋਈਆਂ ਅਤੇ ਬੇਲੇ ਤਾਰੀਖਾਂ ਪੜਨਗੇ, ਜੇ ਲਸ਼ਕਰ ਤੁਰੇਗਾ ਤਾਂ ਤਾਰੇ ਚੜਨਗੇ, ਹਰਕਤ 'ਚੋਂ ਲੱਥੇਗੀ ਬਰਕਤ ਬੇਬੀਬਾ, ਤੀਰਾਂ ਨੂੰ ਘੜੀਏ ਨਿਸ਼ਾਨੇ ਲਗਾਈਏ, ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜ਼ੇਵਰ ਦੱਬੀਏ ਤਾਂ ਕਿੱਥੇ ਲੁਕਾਈਏ, ਕੱਚੀ ਜਿਹੀ ਧੁੱਪ ਦਾ ਕੋਈ ਓਢਣ ਚਰਾ ਕੇ, ਗੁੰਮ ਗਈਆਂ ਕੁੜੀਆਂ ਵੀ ਘੱਗਰੇ ਘੁਮਾ ਕੇ, ਨਾਗਾਂ ਦੇ ਨੈਣਾਂ 'ਚ ਲਿਸ਼ਕਣ ਗਿੱਧੇ, ਗੁਲਾਈਏ ਸੁਰਾਹੀਏ ਨਹੀਂ ਹਵਾ ਹਵਾਈਏ, ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜ਼ੇਵਰ, ਖੇਤਾਂ ਦੇ ਮੰਦਰ ਉਹ ਸਾਵੇ ਸਵਰਨੇ, ਕਿਲਿਆਂ 'ਚੋਂ ਵਹਿੰਦੇ ਸੀ ਕੇਸਾਂ ਦੇ ਝਰਨੇ, ਕਣਕਾਂ ਵੀ ਚੁੱਪ ਨੇ ਅਤੇ ਅਣਖਾਂ ਵੀ ਚੁੱਪ ਨੇ, ਚੜ੍ਹ ਗਈਆਂ ਧੁੱਪਾਂ ਤੋਂ ਕੀ ਕੀ ਛੁਪਾਈਏ, ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜ਼ੇਵਰ,
दबीए तो कित्थे ते कित्थे लुकाईए अग्गां क्यों लावें क्यों पानी नू वंडे मिठत जवाना दी टुट्टी नू गंढे गौतम दे नैणा नू बुद्धां दे बैणा नू चेते च रखीए ते गीतां च गाईए जुल्फां दे छल्ले फकीरां दे जेवर दबीए तो कित्थे ते कित्थे लुकाईए नवेली है अख वी नवेला है सुरमा आथण नू सूरज ने पत्तणा ते खुरना सलामत रहू पातशाही जमीं दी आ जा इस भुलेखे दा धूणा तपाईए जुल्फां दे छल्ले फकीरां दे जेवर दबीए तो कित्थे लुकाईए धूड़ां दे बदल जो टकरे निगाह नू ए किसदे ने घोड़े जो पिंजण हवा नू है लाजम के गुजरी दा बेटा ही होना है उहदी आशकी दा अंदाजा की लाईए जुल्फां दे छल्ले फकीरां दे जेवर दबीए तो कित्थे लुकाईए ਵਿਰਖਾਂ ਦੇ ਵਰਗੇ ਜਿਨ੍ਹਾਂ ਦੇ ਰਵੱਈਏ ਅਵਾਰਾ ਜ਼ਮੀਨਾਂ ਦੇ ਮੌਜੀ ਗਵਈਏ ਘਮੱਕੜ ਕਲੰਦਰ ਕਵੀ ਕਾਸ਼ਨੀ ਦਿਲ ਇਸ਼ਾਰੇ ਨਾ ਸੱਦੀਏ ਅਦਾ ਨਾ ਬੁਲਾਈਏ ਜ਼ੁਲਫਾਂ ਦੇ ਛੱਲੇ ਫਕੀਰਾਂ ਦੇ ਜ਼ੇਵਰ ਦੱਬੀਏ ਤਾਂ ਕਿੱਥੇ ਤੇ ਕਿੱਥੇ ਲੁਕਾਈਏ ਹਰਮਨ ਲਿਖਦਾ ਹਰਮਨਜੀਤ ਖਿਆਲਾ ਕਲਾਂ ਮਾਨਸੇ ਦੇ ਨੇੜੇ ਪਿੰਡ ਅਤੇ ਰਾਣੀ ਤੱਤ ਕਿਤਾਬ ਦਾ ਨਾਂ ਹੈ ਸੋਹਲੇ ਧੂੜ ਮਿੱਟੀ ਕੇ ਲਓ ਜੀ ਚੱਲੀਏ ਪੰਜਾਬ ਨੂੰ ਫਿਰ ਦੇਸ਼ ਪੰਜਾਬ ਦੇ ਝਰੁੱਖ 'ਚ ਸਰਾਂ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲੇ ਦੀ ਗੁੱਠ 'ਚ ਜਮਾਂ ਹੀ ਛੋਟਾ ਜਿਹਾ ਪਿੰਡ ਆ ਬਰਨਾਲੇ ਵਾਲੇ ਆਉਂਦੇ ਆ ਇਹਨਾਂ ਨੂੰ ਅੰਦਰਲਾ ਸੜਕ ਅੰਦਰਲੀਆਂ ਸੜਕਾਂ ਜਿਹੜੀਆਂ ਅੰਦਰ ਅੰਦਰ ਦੀ ਪਿੰਡ ਸੜਕ ਗੈਲੀ ਜਾ ਵੜਦੀ ਹੈ ਉੱਧਰਲੀ ਸੜਕ 'ਤੇ ਹੀ ਇੱਕ ਵਾਰ ਆਇਆ ਸੀ ਮੈਂ ਮਿਲਣ ਜਦ ਪਿਛਲੀ ਵਾਰ ਗਏ ਪੰਜਾਬ ਸਰਾਂ ਨਵਕਿਰਨ ਸਿੰਘ ਪੱਤੀ ਜੀ ਸਵਾਗਤ ਹੈ ਸਤਿ ਸ਼੍ਰੀ ਅਕਾਲ ਸ਼ੁਕਰੀਆ ਜੀ ਗਿੱਲ ਸਾਹਿਬ ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ ਜੀ ਗਿੱਲ ਸਾਹਿਬ ਇਹ ਆਪਣੇ ਆਲਾ ਮੁੱਖ ਮੰਤਰੀ ਤੇ ਰਾਜਪਾਲ ਨਿੱਤੇ ਜਾਂਗਿਆ ਕਸੀ ਰੱਖਦੇ ਨੇ ਹੁਣ ਕੀ ਰੌਲਾ ਪੈ ਗਿਆ ਜੀ ਜੀ ਗਿੱਲ ਸਾਹਿਬ ਹੁਣ ਫਿਰ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਚਾਲੇ ਪੇਚਾ ਪੈ ਗਿਆ ਪੂਰਾ ਮਾਹੌਲ ਭਖਿਆ ਹੋਇਆ ਇੱਕ ਦੂਜੇ ਨੂੰ ਪੱਤਰ ਲਿਖ ਲਿਖ ਲਵ ਲੈਟਰ ਚੱਲ ਰਿਹਾ ਗਿੱਲ ਸਾਹਿਬ ਇੱਕ ਦੂਜੇ ਨੂੰ ਔਰ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਾਂ ਲਵ ਲੈਟਰ ਗੁਪਤ ਤਰੀਕੇ ਦੇ ਨਾਲ ਨਹੀਂ ਚੱਲਦੇ ਇਹ ਮੀਡੀਆ ਰਾਹੀਂ ਚੱਲ ਰਹੇ ਨੇ ਔਰ ਇਹਨਾਂ ਪ੍ਰੇਮ ਪੱਤਰਾਂ ਦੀ ਹਕੀਕਤ ਇਹ ਹੈਗੀ ਕਿ ਜਦੋਂ ਗਵਰਨਰ ਸਾਹਿਬ ਚਿੱਠੀ ਭੇਜਦੇ ਨੇ ਉਹ ਵੀ ਮੀਡੀਆ 'ਚ ਪਹਿਲਾਂ ਆਉਂਦੀ ਹੈ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਮੈਨੂੰ ਮੀਡੀਆ ਰਾਹੀਂ ਪਤਾ ਲੱਗਿਆ ਉਧਰੋਂ ਜਦੋਂ ਗਵਰਨਰ ਸਾਹਿਬ ਕੋਲੇ ਚਿੱਠੀ ਜਾਂਦੀ ਹੈ ਚੀਫ ਮਿਨਿਸਟਰ ਵਾਲੇ ਪਾਸਿਓਂ ਉਹ ਵੀ ਕਹਿੰਦੇ ਨੇ ਮੈਨੂੰ ਮੀਡੀਆ ਰਾਹੀਂ ਪਤਾ ਲੱਗਿਆ ਤਾਂ ਹੁਣ ਜਿਹੜੀ ਚਿੱਠੀ ਲਿਖੀ ਹੈ ਬਨਵਾਰੀ ਲਾਲ ਪੁਰੋਹਿਤ ਜੀ ਨੇ ਉਹਦੇ 'ਚ ਨਹੋਰੇ ਮਾਰੇ ਨੇ ਠੋਕ ਠੋਕ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਗਵਰਨਰ ਸਾਹਿਬ ਨੇ ਗਿੱਲ ਸਾਹਿਬ ਇਸ ਚਿੱਠੀ ਦੇ ਵਿੱਚ ਇੱਕ ਤਾਂ ਜ਼ਿਕਰ ਇਹ ਕੀਤਾ ਗਾ ਕਿ ਪਹਿਲਾਂ ਜਿਹੜੀਆਂ ਚਿੱਠੀਆਂ ਲਿਖੀਆਂ ਨੇ ਭਗਵੰਤ ਮਾਨ ਨੂੰ ਉਹਨਾਂ ਦੇ ਜਵਾਬ ਨਹੀਂ ਦਿੰਦੇ ਔਰ ਐਤਕੀ ਟਾਈਮ ਬਾਉਂਡ ਕਰਤਾ ਗਵਰਨਰ ਸਾਹਿਬ ਨੇ ਜਿਹੜੀ ਚਿੱਠੀ ਲਿਖੀ ਆ ਉਹਦੇ ਨਾਲ ਕਹਿਤਾ ਕਿ ਜੇਕਰ 15 ਦਿਨਾਂ ਦੇ ਵਿੱਚ ਵਿੱਚ ਇਸ ਚਿੱਠੀ ਦਾ ਜਵਾਬ ਨਾ ਦਿੱਤਾ ਗਿਆ ਤਾਂ ਮੈਂ ਕਾਨੂੰਨੀ ਸਲਾਹ ਲਵਾਂਗਾ ਕਾਨੂੰਨੀ ਸਲਾਹ ਦਾ ਮਤਲਬ ਸਾਫ਼ ਹੈ ਕਾਨੂੰਨੀ ਸਲਾਹ ਦਾ ਮਤਲਬ ਗਿੱਲ ਸਾਹਿਬ ਕਿ ਜੇ ਤੁਸੀਂ ਤੁਹਾਡੀ ਸਰਕਾਰ ਮੇਰੇ ਅਨੁਸਾਰ ਨਹੀਂ ਚੱਲਦੀ ਤਾਂ ਫਿਰ ਮੈਂ ਕੋਈ ਬਦਲ ਜਾਣੀ ਕਿ ਕਾਨੂੰਨੀ ਸਲਾਹ ਬਾਰੇ ਜਿਹੜਾ ਗਾ ਉਹ ਸੋਚੂੰਗਾ ਭਗਵੰਤ ਮਾਨ ਨੇ ਚਿੱਠੀ ਮਿਲਦਿਆਂ ਹੀ ਆਪਦੇ ਟਵਿੱਟਰ ਦੇ ਉੱਤੇ ਟਵੀਟ ਕੀਤਾ ਔਰ ਭਗਵੰਤ ਮਾਨ ਨੇ ਕਹਿਤਾ ਕਿ ਮਾਨਯੋਗ ਰਾਜਪਾਲ ਸਾਹਿਬ ਤੁਹਾਡੀ ਚਿੱਠੀ ਮੀਡੀਆ ਜ਼ਰੀਏ ਮਿਲੀ ਜਿੰਨੇ ਵੀ ਚਿੱਠੀ ਵਿੱਚ ਵਿਸ਼ੇ ਲਿਖੇ ਨੇ ਉਹ ਸਾਰੇ ਸਟੇਟ ਸਬਜੈਕਟ ਨੇ ਮੈਂ ਤੇ ਮੇਰੀ ਸਰਕਾਰ ਸੰਵਿਧਾਨ ਅਨੁਸਾਰ 3 ਕਰੋੜ ਪੰਜਾਬੀਆਂ ਨੂੰ ਜਵਾਬ ਦੇ ਹਾਂ ਨਾ ਕਿ ਕੇਂਦਰ ਸਰਕਾਰ ਦੁਆਰਾ ਨਿਯੁਕਤ ਕੀਤੇ ਕਿਸੇ ਰਾਜਪਾਲ ਨੂੰ ਇਸ ਨੂੰ ਮੇਰਾ ਜਵਾਬ ਸਮਝੋ ਔਰ ਭਗਵੰਤ ਮਾਨ ਨੇ ਕੁਝ ਹੀ ਮਿੰਟਾਂ ਦੇ ਵਿੱਚ ਟਵਿੱਟਰ ਦੇ ਉੱਤੇ ਉਹਦਾ ਜਵਾਬ ਦੇ ਦਿੱਤਾ ਗਿੱਲ ਸਾਹਿਬ ਜਿਹੜੇ 4 ਨੁਕਤੇ ਅਸਲ 'ਚ ਗਵਰਨਰ ਸਾਹਿਬ ਨੇ ਉਠਾਏ ਨੇ ਨਾ ਉਹ ਚਾਰੇ ਪੋਲੀਟੀਕਲ ਮਸਲਾ ਹੈ ਪੋਲੀਟੀਕਲ ਮਸਲਾ ਇਹ ਹੈਗਾ ਕਿ ਇੱਕ ਤਾਂ ਪਿਛਲੇ ਦਿਨਾਂ 'ਚ ਪੰਜਾਬ ਦੇ ਸਰਕਾਰੀ ਸਕੂਲਾਂ ਦੇ 39 ਪ੍ਰਿੰਸੀਪਲਾਂ ਨੂੰ ਸਿੰਗਾਪੁਰ ਭੇਜਿਆ ਸੀ ਪੰਜਾਬ ਸਰਕਾਰ ਨੇ ਗਵਰਨਰ ਸਾਹਿਬ ਨੇ ਚਿੱਠੀ ਲਿਖ ਕੇ ਪੁੱਛ ਲਿਆ ਕਿ ਉਹਦੇ ਤੇ ਖਰਚਾ ਕਿੰਨਾ ਆਇਆ ਔਰ ਜਿਹੜੇ ਤੁਸੀਂ ਇਹ ਚੁਣ ਕੇ ਭੇਜੇ ਇਹਨਾਂ ਨੂੰ ਚੁਣਨ ਦੇ ਸੰਬੰਧੀ ਤੁਸੀਂ ਕੀ ਕ੍ਰਾਈਟੀਰੀਆ ਮਿਥਿਆ ਗਵਰਨਰ ਸਾਹਿਬ ਨੇ ਆਪਦੀ ਚਿੱਠੀ 'ਚ ਲਿਖਿਆ ਕਿ ਉਹਨਾਂ ਨੂੰ ਕਈ ਸ਼ਿਕਾਇਤਾਂ ਮਿਲੀਆਂ ਸਾਨੂੰ ਪਾਰਦਰਸ਼ਤਾ ਨਾ ਹੋਣ ਦੇ ਇਲਜ਼ਾਮ ਨੇ ਜਿਹੜੇ ਉਹ ਲੱਗੇ ਨੇ ਦੂਜਾ ਨੁਕਤਾ ਜਿਹੜਾ ਉਹਨਾਂ ਨੇ ਉਠਾਇਆ ਕਿ ਇਹ ਟੂਰ ਦੇ ਲਈ ਪ੍ਰਿੰਸੀਪਲਾਂ ਦੀ ਚੋਣ ਪ੍ਰਕਿਰਿਆ ਸਫ਼ਰ ਰਹਿਣ ਸਹਿਣ ਦੇ ਕੁੱਲ ਖਰਚੇ ਇਹ ਸਾਰਾ ਕੁਛ ਜਿਹੜਾ ਗਾ ਉਹ ਦੇ ਦਿਓ ਮੈਨੂੰ
और अगला नुकता जिहड़ा उन्होंने उठाया गिल साहब गवर्नर साहब ने उन्होंने उठाया कि पंजाब इनफॉर्मेशन ते कम्युनिकेशन टेक्नोलॉजी का तुसीं नवां चेयर लाया गुरिंदरजीत सिंह जवंदा नूं। वो कहिंदे गुरिंदरजीत सिंह जवंदा दे उत्ते अगवा करन जायदाद ते कब्जे करन इन्हां चीजां च शमूलियत दीआं गल्लां ने जिहड़ियां उह हैगीआं ने, तां मैनूं दस्सो कि तुसीं चेयरमैन किवें लाता। एक जिक्र गिल साहब उन्होंने ये किया गवर्नर साहब ने, वह कहिंदे मैं जो चंडीगढ़ का SSP सी उहनू भेजिया, उहदे संबंधी कहिंदे इक तुहाडे कोले चिट्ठी लिखी भी बंदे चाह अनोख ने, उस तो बाद कहिंदे मैं तुसीं उह बंदे नू प्रमोशन देती जाके कुलदीप सिंह चाल नू तुसीं प्रमोशन दे के उहनू जलंधर का कमिश्नर लाता। और गवर्नर साहब ने जिहड़ी गल सब तो वध चुभी गल साहब इह कि 26 जनवरी के दिन, क्योंकि 26 जनवरी तो ऐन पहला चंडीगढ़ का SSP हटा के भेजता सी, नाल उहदे इक चिट्ठी भेजती सी पंजाब सरकार नूं कि आ चको आ SSP है जिहड़ा आहा इहदे मतलब जिहड़े ने उह दोष ने। और होया कि 26 जनवरी के दिन पंजाब सरकार ने जिहड़ा गिल साहब झंडा चढ़ाउण की रस्म सी गवर्नर साहब नूं कहता कि जलंधर आ जाओ जी, और जलंधर का जिहड़ा कमिश्नर लाता उही SSP चंडीगढ़ वाला। ਤਾਂ ਗਵਰਨਰ ਸਾਹਿਬ ਨੂੰ ਇਹ ਲੱਗਿਆ ਵੀ ਇਹ ਜਾਣ ਬੁੱਝ ਕੇ ਕੀਤਾ ਗਿਆ ਗਾ, ਉਹਨਾਂ ਨੇ ਚਿੱਠੀ ਦੇ ਵਿੱਚ ਉਸ ਗੱਲ ਦਾ ਵੀ ਜ਼ਿਕਰ ਹੈਗਾ ਜਿਹੜਾ ਉਹ ਕੀਤਾ ਗਾ। ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਲੁਧਿਆਣਾ ਦਾ ਜਿਹੜਾ ਵਾਈਸ ਚਾਂਸਲਰ, ਗਵਰਨਰ ਸਾਹਿਬ ਨੇ ਪਿਛਲੇ ਦਿਨਾਂ 'ਚ ਕਿਹਾ ਸੀ ਕਿ ਇਹਨੂੰ ਹਟਾ ਦਿਓ, ਇਹ ਨਿਯੁਕਤੀ ਹੈ ਜਿਹੜੀ ਉਹ ਗੈਰ ਕਾਨੂੰਨੀ ਹੈ, 23 ਨਵੰਬਰ 2022 ਨੂੰ ਚਿੱਠੀ ਵੀ ਲਿਖੀ ਸੀ ਪੰਜਾਬ ਸਰਕਾਰ ਨੂੰ, ਉਹ ਹਟਾਇਆ ਨਹੀਂ, ਉਹਦਾ ਜ਼ਿਕਰ ਹੈਗਾ ਜਿਹੜਾ ਉਹ ਵੀ ਇਸ ਚਿੱਠੀ ਦੇ ਵਿੱਚ ਕੀਤਾ ਗਿਆ ਗਾ। ਤਾਂ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਵਿਦਿਆਰਥੀ ਇਸ ਲਈ ਪੜ੍ਹਾਈ ਛੱਡ ਰਹੇ ਨੇ ਅਨੁਸੂਚਿਤ ਜਨਜਾਤੀ ਦੇ, ਕਿਉਂਕਿ ਉਹਨਾਂ ਨੂੰ ਵਜ਼ੀਫਾ ਜਾਰੀ ਨਹੀਂ ਕੀਤਾ ਗਿਆ। ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਉਠਾਈਆਂ ਗਈਆਂ ਨੇ ਗਿੱਲ ਸਾਹਿਬ। ਆਮ ਤੌਰ ਦੇ ਉੱਤੇ ਇਹ ਮਸਲਾ ਇਹ ਹੁੰਦਾ ਗਾ ਕਿ ਗਵਰਨਰ ਸਾਹਿਬ ਹੁੰਦੇ ਨੇ ਜਿਹੜੇ ਉਹ ਛੇਤੀ ਕੀਤਿਆਂ ਕਿਸੇ ਸਰਕਾਰ ਦੇ ਕੰਮ 'ਚ ਦਖਲ ਨਹੀਂ ਦਿੰਦੇ, ਪਰ ਆਪਣੇ ਭਾਰਤ ਦੇ ਵਿੱਚ ਹਾਲਤ ਇਹ ਆ ਕਿ ਜਿੱਥੇ ਜਿੱਥੇ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ ਉੱਥੇ ਉੱਥੇ ਗਵਰਨਰ ਸਰਕਾਰਾਂ ਨਾਲ ਆਡਾ ਲਾਈ ਬੈਠੇ ਨੇ, ਕੇਂਦਰ ਸਰਕਾਰ ਦੇ ਉੱਤੇ ਦੋਸ਼ ਲੱਗ ਰਹੇ ਨੇ ਕਿ ਉਹ ਗਵਰਨਰਾਂ ਦੇ ਜ਼ਰੀਏ ਪੈਰਲਲ ਸਰਕਾਰਾਂ ਚਲਾ ਰਹੀਆਂ ਨੇ। ਤਾਮਿਲਨਾਡੂ ਦਾ ਮਸਲਾ ਸਭ ਦੇ ਸਾਹਮਣੇ ਹੈ, ਮਹਾਰਾਸ਼ਟਰ ਦੇ ਗਵਰਨਰ ਨੇ ਇੱਕ ਨਹੀਂ ਗਿਣ ਦਿੱਤੀ ਸੀ ਉੱਥੋਂ ਦੀ ਸਰਕਾਰ ਨੂੰ, ਹੁਣ ਤਾਂ ਚੱਲ ਸਰਕਾਰ ਹੀ ਭਾਜਪਾ ਦੀ ਬਣ ਗਈ। ਪੱਛਮੀ ਬੰਗਾਲ ਦੇ ਗਵਰਨਰ ਨੇ ਲਗਾਤਾਰ ਆਡਾ ਲਾਈ ਰੱਖਿਆ ਮਮਤਾ ਬੈਨਰਜੀ ਨਾਲ, ਇਸੇ ਕਰਕੇ ਹੁਣ ਕਹਿੰਦੇ ਨਾ ਕਿ ਪ੍ਰਮੋਸ਼ਨ ਦੇ ਕੇ ਉਹ ਗਵਰਨਰ ਸਾਹਿਬ ਨੂੰ ਉਪ ਰਾਸ਼ਟਰਪਤੀ ਬਣਾ ਦਿੱਤਾ ਗਿਆ ਲਿਜਾ ਕੇ। ਕੇਰਲਾ ਦਾ ਰਾਸ਼ਟਰਪਤੀ ਉੱਥੋਂ ਦੀ ਸਰਕਾਰ ਦੇ ਨਾਲ ਆਡਾ ਲਾਈ ਬੈਠਾ। ਔਰ ਇਹ ਇਕੱਲਾ ਮਸਲਾ ਦਿੱਲੀ ਦਾ ਹੈਗਾ, ਜੰਮੂ ਕਸ਼ਮੀਰ ਦਾ ਹੈਗਾ, ਮਸਲੇ ਸਾਰੇ ਥਾਂ ਨੇ। ਕਿਰਨ ਬੇਦੀ ਉਪ ਰਾਜਪਾਲ ਬਣਾਈ ਸੀ ਔਰ ਉਹਨੂੰ ਭਾਜਪਾ ਨੂੰ ਵਾਪਸ ਲੈਣਾ ਪਿਆ, ਉਹ ਆਪ ਪੈਰਲ ਸਰਕਾਰ ਚਲਾ ਰਹੀ ਸੀ। ਸੋ ਇਸ ਕਰਕੇ ਮਸਲਾ ਅਸਲ ਦੇ ਵਿੱਚ ਪੋਲੀਟੀਕਲ ਹੈ, ਉਹ ਸੇਮ ਥਿੰਗ ਆ ਜਿਹੜੀ ਪੰਜਾਬ ਦੇ ਵਿੱਚ ਦੁਹਰਾਈ ਜਾ ਰਹੀ ਹੈ। ਫਰਕ ਇੰਨਾ ਕਿ ਦਿੱਲੀ ਦਿੱਲੀ ਹੈ, ਪੰਜਾਬ ਪੰਜਾਬ ਹੈ। ਦਿੱਲੀ ਦੇ ਵਿੱਚ ਇਹਨਾਂ ਨੇ ਉਪ ਰਾਜਪਾਲ ਦੇ ਜ਼ਰੀਏ ਉੱਥੋਂ ਦੀ ਸਰਕਾਰ ਦੇ ਉੱਤੇ ਬਹੁਤ ਸਾਰੀਆਂ ਬੰਦਿਸ਼ਾਂ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਲਾ ਰੱਖੀਆਂ ਨੇ, ਲੇਕਿਨ ਪੰਜਾਬ ਆ ਇੱਥੇ ਨਹੀਂ ਲੋਕ ਗਿੱਲ ਸਾਹਿਬ ਸਹਿਣ ਕਰਦੇ ਜੀ। ਉੱਧਰ ਨਾਲ ਇਹੀ ਦੱਸ ਦਈਏ ਗਵਰਨਰ ਵਾਲਾ ਚੱਕਰ ਅਮਰਿੰਦਰ ਸਿੰਘ ਦਾ ਕੋਈ ਬਣਿਆ ਸਾ? ਗਿੱਲ ਸਾਹਿਬ ਕੁਛ ਨਹੀਂ ਬਣਿਆ, ਬਹੁਤ ਔਖਾ। ਕੈਪਟਨ ਅਮਰਿੰਦਰ ਸਿੰਘ ਤਾਂ ਕੱਪੜੇ ਕੁਪੜੇ ਸਮਾਉਂਦਾ ਹੀ ਰਹਿ ਗਿਆ। ਅਸਲ ਦੇ ਵਿੱਚ ਗੱਲ ਇਹ ਹੋਈ ਕਿ ਲੱਗਦਾ ਸੀ, ਕਿਉਂਕਿ ਗਵਰਨਰ ਜਿਹੜੇ ਕਈ ਸੂਬਿਆਂ ਦੇ ਲਾਤੇ ਭਾਰਤੀ ਜਨਤਾ ਪਾਰਟੀ ਨੇ, ਔਰ ਇਹਨਾਂ ਦੇ ਵਿੱਚ ਇੱਕ ਨਵੀਂ ਲਿਸਟ ਜਿਹੜੀ ਗਵਰਨਰਾਂ ਦੀ ਜਾਰੀ ਹੋਈ ਉਹਦੇ ਚ ਕੈਪਟਨ ਅਮਰਿੰਦਰ ਸਿੰਘ ਦਾ ਕਿਤੇ ਨਾਂ ਨਹੀਂ ਆਇਆ। ਔਰ 7 ਰਾਜਾਂ ਦੇ ਰਾਜਪਾਲ ਨੇ ਜਿਹੜੇ ਇੱਕ ਦੂਜੀ ਥਾਂ ਤਬਦੀਲ ਕਰਤੇ, ਕੁਛ ਨਵੇਂ ਲਾਤੇ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦਾ ਕਿਤੇ ਜ਼ਿਕਰ ਨਹੀਂ। ਭਾਰਤੀ ਜਨਤਾ ਪਾਰਟੀ ਨੇ 4 ਆਪਦੇ ਨਵੇਂ ਚਿਹਰਿਆਂ ਨੂੰ ਜਿਹੜਾ ਹੈਗਾ ਉਹ ਸ਼ਾਮਿਲ ਕਰ ਲਿਆ ਗਵਰਨਰਾਂ ਦੇ ਵਿੱਚ। ਇੱਕ ਜਿਹੜੀ ਹੋਰ ਵੱਡੀ ਘਟਨਾ ਵਾਪਰੀ ਹੈ ਗਿੱਲ ਸਾਹਿਬ ਗਵਰਨਰ ਲਾਉਣ ਦੇ ਮਸਲੇ 'ਚ, ਉਹ ਇਹ ਵਾਪਰੀ ਹੈਗੀ ਕਿ ਇੱਕ ਜਸਟਿਸ ਸੁਪਰੀਮ ਕੋਰਟ ਦੇ ਸੇਵਾ ਮੁਕਤ ਉਹਨਾਂ ਨੂੰ ਚੱਕ ਕੇ ਗਵਰਨਰ ਲਾ ਦਿੱਤਾ ਗਿਆ। ਔਰ ਮੈਂ ਦੱਸ ਦਿਆਂ ਕਿ ਇਹ ਜਿਹੜੇ ਜਸਟਿਸ ਨਜ਼ੀਰ ਨੇ ਇਹ ਉਹੀ ਜੱਜ ਨੇ ਜਿਨ੍ਹਾਂ ਨੇ 2019 ਦੇ ਵਿੱਚ ਅਯੁੱਧਿਆ ਦੇ ਬਾਰੇ ਫੈਸਲਾ ਸੁਣਾਇਆ ਸੀ, ਔਰ ਅਯੁੱਧਿਆ ਦੇ ਬਾਰੇ ਫੈਸਲਾ ਸੁਣਾਉਣ ਵਾਲੇ ਸਾਬਕਾ ਚੀਫ ਜਸਟਿਸ ਨੂੰ ਮਹਿਜ ਕੁਝ ਹੀ ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਦੇ ਵੱਲੋਂ ਗਵਰਨਰ ਜਿਹੜਾ ਨਿਯੁਕਤ ਕਰ ਦਿੱਤਾ ਗਿਆ ਗਾ। ਔਰ ਕੈਪਟਨ ਅਮਰਿੰਦਰ ਸਿੰਘ
ਵੀ ਕਿਤੇ ਬਚਦਾ ਹੀ ਨੀ। ਹੋ ਸਕਦਾ ਉਹਨਾਂ ਨੂੰ ਕਹਿਤਾ ਹੋਵੇ ਵੀ ਕਪਤਾਨ ਸਾਹਿਬ ਤੁਹਾਡੀ ਅਜੇ ਲੋੜ ਹੈ, ਹੋ ਸਕਦਾ ਇਹ ਨਾ ਕਿਤੇ ਕਹਿਤਾ ਹੋਵੇ ਵੀ ਅਜੇ ਤਾਂ ਆਪਾਂ ਮੁੱਖ ਮੰਤਰੀ ਬਣਾਉਣਾ ਹੈਗਾ ਭਾਰਤੀ ਜਨਤਾ ਪਾਰਟੀ ਦਾ। ਉਹਨਾਂ ਨੇ ਤਾਂ ਭਾਜਪਾ ਵੀ ਸ਼ਾਮਿਲ ਹੋਏ ਸੀ, ਬੀਬੀ ਪਰਨੀਤ ਕੌਰ ਦੀ ਵੀ ਤਿਆਰੀ ਸੀ ਥੋੜੇ ਦਿਨਾਂ ਦੇ ਵਿੱਚ ਬੀਜੇਪੀ ਚ ਜਾਣ ਦੀ, ਪਰ ਐਨ ਪਹਿਲਾਂ ਜਿਹੜਾ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਆਇਆ ਜੀ। ਅੱਛਾ ਜੀ, ਇਹ ਫਿਰ ਹੁਣ ਗੁਣਾ ਕਿੱਥੇ ਪੈਣਾ, ਕਿਸਮਤ ਤਾਂ ਭੇਜਤੀ ਲਾਹੌਰ ਨੂੰ, ਫਿਰ ਕਿਸਮਤ ਸੱਦੇ ਦੁਬਾਰਾ ਟੂਣਾ ਟਾਣਾ ਕਰਨਾ ਪੈਣਾ ਤਾਂ ਗੱਲ ਬਣਨੀ ਹੈ। ਹੁਣ ਐਂ ਥੋੜ੍ਹਾ ਬਈ ਜਿਹੜਾ ਦੋ ਘੜੀ ਬੰਦਾ ਬਲਦ ਨਹੀਂ ਘਰੋਂ ਭੇਜਦਾ ਉਹਦੀ ਨੱਥ ਵੱਢ ਦਿੰਦਾ ਵੀ ਖੁੱਲ੍ਹਾ, ਫਿਰ ਹੁਣ ਐਂ ਥੋੜ੍ਹਾ ਵੀ ਉਮਰ ਦੇ ਨਾਲ ਬੰਦੇ ਬਦਲੀ ਜਾਣੇ ਨੇ। ਨਹਿਰੀ ਪਾਣੀ ਦੀ ਜਗ੍ਹਾ ਧਰਤੀ ਹੇਠਲਾ ਪਾਣੀ ਪੰਜਾਬ ਦੇ ਵਿੱਚ ਜਿਹੜਾ ਇਹ ਵਰਤਣ ਦੀ ਗੱਲ ਹੈ, ਇਹਦੇ ਹਿਸਾਬ ਨਾਲ ਤਾਂ ਫਿਰ ਮੰਨਦੇ ਨਹੀਂ ਹੁੰਦੇ ਆਪਣੇ ਨਵਕਿਰਨ ਜੇ ਕਹੀਏ ਵੀ ਪਾਣੀ ਮੁੱਕ ਰਿਹਾ ਪੰਜਾਬ 'ਚ, ਉਹ ਕਹਿੰਦੇ ਤੂੰ ਜਾ ਭਾਈ ਸਾਹਿਬ ਤੂੰ ਜਹਾਜ਼ ਚੜ੍ਹ ਕਨੇਡਾ ਨੂੰ, ਪਾਣੀ ਸਾਡੇ ਬਹੁਤ ਆ, ਦੇਖ ਨਹਿਰ ਵਗਦੀ ਆ ਨਾਲ, ਪਾਣੀ ਮੁੱਕ ਜਾਣਾ ਪੰਜਾਬ ਦੇ ਵਿੱਚ ਜੀ। ਜੀ ਗਿੱਲ ਸਾਹਿਬ, ਇਹੀ ਗੱਲ ਸਾਹਮਣੇ ਆ ਰਹੀ ਹੈ, ਔਰ ਕੇਂਦਰੀ ਜ਼ਮੀਨੀ ਪਾਣੀ ਬੋਰਡ ਆ ਜਿਹੜਾ ਸੈਂਟਰਲ ਗਰਾਊਂਡ ਵਾਟਰ ਬੋਰਡ, ਉਹਦੀ ਰਿਪੋਰਟ ਇਹ ਦੱਸਦੀ ਹੈ ਕਿ ਪੰਜਾਬ 'ਚ ਧਰਤੀ ਹੇਠੋਂ ਹੱਦੋਂ ਵੱਧ ਪਾਣੀ ਖਿੱਚਿਆ ਜਾ ਰਿਹਾ ਪੰਜਾਬ ਦੇ। ਗਿੱਲ ਸਾਹਿਬ, ਬਹੁਤੇ ਜ਼ਿਲ੍ਹਿਆਂ ਦੀ ਹਾਲਤ ਆ ਜਿਹੜੀ ਗੰਭੀਰ ਬਣੀ ਹੋਈ ਹੈ, 23 ਚੋਂ 20 ਜ਼ਿਲ੍ਹਿਆਂ 'ਚ ਸਥਿਤੀ ਇਹ ਹੈਗੀ ਕਿ ਪਾਣੀ ਹਰ ਸਾਲ ਡੂੰਘਾ ਹੁੰਦਾ ਜਾ ਰਿਹਾ, ਕਈ ਪਿੰਡਾਂ ਦੇ ਵਿੱਚ ਇਹ ਪਾਣੀ 150 ਤੋਂ 200 ਮੀਟਰ ਤੱਕ ਜਾ ਚੁੱਕਿਆ ਗਾ, ਔਰ ਇੱਕ ਅਨੁਮਾਨ ਦੇ ਅਨੁਸਾਰ 2048 ਤੱਕ 300 ਮੀਟਰ ਯਾਨੀ ਕਿ ਕਰੀਬ 1000 ਫੁੱਟ ਤੱਕ ਡੂੰਘਾ ਪਾਣੀ ਚਲਿਆ ਜਾਊ। ਹੋਰ ਡੂੰਘਾ ਜਾਣ ਦੀ ਸੂਰਤ ਦੇ ਵਿੱਚ ਪਾਣੀ ਆ ਜਿਹੜਾ ਖਰਾਬ ਨਿਕਲਣ ਲੱਗ ਜੂ, ਦੂਸ਼ਿਤ ਹੋਣ ਲੱਗ ਜੂ, ਜਿਹੜਾ ਪੀਣ ਦੇ ਕੰਮ ਨਹੀਂ ਆਊਗਾ, ਔਰ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਜੇ ਇਹਦਾ ਕੋਈ ਫੌਰੀ ਹੱਲ ਨਾ ਲੱਭਿਆ ਗਿਆ ਪੰਜਾਬ ਬੰਜਰ ਹੋਜੂ, ਕਣਕ ਝੋਨੇ ਦਾ ਫਸਲੀ ਚੱਕਰ, ਪੰਜਾਬ ਤਬਾਹੀ ਦੇ ਕੰਢੇ ਜਿਹੜਾ ਉਹ ਜਾ ਪਹੁੰਚਿਆ ਗਾ, ਔਰ ਹਰੇਕ ਸਰਕਾਰਾਂ ਕਿੰਨੀਆਂ ਬਦਲ ਗਈਆਂ, ਹਰੇਕ ਕਹਿੰਦੀ ਹੈ ਕਿ ਅਸੀਂ ਇਹ ਕਰਾਂਗੇ ਉਹ ਕਰਾਂਗੇ ਅਸੀਂ ਬਦਲਵੇਂ ਪ੍ਰਬੰਧ ਕਰਾਂਗੇ, ਪਰ ਕੋਈ ਬਦਲਵਾਂ ਪ੍ਰਬੰਧ ਨਹੀਂ ਹੋਇਆ। ਉੱਤਰ ਪ੍ਰਦੇਸ਼ ਨੂੰ ਜਿੰਨਾ ਧਰਤੀ ਹੇਠੋਂ ਪਾਣੀ ਕੱਢਣਾ ਚਾਹੀਦਾ ਉਦੋਂ ਘੱਟ ਕੱਢ ਰਿਹਾ, ਉੱਥੇ ਧਰਤੀ ਹੇਠਾਂ ਪਾਣੀ ਗਿੱਲ ਸਾਹਿਬ ਆਪਣੇ ਮੁਕਾਬਲੇ ਵੱਧ ਰਹਿ ਰਿਹਾ ਗਾ। ਬਾਕੀ ਕਈ ਸੂਬੇ ਨੇ ਜਿੱਥੇ ਪੰਜਾਬ ਦੇ ਨਾਲੋਂ ਹਾਲਾਤ ਨੇ ਜਿਹੜੇ ਚੰਗੇ ਨੇ, ਆਪਣੀ ਹਾਲਤ ਆ ਜਿਹੜੀ ਨਹਿਰੀ ਪਾਣੀ 'ਤੇ ਡਿਪੈਂਡ ਹੀ ਨਹੀਂ ਹੈਗੇ। ਆਪਾਂ ਅੰਕੜੇ ਇਹ ਦੱਸਦੇ ਨੇ ਕਿ ਅਸੀਂ ਨਹਿਰੀ ਪਾਣੀ ਵਰਤਣ ਵਾਲੇ ਮਸਲੇ ਦੇ ਵਿੱਚ ਵੀ ਫਾਟੀ ਹਾਂ। ਰਾਵੀ, ਸਤਲੁਜ ਤੇ ਬਿਆਸ ਤਿੰਨਾਂ ਦਰਿਆਵਾਂ ਦੇ ਵਿੱਚੋਂ ਅਸੀਂ ਆਪਦੇ ਹਿੱਸੇ ਦਾ ਜਿਹੜਾ ਪਾਣੀ ਹੈਗਾ ਉਹ ਨਹੀਂ ਵਰਤ ਰਹੇ। ਇਸ ਸਾਲ ਗਿੱਲ ਸਾਹਿਬ ਅਸੀਂ 40% ਪਾਣੀ ਵਰਤਿਆ ਆਪਦੇ ਹਿੱਸੇ ਦਾ। ਦੂਜੇ ਪਾਸੇ ਇਹਨਾਂ ਹੀ ਰਾਵੀ ਬਿਆਸ ਤੇ ਸਤਲੁਜ ਦੇ ਵਿੱਚੋਂ ਰਾਜਸਥਾਨ 85% ਪਾਣੀ ਵਰਤ ਗਿਆ, ਹਰਿਆਣਾ ਆਪਦੇ ਹਿੱਸੇ ਦਾ 61% ਪਾਣੀ ਵਰਤ ਗਿਆ, ਅਸੀਂ ਆਪਦੇ ਹਿੱਸੇ ਦਾ ਸਿਰਫ 40% ਵਰਤਿਆ, ਦੋਨਾਂ ਤੋਂ ਪਿੱਛੇ ਹਾਂ ਰਾਜਸਥਾਨ ਤੇ ਹਰਿਆਣਾ ਤੋਂ। ਔਰ ਰਾਜਸਥਾਨ ਆਪਦਾ ਹਿੱਸਾ ਵਰਤ ਕੇ ਹੋਰ ਪਾਣੀ ਦੀ ਮੰਗ ਕਰ ਰਿਹਾ ਹੈ। ਔਰ 16-17 ਤੋਂ 21-22 ਦੇ ਤੱਥ ਦੇਖੀਏ ਤਾਂ ਸਤਲੁਜ ਦੇ ਪਾਣੀ ਚੋਂ ਪੰਜਾਬ ਨੇ ਕਦੇ ਵੀ ਆਪਦੇ ਬਣਦੇ ਹਿੱਸੇ ਦਾ ਜਿਹੜਾ 100% ਪਾਣੀ ਨਹੀਂ ਵਰਤਿਆ। ਅਸੀਂ ਗਿੱਲ ਸਾਹਿਬ ਅਸਲ ਚ ਆਦੀ ਹੋ ਗਏ ਵੀ ਆਟੋਮੈਟਿਕ ਲੱਗੇ ਹੋਏ ਨੇ ਚੱਲਣ ਦੇ, ਆਪੇ ਜਦੋਂ ਮੋਟਰ ਆਊ ਚੱਲਣ ਦੇ, ਜਦੋਂ ਆਊ ਚੱਲ ਪਊ, ਖੇਤ ਨਹੀਂ ਜਾਣਾ, ਕਿਉਂ ਜੇ ਨਹਿਰੀ ਪਾਣੀ ਲਾਉਣਾ ਟਾਈਮ ਦੇਖਣਾ ਪਊਗਾ, ਦੋ ਬੰਦਿਆਂ ਨੂੰ ਜਾਣਾ ਪਊ, ਕਹੀ ਨਾਲ ਨੱਕਾ ਕਰਨਾ ਪਊ, ਫਿਰ ਖਾਲ ਵੀ ਨਹੀਂ ਚੱਜਦੇ ਹੈਗੇ, ਖਾਲ ਘੜਨਾ ਪਊ, ਉਹ ਇੰਨੇ ਝੰਝਟ ਚ ਪੈਣ ਦੀ ਕੀ ਲੋੜ ਹੈ। ਬਸ ਆਟੋਮੈਟਿਕ ਦਾ ਬਟਨ ਦੱਬਿਆ, ਚਲੋ ਜੀ ਆਪੇ ਦਮ ਜੂ, ਉਹ ਵੀ ਗਾਹਾਂ ਅੰਡਰਗਰਾਊਂਡ ਕਰਤੇ ਸਿਸਟਮ, ਤਾਂ ਨਹਿਰੀ ਪਾਣੀ ਤੇ ਸਾਡੀ ਡਿਪੈਂਡੈਂਸੀ ਹੀ ਖਤਮ ਕਰਤੀ ਹੌਲੀ ਹੌਲੀ ਸਰਕਾਰ ਨੇ। ਔਰ ਟੇਲਾਂ ਤੱਕ ਤਾਂ ਪਾਣੀ ਅੱਪੜੇ ਹੀ ਨਹੀਂ ਕਿਤੇ, ਸਾਡੇ ਪਿੰਡ ਗਿੱਲ ਸਾਹਿਬ ਟੇਲਾਂ ਵਾਲਾ ਕੰਮ ਹੈ, ਕਿਤੇ ਪਾਣੀ ਨਹੀਂ ਆਇਆ, ਉਦੋਂ ਆਉਂਦਾ ਜਦੋਂ ਨੁਕਸਾਨ ਕਰਨਾ ਹੁੰਦਾ ਕਈ ਵਾਰ, ਜਦੋਂ ਮੀਂਹ ਵਾਲੇ ਪੈਂਦੇ ਆ ਲੋੜ ਨਹੀਂ ਹੁੰਦੀ। ਸੋ ਇਹੋ ਜਿਹੇ ਸਾਡੇ ਪਿੰਡ ਵਰਗੇ ਕਈ ਪਿੰਡ ਨੇ ਪੰਜਾਬ ਦੇ ਜਿੱਥੇ ਨਹਿਰੀ ਪਾਣੀ ਨਹੀਂ ਆਉਂਦਾ। ਹਾਂ ਠੀਕ ਹੈ, ਇੱਧਰ ਨੂੰ ਜੇ ਬਾਦਲ ਪਿੰਡ ਕਣੀ ਨੂੰ ਜਾਓ ਤਾਂ ਕਿਸੇ ਨਾਲ ਗੱਲ ਕਰੋ, ਕਹਿਣਗੇ ਸਾਡੇ ਤੱਕ ਪੂਰੀ ਸੂਆ ਪੈਂਦਾ ਖੇਤ 'ਚ, ਤੇ ਲੇਕਿਨ ਪੰਜਾਬ ਦਾ ਵੱਡਾ ਹਿੱਸਾ ਗਾ ਜਿਹੜਾ ਬੰਜਰ ਹੁੰਦਾ ਜਾ ਰਿਹਾ ਜੀ। ਅੱਛਾ ਇਹ ਦੱਸਿਓ ਜੀ ਬਈ ਜਿਹੜਾ ਜੇਲ੍ਹਾਂ ਦੇ ਵਿੱਚ ਛੋਟੇ ਜਵਾਕ ਵੀ ਹੈਗੇ ਜੀ ਗਿੱਲ ਸਾਹਿਬ, ਇਹ ਬੜੀ ਤਰਾਸਦੀ ਆ। ਉਂਝ ਤਾਂ ਅਦਾਲਤ ਦਾ ਕਾਨੂੰਨ ਹੈਗਾ ਕਿ 7 ਸਾਲ ਤੋਂ ਛੋਟਾ ਬੱਚਾ ਗਾ ਜਿਹੜਾ ਉਹ ਜੇਲ੍ਹ 'ਚ ਨਹੀਂ ਰਹਿ ਸਕਦਾ, ਲੇਕਿਨ ਹਕੀਕਤ ਇਹ ਆ ਬਹੁਤੇ ਕੇਸਾਂ ਦੇ ਵਿੱਚ ਗਿੱਲ ਸਾਹਿਬ ਐਂ ਹੁੰਦਾ ਵੀ ਜਦੋਂ ਕਿਸੇ ਕੇਸ 'ਚ ਮਾਂ ਨੂੰ ਹੋ ਗਈ ਸਜ਼ਾ, ਉਦੋਂ ਬਾਅਦ ਬੱਚਾ ਸਾਂਭਣ ਵਾਲਾ ਕੋਈ ਨਹੀਂ ਹੁੰਦਾ। ਕਈ ਕੇਸਾਂ ਦੇ ਵਿੱਚ ਤਾਂ ਇਹ ਵੀ ਆ ਕਿ ਮਾਂ ਨੂੰ ਵੀ ਸਜ਼ਾ ਹੋ ਜਾਂਦੀ ਆ, ਬਾਪ ਨੂੰ ਵੀ ਹੋ ਜਾਂਦੀ ਆ, ਤੇ ਉਦੋਂ ਬਾਅਦ ਘਰੇ ਜਵਾਕ ਸਾਂਭਣ ਵਾਲਾ ਕੋਈ ਨਹੀਂ ਹੁੰਦਾ। ਫਿਰ ਉਹ ਜਦੋਂ ਕਹਿੰਦੇ ਨੇ ਵੀ ਬੱਚੇ ਕਿੱਥੇ ਰੱਖੀਏ, ਫਿਰ ਮਾਂ ਜੇਲ੍ਹ 'ਚ ਬੱਚੇ ਨੂੰ ਰੱਖਦੀ ਆ।
ਔਰ ਉਹਦੇ ਨਾਲ ਗੱਲ ਸਾਹਿਬ ਬੱਚੇ ਦੀ ਡਿਵੈਲਪਮੈਂਟ ਕਿਹੋ ਜਿਹੀ ਹੁੰਦੀ ਹੋਊ, ਵਿਕਾਸ ਕਿਹੋ ਜਿਹਾ ਹੁੰਦਾ ਹੋਊ, ਉਹ ਆਪਾਂ ਨੂੰ ਸਭ ਦੇ ਸਾਹਮਣੇ ਆ। ਬਹੁਤੇ ਬੱਚੇ ਨੇ ਜਿਹੜੇ ਉਹਨਾਂ ਨਾਲ ਤੁਸੀਂ ਜਦੋਂ ਗੱਲ ਕਰੋ ਜੇਲ੍ਹ ਤੋਂ ਬਾਹਰ ਆਉਂਦੇ ਨਾ, ਤਾਂ ਉਹਨਾਂ ਦੀ ਮਾਨਸਿਕ ਅਵਸਥਾ ਜਿਹੜੀ ਆ ਉਹ ਬਦਲੀ ਚੁੱਕੀ ਹੁੰਦੀ ਆ। ਇਸ ਵਕਤ ਅੰਕੜੇ ਇਹ ਆ ਰਹੇ ਨੇ, ਹਾਲਾਂਕਿ ਬਹੁਤਿਆਂ ਨੂੰ ਜੱਜ ਸਾਹਿਬ ਜ਼ਮਾਨਤ ਵੀ ਦੇ ਦਿੰਦੇ ਨੇ ਕਿ ਚਲੋ ਬੱਚਾ ਗਾ ਜੇਲ੍ਹ 'ਚ ਹੈ, ਲੇਕਿਨ ਇਸ ਵਕਤ ਵੀ ਪੰਜਾਬ ਦੀਆਂ 11 ਜੇਲ੍ਹਾਂ 'ਚ 46 ਮਾਸੂਮ ਬੱਚੇ ਆਪਦੀਆਂ ਮਾਵਾਂ ਨਾਲ ਬਿਨਾਂ ਕਿਸੇ ਅਪਰਾਧ ਤੋਂ ਸਜ਼ਾ ਕੱਟ ਰਹੇ ਨੇ। ਔਰ ਆਪਦੇ ਬਚਪਨ ਦੇ ਜਿਹੜੇ ਦਿਨ ਉਹਨਾਂ ਨੇ ਖੇਡਣੇ ਸੀ ਬਾਹਰ, ਉਹ ਇਸ ਕਰਕੇ ਜੇਲ੍ਹਾਂ 'ਚ ਕੱਟ ਰਹੇ ਨੇ ਕਿਉਂਕਿ ਉਹਨਾਂ ਨੂੰ ਬਾਹਰ ਕੋਈ ਸਾਂਭਣ ਵਾਲਾ ਨਹੀਂ ਹੈਗਾ। ਫਰੀਦਕੋਟ ਦੀ ਕੇਂਦਰੀ ਜੇਲ੍ਹ 'ਚ 2 ਬੱਚੇ ਨੇ, ਦੋਨਾਂ ਦੀ ਉਮਰ 6 ਸਾਲ ਤੋਂ ਘੱਟ ਹੈ। ਉਹਨਾਂ ਦੀਆਂ ਮਾਵਾਂ ਨੂੰ ਸਜ਼ਾ ਹੋਈ ਔਰ ਘਰੇ ਕੋਈ ਸਾਂਭਣ ਵਾਲਾ ਨਹੀਂ ਸੀ, ਉਹ ਕਹਿੰਦੀਆਂ ਜੀ ਨਾਲ ਲੈ ਜਾਂਦੇ ਹਾਂ ਛੋਟੇ ਛੋਟੇ ਬੱਚਿਆਂ ਨੂੰ, ਉਹ ਮਾਵਾਂ ਜਿਹੜੀਆਂ ਨਾਲ ਰੱਖੀ ਬੈਠੀਆਂ ਨੇ। ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ 'ਚ 5 ਛੋਟੇ ਛੋਟੇ ਬੱਚੇ ਨੇ ਔਰ ਮਾਸੂਮ ਬੱਚੇ ਆਪਦੀਆਂ ਮਾਵਾਂ ਨਾਲ ਜੇਲ੍ਹ ਦੇ ਵਿੱਚ ਬੰਦ ਨੇ। ਲੁਧਿਆਣਾ 'ਚ ਔਰਤਾਂ ਵਾਲੀ ਜੇਲ੍ਹ ਹੈ ਗਿੱਲ ਸਾਹਿਬ, ਉੱਥੇ 8 ਬੱਚੇ ਨੇ ਛੋਟੇ ਛੋਟੇ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ 'ਚ ਵੀ 8 ਛੋਟੇ ਛੋਟੇ ਮਾਸੂਮ ਬੱਚੇ ਨੇ ਜਿਨ੍ਹਾਂ ਦੀ ਉਮਰ 3 ਸਾਲ ਤੋਂ 5 ਸਾਲ ਦੱਸੀ ਜਾਂਦੀ ਆ। ਉਹ ਪਿਛਲੇ 1 ਸਾਲ ਤੋਂ ਆਪਦੀਆਂ ਮਾਵਾਂ ਨਾਲ ਜੇਲ੍ਹਾਂ ਦੀਆਂ ਬੈਰਕਾਂ 'ਚ ਜ਼ਿੰਦਗੀ ਗੁਜ਼ਾਰ ਰਹੇ ਨੇ। ਕੇਂਦਰੀ ਜੇਲ੍ਹ ਬਠਿੰਡਾ 'ਚ ਜਿਹੇ 5 ਬੱਚੇ ਨੇ ਔਰ ਇਹ ਜਿਹੜੀ ਹਾਲਤ ਆ ਗਿੱਲ ਸਾਹਿਬ, ਸੰਗਰੂਰ ਜੇਲ੍ਹ ਦੇ ਵਿੱਚ ਵੀ 4 ਬੱਚੇ ਆਪਦੀਆਂ ਮਾਵਾਂ ਨਾਲ ਰਹਿ ਰਹੇ ਆ। ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ ਦੀਆਂ ਜੇਲ੍ਹਾਂ ਦੇ ਵਿੱਚ ਵੀ ਮਾਸੂਮ ਬੱਚੇ ਆਪਦੀਆਂ ਮਾਵਾਂ ਨਾਲ ਰਹਿ ਰਹੇ ਨੇ। ਹਾਲਾਂਕਿ ਪਿਛਲੇ 18 ਮਹੀਨਿਆਂ ਦੌਰਾਨ 7 ਬੱਚਿਆਂ ਦੀ ਜੇਲ੍ਹ 'ਚੋਂ ਰਿਹਾਈ ਵੀ ਹੋਈ ਹੈ ਕਿਉਂਕਿ ਅਦਾਲਤ ਨੇ ਉਹਨਾਂ ਦੀਆਂ ਮਾਵਾਂ ਨੂੰ ਜ਼ਮਾਨਤ 'ਤੇ ਰਿਹਾਅ ਕੀਤਾ ਗਾ। ਪਰ ਫਿਰ ਵੀ ਅਕਸਰ ਛੋਟੇ ਛੋਟੇ ਮਾਸੂਮ ਬੱਚੇ ਜੇਲ੍ਹਾਂ 'ਚ ਜਾਂਦੇ ਨੇ। ਉਹ ਕਈਆਂ ਦਾ ਤਾਂ ਜਨਮੀ ਜੇਲ੍ਹਾਂ 'ਚ ਹੁੰਦਾ ਗਿੱਲ ਸਾਹਿਬ, ਪ੍ਰੈਗਨੈਂਟ ਔਰਤ ਆ, ਸਪੋਜ ਕਰੋ ਉਹਨੂੰ ਸਜ਼ਾ ਹੋ ਗਈ, ਉਹ ਜੇਲ੍ਹ ਚਲੀ ਗਈ, ਜੇਲ੍ਹ ਦੇ ਵਿੱਚੋਂ ਮਤਲਬ ਉੱਥੇ ਬੱਚੇ ਦਾ ਜਨਮ ਹੋਇਆ ਤਾਂ ਉਹ ਬੱਚਾ ਵੀ ਜੇਲ੍ਹ ਦੇ ਵਿੱਚ ਹੀ ਰਹਿੰਦਾ ਗਾ। ਸੋ ਇਸ ਕਰਕੇ ਕਈ ਕਿਸੇ ਦੀ ਕੋਈ ਦੁੱਧ ਚੁੰਘਦਾ ਨਾਲ ਚਲਿਆ ਗਿਆ। ਸੋ ਇਹਦੇ ਲਈ ਸਰਕਾਰ ਨੂੰ ਕੋਈ ਪ੍ਰਬੰਧ ਕਰਨੇ ਚਾਹੀਦੇ ਨੇ, ਉਹਨਾਂ ਦੀਆਂ ਮਾਵਾਂ ਨੂੰ ਵੱਖਰੇ ਤੌਰ ਤੇ ਰੱਖਣ ਦਾ ਪ੍ਰਬੰਧ ਹੋਣਾ ਚਾਹੀਦਾ, ਨਹੀਂ ਤਾਂ ਜੇਲ੍ਹ 'ਚੋਂ ਅਸੀਂ ਉਹ ਮਾਸੂਮ ਬੱਚਿਆਂ ਦਾ ਕੀ ਕਸੂਰ ਹੈ ਜੀ। ਅੱਛਾ ਜੀ, ਇਹ ਦੱਸਿਓ ਵੀ ਦਿੱਲੀ ਦੇ ਮੇਅਰ ਦਾ ਕੀ ਰੇੜਕਾ ਪਿਆ ਹੋਇਆ ਜੀ? ਗੱਲ ਸਾਹਿਬ, ਅਸਲ 'ਚ ਨਾ ਚੰਡੀਗੜ੍ਹ ਦੇ ਵਿੱਚ ਤਾਂ ਮੇਅਰ ਬਣਾ ਗਏ ਭਾਜਪਾ ਵਾਲੇ, ਔਰ ਦਿੱਲੀ ਦੇ ਵਿੱਚ ਇਹਨਾਂ ਦਾ ਸੂਤ ਨਹੀਂ ਆ ਰਹੀ ਕਹਾਣੀ। ਦਿੱਲੀ ਦੇ ਵਿੱਚ ਜਿੰਨੀਆਂ ਮਿਊਨਸਪੈਲਿਟੀ ਦੀਆਂ ਸੀਟਾਂ ਨੇ ਉਹਚੋਂ ਵੱਧ ਲੈ ਗਏ ਆਮ ਆਦਮੀ ਪਾਰਟੀ ਵਾਲੇ, ਇੰਨੀਆਂ ਵੀ ਨੀ ਵੱਧ ਲੈ ਕੇ ਗਏ ਕਿ ਸਪਸ਼ਟ ਲੈ ਜਾਣ। ਕਿਉਂਕਿ ਇੱਕ ਦਿਨ ਸੁਖਵੀਰ ਬਾਦਲ ਕਹਿ ਰਿਹਾ ਸੀ, ਕਹਿੰਦਾ ਗੱਲ ਕਰ ਹਾਣੀ ਤਿੰਨ, ਜੇ ਕਿਤੇ ਅੱਧ ਪਚੱਧ ਹੁੰਦਾ ਨੇੜੇ ਤੇੜ ਕਰ ਲੈਂਦੇ। ਸੋ ਉੱਥੇ ਭਾਰਤੀ ਜਨਤਾ ਪਾਰਟੀ ਨੇ ਜ਼ੋਰ ਲਾ ਰੱਖਿਆ ਗਾ ਔਰ ਉੱਥੇ ਗਿੱਲ ਸਾਹਿਬ ਮੇਅਰ ਦੀ ਚੋਣ 2-3 ਵਾਰ ਟਲ ਗਈ। ਕੁਛ ਮੈਂਬਰ ਨੋਮੀਨੇਟ ਕੀਤੇ ਜਾਂਦੇ ਨੇ ਉਪ ਰਾਜਪਾਲ ਵੱਲੋਂ ਦਿੱਲੀ ਦੇ ਵਿੱਚ, ਉਹ ਜਿਹੜੇ ਨੋਮੀਨੇਟ ਕੀਤੇ ਨੇ 10 ਜਾਣੇ, ਉਹ ਸਾਰੀ ਭਾਜਪਾ ਨਾਲ ਸੰਬੰਧਿਤ ਨੇ। ਹੁਣ ਉਹਨਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਜਾ ਰਿਹਾ ਸੀ, ਇਸ ਕਰਕੇ ਆਮ ਆਦਮੀ ਪਾਰਟੀ ਸੁਪਰੀਮ ਕੋਰਟ ਜਾ ਪਹੁੰਚੀ। ਅੱਜ ਸੁਪਰੀਮ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਨੋਮੀਨੇਟ ਕੀਤੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਮੇਅਰ ਦੀ ਚੋਣ ਲਈ। ਮੇਅਰ ਦੀ ਚੋਣ ਲਈ ਸਿਰਫ ਉਹ ਹੀ ਮੈਂਬਰ ਵੋਟ ਕਰਨਗੇ ਜਿਹੜੇ ਹੇਠਾਂ ਤੋਂ ਜਿੱਤ ਕੇ ਆਏ ਨੇ। ਸੋ ਇਸ ਫੈਸਲੇ ਨੂੰ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਮੰਨਿਆ ਜਾ ਰਿਹਾ। ਹਾਲਾਂਕਿ 17 ਫਰਵਰੀ ਨੂੰ ਇਸ ਮਸਲੇ ਦੀ ਮੁੜ ਸੁਣਵਾਈ ਆ ਗਈ ਜਿਹੜੀ ਉਹ ਹੋਣੀ ਤੈਅ ਹੋਈ ਆ। ਸੋ ਮਸਲਾ ਅਦਾਲਤ ਦੇ ਵਿਚਾਰਧੀਨ ਹੈ, ਅਦਾਲਤ 'ਚ ਚੱਲ ਰਿਹਾ। ਉੱਧਰੋਂ ਦੂਜੇ ਪਾਸੇ ਕਿਉਂਕਿ ਭਾਜਪਾ ਨੇ ਵੀ ਆਪਦੇ ਕੈਂਡੀਡੇਟ ਮੇਅਰ, ਡਿਪਟੀ ਮੇਅਰ, ਸੀਨੀਅਰ ਡਿਪਟੀ ਮੇਅਰ ਦੇ ਲਈ ਖੜੇ ਕਰੇ ਹੋਏ ਆ। ਆਮ ਆਦਮੀ ਪਾਰਟੀ ਨੇ ਵੀ 3 ਉਹਦੇ ਲਈ ਆਪਣੇ ਕੈਂਡੀਡੇਟ ਖੜੇ ਕੀਤੇ ਹੋਏ ਨੇ ਔਰ ਇਹ ਦੋਸ਼ ਲੱਗ ਰਹੇ ਨੇ ਕਿ ਮੈਂਬਰਾਂ ਦੀ ਖਰੀਦੋ ਫਰੋਖਤ ਵਾਲੇ ਪਾਸੇ ਨੂੰ ਭਾਜਪਾ ਵੱਧ ਰਹੀ ਆ। ਬਹੁਤ ਸਾਰੇ ਸੂਬਿਆਂ 'ਚ ਆਪਾਂ ਤਾਂ ਦੇਖਿਆ ਗਿੱਲ ਸਾਹਿਬ, ਆ ਮਹਾਰਾਸ਼ਟਰ ਦੇ ਵਿੱਚ ਵੀ, ਹੋਰ ਵੀ ਕਈ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀਆਂ ਨੇ ਥੋੜੇ ਬਹੁਤ ਤਾਂ ਉਹੀ ਸੂਟ ਕਰ ਲਏ ਜੀ। ਰਾਜੀਵ ਗਾਂਧੀ ਨੇ ਮਦਦ ਕੀਤੀ ਪਹਿਲਾਂ ਲਿਟੇ ਦੀ, ਫਿਰ ਪੀਸ ਕੀਪਿੰਗ ਫੋਰਸ ਭੇਜਤੀ। ਲਿਟੇ ਦਾ ਜਿਹੜਾ ਜਰਨੈਲ ਸੀ ਪ੍ਰਭਾਕਰਨ, ਉਹਦੇ ਬਾਰੇ ਬੜਾ ਛਪਿਆ, ਇੱਕ ਮੇਰੇ ਯਾਦ ਹੈ ਇੰਡੀਆ ਟੂਡੇ 'ਚ ਪੂਰੇ ਦਾ ਪੂਰਾ ਉਹਦੇ ਬਾਰੇ ਲੇਖ ਛਪਿਆ ਸੀ, ਅਤੇ ਉਹਦੇ ਜਿਉਂਦੇ ਹੋਣ ਦੀਆਂ ਗੱਲਾਂ ਚੱਲ ਰਹੀਆਂ ਜੀ। ਜੀ ਗੱਲ ਸਾਹਿਬ, ਹੁਣ ਇਹ ਚਰਚਾ ਸ਼ੁਰੂ ਹੋ ਗਈ, ਬਹੁਤ ਚਰਚਾ ਚੱਲ ਰਹੀ ਹੈ ਕਿ ਤਾਮਿਲ ਰਾਸ਼ਟਰਵਾਦੀ ਨੇਤਾ ਤੇ ਵਿਸ਼ਵ ਤਾਮਿਲ ਸੰਘ ਦੇ ਪ੍ਰਧਾਨ ਪਾਜਾ ਨੇਦੂਮਾਰਨ, ਉਹਨਾਂ ਨੇ ਅੱਜ ਦਾਅਵਾ ਕੀਤਾ ਗਾ ਕਿ ਲਿੱਟੇ ਨੇਤਾ ਵੇਲੂਪਲਈ ਪ੍ਰਭਾਕਰਨ ਜਿਹੜਾ ਉਹ ਜਿੰਦਾ ਹੈ ਔਰ ਉਹ ਆਪਦੀ ਪਤਨੀ ਤੇ ਬੇਟੀ ਨਾਲ ਰਹਿ ਰਿਹਾ। ਮੀਡੀਆ ਨਾਲ ਗੱਲਬਾਤ ਕਰਦਿਆਂ ਨੇਦੂਮਾਰਨ ਨੇ ਕਿਹਾ ਗਾ ਕਿ ਪ੍ਰਭਾਕਰਨ ਆਪਦੇ ਟਿਕਾਣੇ ਦਾ ਢੁਕਵੇਂ ਸਮੇਂ ਤੇ ਖੁਲਾਸਾ ਗਾ ਜਿਹੜਾ ਉਹ ਕਰੂਗਾ। ਉਹਨੇ ਕਿਹਾ ਕਿ ਜੇ ਮੈਂ ਅੱਜ ਕਹਿ ਰਿਹਾ ਕਿ ਪ੍ਰਭਾਕਰਨ ਜਿਉਂਦਾ ਗਾ ਤਾਂ ਮੈਂ ਪ੍ਰਭਾਕਰਨ ਦੀ ਸਹਿਮਤੀ ਦੇ ਨਾਲ ਕਹਿ ਰਿਹਾ ਗਾ। ਅੱਛਾ, ਔਰ ਉਹਨੇ ਕਿਹਾ ਕਿ ਸ੍ਰੀਲੰਕਾ ਸਰਕਾਰ ਨੇ ਪ੍ਰਭਾਕਰਨ ਨੂੰ ਭਾਰਤ ਵਿਰੋਧੀ ਵਜੋਂ ਪੇਸ਼ ਕੀਤਾ
और वो कहिंदे मौजूदा स्थिति दे विच जिहड़ा राजपक्ष दा शासन खत्म हो गया ते हुण असीं प्रभाकरन दे जिंदा होण दी गल आ जिहड़ी दस रहे आ और वो कहिंदे किसे दिन भी वह सामने आ सकते ने। हालांकि गिल साहब यह गल्लां दे विच कोई बहुती सच्चाई नजर नहीं आ रही। 15 साल हो गए प्रभाकर नूं भावें उहदी डेड बॉडी नहीं सी मिली उत्थों दी हकूमत नूं, लेकिन जिड्डा वड्डा ऑपरेशन कीता सी, जिड्डी वड्डी स्थिति सी और इहदे जिंदा होण दी गल जिहड़ी घट जाचदी है। होर वी बहुत सारे बल्लां बंदियां बारे मूवमेंटां दे विच जदों कोई घटनाक्रम वापरदा बहुत सारे बंदियां बारे गल्लां चलदियां, कुछ सालां बाद कि उह जिंदा ने उह जिंदा ने इदां दी चर्चा जिहड़ी उह जरूर चलदी आ। उहदे नाल मनोबल भी कई बार उच्चा हुंदा हैगा किसे मूवमेंट दा जदों उहदे मुखी दे जिंदा होण दी चर्चा उहदे वर्करां दे विच आउंदी है, लेकिन इह गल जचदी घट है जी। अखीरली खबर पंडित धनेश्वर राव ने ਕਿਹੜੇ ਕਿਹੜੇ ਗਾਇਕਾਂ ਤੇ ਜਿਹੜਾ ਕੇਸ ਕੀਤਾ ਜੀ ਪੰਜਾਬੀ ਦਿਆਂ ਤੇ? ਗਿੱਲ ਸਾਹਿਬ ਉਹਨਾਂ ਨੇ ਇੱਕ ਤਾਂ ਗਿੱਪੀ ਗਰੇਵਾਲ ਦਾ ਜ਼ਿਕਰ ਹੈਗਾ ਜਿਹੜਾ ਪੰਡਿਤ ਧਨੇਸ਼ਵਰ ਰਾਓ ਨੇ ਕੀਤਾ ਹੈਗਾ, ਤੇ ਦੂਜਾ ਗਿੱਲ ਸਾਹਿਬ ਉਹਨਾਂ ਨੇ ਜਿਹੜਾ ਜ਼ਿਕਰ ਉਹ ਇਸ ਕਰਕੇ ਕੀਤਾ ਹੈਗਾ ਕਿ ਇਹ ਗਾਇਕ ਨੇ ਜਿਹੜੇ ਉਹ ਕਹਿੰਦੇ ਇਹ ਹਥਿਆਰਾਂ ਵਾਲੇ ਗੀਤ ਆ ਜਿਹੜੇ ਉਹ ਗਾਉਂਦੇ ਨੇ ਔਰ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗਾਉਂਦੇ ਨੇ, ਗਿੱਪੀ ਗਰੇਵਾਲ ਤੇ ਐਲੀ ਮਾਂਗਟ। ਇਹਨਾਂ ਦੇ ਖਿਲਾਫ FIR ਦਰਜ ਕਰਨ ਦੀ ਮੰਗ ਕੀਤੀ ਹੈ। ਬਕਾਇਦਾ ਇੱਕ ਲਿਖਤੀ ਦਰਖਾਸਤ ਹੈਗੀ ਜਿਹੜੀ ਉਹ ਪੰਡਿਤ ਧਨੇਸ਼ਵਰ ਰਾਓ ਜਿਹੜੇ ਪ੍ਰੋਫੈਸਰ ਵੀ ਨੇ ਔਰ ਪੰਜਾਬੀ ਸੱਭਿਆਚਾਰ ਦੇ ਵਿੱਚ ਲੱਚਰਤਾ, ਡਰੱਗ ਤੇ ਹਥਿਆਰਾਂ ਦੇ ਕਲਚਰ ਨੂੰ ਪ੍ਰਮੋਟ ਕਰਨ ਦੇ ਵਿਰੁੱਧ ਝੰਡਾ ਬਰਦਾਰ ਨੇ, ਉਹਨਾਂ ਨੇ ਮੰਗ ਕੀਤੀ ਹੈ ਸ਼ਿਕਾਇਤ ਦੇ ਵਿੱਚ ਕਿ ਗਿੱਪੀ ਗਰੇਵਾਲ ਔਰ ਐਲੀ ਮਾਂਗਟ ਨੇ ਜਿਹੜੇ ਇਹਨਾਂ ਖਿਲਾਫ਼ ਕੇਸ ਦਰਜ ਕੀਤਾ ਜਾਵੇ ਜੀ। ਗਿੱਲ ਸਾਹਿਬ ਧੰਨਵਾਦ ਜੀ, ਤੇ ਫਿਰ ਕੱਲ ਸਵੇਰੇ ਸਾਂਝ ਪਵੇਗੀ, ਫਿਰ ਆਪਣਾ ਖਿਆਲ ਰੱਖਣਾ, ਸ਼ੁਭ ਸ਼ਾਮਾਂ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਜੀ। ਸਰਦਾਰ ਨਵਕਿਰਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ 10:47 ਹੋਏ ਆ ਜੀ। ਦਾਤੇ ਨੇ ਜਿਹਨੂੰ ਰੱਖਣਾ ਹੈ ਉਹ ਰੱਖ ਕੇ ਲੈਂਦਾ। 10 ਸਾਲਾਂ ਦੀ ਬੱਚੀ ਤੁਰਕੀ ਦੇ ਵਿੱਚ 183 ਘੰਟਿਆਂ ਬਾਅਦ ਆਹ 20 ਮਿੰਟ ਪਹਿਲਾਂ ਕੱਢੀ ਹੈ, ਰੈਸਕਿਊਜ਼ ਓਪਰੇਸ਼ਨ ਹੋ ਰਿਹਾ ਮਲਬੇ ਦੇ ਥੱਲਿਓਂ 183 ਘੰਟੇ ਬਾਅਦ। ਕੀ ਕਹੋਗੇ ਹੁਣ ਇਹਨੂੰ? ਫਿਰ ਜਿਹੜੇ ਕਹਿੰਦੇ ਆ ਨਾ ਜੀ ਨਾ ਇਹ ਤਾਂ ਸ਼ਕਤੀ ਕੋਈ ਨਹੀਂ, ਸਾਇੰਸ ਆ, ਸਾਇੰਸ ਬਚਾ ਸਕਦੀ ਹੈ? ਹੁਣ ਉਹ ਕਹਿਣਗੇ ਬਾ ਹਵਾ ਆਈ ਗਈ ਜੀ, ਹਵਾ ਹੀ ਸਾਇੰਸ ਹੈ। ਅਤੇ ਐਨੀਵੇਜ਼ ਉਹਨਾਂ ਦੀ ਉਹਨਾਂ ਨੂੰ ਮੁਬਾਰਕ, ਸਾਡਾ ਸਾਨੂੰ ਮੁਬਾਰਕ। 10 ਸਾਲਾਂ ਦੀ ਬੱਚੀ 183 ਘੰਟੇ ਬਾਅਦ ਲੱਭੀ ਹੈ। ਇੱਕ ਬੜੀ ਹੋਰ ਹਿਰਦੇ ਵੇਦਕ ਹੈ ਜੀ, ਤੇ ਪਿਓ ਫਿਰ ਪਿਤਾ ਦਿਖਾਇਆ ਹੋਇਆ। ਪਿਤਾ ਨੇ ਆਪਣੇ ਬੱਚੇ ਨੂੰ ਜੱਫੀ ਪਾ ਲਈ, ਬੁੱਕਲ 'ਚ ਲੈ ਲਿਆ ਅਤੇ ਉੱਪਰ ਉਹਦੇ ਫਿਰ ਮਲਬਾ ਡਿੱਗਿਆ, ਪਿਤਾ ਦੀ ਮੌਤ ਹੋਈ ਅਤੇ ਪੁੱਤਰ ਉਹਦੀ ਬੁੱਕਲ ਦੇ ਵਿੱਚ ਜਿਉਂਦਾ ਰਿਹਾ। ਬਹੁਤ ਔਖਾ ਦੇਖਣਾ, 39,000 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ। ਮਨੁੱਖੀ ਸੁਭਾਅ ਹੈ ਬਈ, ਜਦ ਤੱਕ ਉਹਨੂੰ ਸੇਕ ਨਹੀਂ ਆਉਂਦਾ, ਉਹ ਮਹਿਸੂਸ ਨਹੀਂ ਕਰਦਾ। ਹਜ਼ਾਰਾਂ ਹੀ ਸੰਸਕਾਰਾਂ 'ਤੇ ਆਪਾਂ ਗਏ ਹੋਵਾਂਗੇ ਆਪਣੀ ਜ਼ਿੰਦਗੀ ਦੇ ਵਿੱਚ, ਪਰ ਮਹਿਸੂਸ ਕਰਨਾ ਇੱਕ ਹੋਰ ਗੱਲ ਹੈ। ਜਿਸ ਦਿਨ ਆਪਣਾ ਕੋਈ ਤੋਰਨਾ ਪੈਂਦਾ, ਉਸ ਦਿਨ ਫਿਰ ਗੱਲਾਂ ਹੋਰ ਨੇ। ਬਹੁਤ ਦੁੱਖ ਇਹ ਦੇਖ ਨਹੀਂ ਹੁੰਦੀ ਐਕਚੁਲੀ। ਜੇ ਤੁਸੀਂ ਦੇਖੋ ਸੀਰੀਆ ਅਤੇ ਤੁਰਕੀ ਦੇ ਵਿੱਚ ਜਿੱਥੇ ਭੂਚਾਲ ਆਇਆ, ਕੋਈ ਦੇਸ਼ ਕਿਸੇ ਨਾਲ ਵਰਤੇ ਨਾ ਵਰਤੇ, ਕੋਈ ਚੰਗਾ ਹੋਵੇ ਮਾੜਾ ਹੋਵੇ, ਜਦ ਮਨੁੱਖਤਾ 'ਤੇ ਇਹੋ ਜਿਹਾ ਕਹਿਰ ਢਾਉਂਦਾ ਹੈ, ਬਸ ਕੁਛ ਨਹੀਂ ਉੱਥੇ ਹੈ, ਹੱਡੀਆਂ ਹੀ ਕਈਆਂ ਦੀਆਂ ਰਹਿ ਗਈਆਂ, ਗਲ ਗਈਆਂ ਅਤੇ ਇੰਨੇ ਸਮੇਂ 'ਚ, ਅਤੇ ਕੁਝ ਨਿਕਲ ਰਹੇ ਨੇ। ਹੁਣ ਤੁਸੀਂ ਇਹ ਦੇਖੋ ਬਈ, ਇੱਕ 12 ਫੁੱਟ 'ਤੇ 12 ਫੁੱਟ ਦੇ ਕਮਰੇ ਦੇ ਵਿੱਚ ਤੁਸੀਂ ਰਹੋ, ਦਿਹਾੜੀ 2 ਦਿਨ ਰੱਖਣਾ ਪਵੇ, ਉੱਥੇ ਰਹਿਣਾ ਔਖਾ। ਅਤੇ ਪਤਾ ਹੀ ਨਹੀਂ ਕਿਵੇਂ ਉੱਪਰ ਮਲਬਾ ਹੋਊ, ਕਿੰਨੀ ਕੁ ਜਗ੍ਹਾ ਹੋਊ, ਕਿਵੇਂ ਆਵਾਜ਼ ਸੁਣੀ, ਕਿਹੜੇ ਯੰਤਰਾਂ ਨਾਲ ਸੁਣੀ, ਫਿਰ ਉੱਥੇ ਤੱਕ ਪਹੁੰਚਣਾ ਕਿਵੇਂ ਆ? ਜਿਹਨੇ ਬਚਣਾ ਹੈ ਉਹਨੇ ਬਚ ਜਾਣਾ ਹੈ, ਜਿਹਨੇ ਜਾਣਾ ਹੈ ਉਹਨੇ ਚਲੇ ਜਾਣਾ ਹੈ। ਪਰ ਇੰਨੇ ਘੰਟਿਆਂ ਬਾਅਦ, ਘੱਟੋ ਘੱਟ ਅੱਜ 9ਵਾਂ ਦਿਨ, ਮੈਂ 8ਵਾਂ 9ਵਾਂ ਦਿਨ ਅੱਜ, ਅਤੇ ਬੱਚੀ 10 ਵਰ੍ਹਿਆਂ ਦੀ ਜਿਹੜੀ ਹੈ ਉਹ ਜਿਉਂਦੀ ਕੱਢੀ ਆ ਉਹਨਾਂ ਨੇ। ਵਾਰ ਨੂੰ ਯੂਨਾਈਟਿਡ ਟਰੱਕਰਸ ਐਸੋਸੀਏਸ਼ਨ ਦਾ ਬਹੁਤ ਵੱਡਾ ਇਕੱਠ ਹੋਇਆ, ਐਡਾ ਇਕੱਠ
अज तक पिछले 2014 की लड़ाई उन्हां दी चल रही है पोर्ट मैट्रो वैनकूवर दे नाल। पहली बार जब स्ट्राइक हुई तो उस स्ट्राइक दे विच्चों ज्वाइंट एक्शन प्लान आया जिदे ते दस्तखत एक धिर दे वजों यूनाइटेड ट्रकर्स एसोसीएशन ने किए। 1100 मैंबर ने यूटीए दे विच ओनर ऑपरेटर ने ड्राइवर ने ते पर भी सैटरडे की जिहड़ी मीटिंग हुई उस सारे गुरद्वारा साहबान गुरद्वारा जिहड़े बीसी सिख कौंसल दे थले ते कबड्डी क्लब सोशल जिन्ने समाजिक जिहड़ियां जथेबंदियां सब बहुत वड्डा इकट्ठ सी सारा जिहड़ा हाल भरिया पिया सी ग्रैंड ताज ते प्रेजेंटेशन जिहड़ी एड्डी पावरफुल सी गगन सिंह उन्हां ने जिहड़ा एक डेढ़ घंटा नाल कंप्यूटर ते वीडियो चला के बहुत मेहनत दे नाल दिखाया भी इशू की है। 4 MP जिहड़े ने वो पहुँचे हुए सी लिबरल दे सुख धालीवाल होनी MP सराय कैन हार्डी ते MP एलडैक ते इधरों कैरीलन फिनले कंजरवेटिव पार्टी दे जिहड़े विप भी ने ऑफिशियल ऑपोजिशन दे BC दे इंचार्ज ने वो ते MP डॉल्टन बड़ी कशीदगी सी राजनीतिक ही हल है हुण एक दूजे नूं तुसीं कही जाणा जी ओह सी जी ते ओह सी हुण सरकार 2015 दी ट्रूडो ही पावर च है ते हाँ बई जिहड़ा डे टू डे जिहड़ा कम है उहदे च दखलअंदाजी पोर्ट नहीं कर सकदी पर पोर्ट जिहड़ा इंफ्रास्ट्रक्चर है पोर्ट फैडरल दे अंडर है ते बेस कोई नहीं है ट्रकां नूं बदलण दा कोई धिर नहीं है कोई कहानी नहीं है। पोर्ट के गेट तो बाहर निकल के बाहरले बन्ने 40 साल का ट्रक जाई जाए सड़क पर उहदा कोई गल नहीं पर इन्हां बदलाने ने दो ढाई ढाई लख टना के हिसाब नाल उत्थों कोला जांदा उहदा कोई नहीं तो धूए दे जिहड़ा पट्ठे वांगू चलदा उत्थों जिहड़े लोडर ने उन्हां दे वड्डे ते उपर करेना ने चलदियां ने दिखाईआं उन्होंने उहदियां वीडियोज़ बहुत प्रभावी जिहड़ा यह इकट्ठ सी ते जिहदे विच बहुत हुण एक धिर एक टुक गल करन दे लई मुंडे खड़े ने ते सवाल पुछ रहे सी राजनीतिकां तों जवाब नहीं सी उस गल दे अग्रैशन बहुत सी। आम मनुखी सुभा ये है भी अग्रैशन आपां दिखाउने आ पर जद कोठा उसर जांदा ना तखाण विसर जांदा फिर भुल जाने असीं दिमाग चो निकल जांदियां ने गल्लां फिर चल हो जांदा ये जिहड़े तजर्बे होंदे ने तजर्बे दिमाग च रखने पैंदे होंदे ने भी ये मुड़ मुड़ के गलतियां दोहराईयां नहीं जांदियां होंदियां ते ना ही मुड़ मुड़ के हर वक्त सल्यूशन होंदे होंदे ने ये दिमाग च रखण दी गल है। पर इकट्ठ बहुत वधिया बहुत सफल मीटिंग सी ऑर्गेनाइज बहुत ज़्यादा वधिया तरीके नाल कीते जिहड़े सपोर्टिंग हैंड ने नाल 5-7 जिहड़े नौजवान हर वक्त गगन सिंह दा ख्याल रखते हैं कितने बहना उठना गल इधर उधर बाहरला तो बहुत डिसिपलिन की जिहड़ी गैदरिंग होंदी है जद भी यूनाइटेड ट्रकर्स एसोसीएशन की होंदी है जिथे अज ओनर ऑपरेटरां की गल है ट्रकां की गल है उत्थे ड्राइवरां दा भी ख्याल रखना जिहड़े ओनर ऑपरेटरां दे ट्रकां दा माड़ा हाल है हीट नहीं चलती बाहरला धुआं अंदर आउंदा है प्लास दे नाल जिहड़े ने वाइपर चलाउणे पैंदे ने अंदर ट्रक वधिया नहीं उहनां नूं भी ख्याल रखना चाहिए बराबर जे गल करनी है जे असीं मंगा रहनियां ने साडे जिहड़े ड्राइवर ने उहनां दा भी आपां ख्याल रखना ते उहनां नूं बराबर दा समझ के उहनां दा भी ख्याल रखना ये रखियो। बाकी ये गल्लां ऑटवा दे विच तुहाडियां चल रहियां ने मैनूं लगदा भी इस बार डिसीजन कोई चंगा हो सकता बहुत वधिया इस दी जिम्मे जिथे इस दा सारा माण सारे एसोसीएशन नूं जांदा ते बाकी जिन्नियां भी जिहड़े संगठन आए वो बहुत वधिया सी बहुत चंगा होया जिहड़ा इकट्ठ जिहड़ा सुनेहा दिंदे रहे तो उस सुनेहे दा ये सी भी खड़े सी लोक कंधां दे नाल सारे बैठण लई हाल सारा फुल सी। प्रजोतपाल सिंह जी वाहिगुरू जी का खालसा वाहिगुरू जी की फतेह जी
ਧੰਨਵਾਦ ਜਿਹੜਾ ਤੁਸੀਂ ਠੱਠਾਂ ਦੀ ਗੱਲ ਕਰਦੇ। ਪਹਿਲਾਂ ਮੈਂ ਜਿਹੜਾ ਤੁਸੀਂ ਦੱਸਿਆ ਵੀ ਉਹ 10 ਸਾਲ ਦੀ ਬੱਚੀ ਬਚੀ ਹੈਗੀ ਆ, ਦੇਰ ਬਾਅਦ ਵੀ ਜਿੱਦਾਂ ਉੱਥੇ ਜਿੱਦਾਂ ਵੀ ਚਾਂਸਸ ਹੈਗੇ ਆ ਜਿਹੜੀ ਜ਼ਿੰਦਗੀ ਮਿਲ ਸਕਦੀ ਆ, ਤੇ ਉਹਲੇ ਜਿਹੜੇ ਹੋ ਰਹੇ ਐਫਰਟ ਹੈ ਉਹਦੇ ਵਿੱਚ ਜਿਹੜਾ ਦੂਜਾ ਕਿੰਨਾ ਕਨੇਡਾ ਵੱਲੋਂ ਜਿਹੜਾ ਰੋਲ ਨਿਭਾਇਆ ਗਿਆ ਵੀ ਇਸ ਇਹ ਐਕਸਕਿਊਜ਼ ਵਰਤ ਕੇ ਵੀ ਜਿਹੜਾ ਟਰਕੀ ਆ ਸਾਡੇ ਨਾਲ ਨਹੀਂ ਚੱਲਦਾ ਤੇ ਅਸੀਂ ਜਿਹੜਾ ਆ ਵੀ ਇਹਦੇ ਬਾਰੇ ਸੋਚ ਵਿਚਾਰ ਕਰ ਰਹੇ ਹਾਂ, ਅਸੀਂ ਆਪਣੇ ਬੰਦੇ ਜਿਹੜੇ ਆ ਉਹ ਦੇਖ ਪਰ ਰਹੇ ਹਾਂ। ਮੇਰਾ ਖਿਆਲ ਇਨਸਾਨੀ ਪੱਖਾਂ ਤੋਂ ਜਿਹੜਾ ਇਹੋ ਕਹਿੰਦੇ ਸੀ ਅਸੀਂ ਹਿਊਮਨ ਰਾਈਟਸ ਦੇ ਚੈਂਪੀਅਨ ਹੈਗੇ ਹਾਂ, ਉਹ ਤੇ ਇੱਕ ਬਹੁਤ ਵੱਡਾ ਕੁਐਸਚਨ ਮਾਰਕ ਇਹਨੇ ਖੜਾ ਕਰ ਦਿੱਤਾ ਹੈਗਾ ਆ। ਬਹੁਤ ਦੁੱਖ ਹੁੰਦਾ ਆ ਜਦੋਂ ਇਹੋ ਜਿਹੀ ਗੱਲ ਹੁੰਦੀ ਆ। ਉਹਦੇ ਨਾਲ ਨਾਲ ਜਿਹੜੀ ਤੁਸੀਂ ਟਰੱਕਾਂ ਵਾਲੀ ਗੱਲ ਕੀਤੀ ਬਹੁਤ ਵਧੀਆ ਚੰਗਾ ਲੱਗਾ ਵੀ ਇੱਕ ਵਾਰੀ ਭਾਈਚਾਰੇ ਨੇ ਏਕਤਾ ਕੀਤਾ ਹੈਗਾ ਆ, ਬਹੁਤ ਵੱਡੀ ਗੱਲ ਕੀਤੀ। ਹੁਣ ਜਿਹੜੀ ਗੱਲ ਆ, ਚਲੋ ਟਰੱਕ ਵਧੀਆ ਹੋਣੇ ਚਾਹੀਦੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਗੱਲ ਦੂਸਰੇ ਪਾਸੇ ਇਹ ਵੀ ਆ ਵੀ CBSE ਦੇ ਜਿਹੜੇ ਡਿਪਾਰਟਮੈਂਟ ਟਰੱਕਾਂ ਨੂੰ ਨਿਰੰਤਰ ਚੈੱਕ ਕਰਦਾ ਰਹਿੰਦਾ ਹੈ ਤੇ 6 ਮਹੀਨੇ BC ਦੇ ਵਿੱਚ ਇੰਸਪੈਕਸ਼ਨ ਹੁੰਦੀ ਹੈ। ਟਰੱਕ ਵੀ ਮਕੈਨੀਕਲੀ ਫਿੱਟ ਹੋਣਾ ਚਾਹੀਦਾ, ਉਸ ਤੋਂ ਬਿਨਾਂ ਉਹ ਸੜਕ ਤੇ ਨਹੀਂ ਚੜ ਸਕਦਾ। ਤੇ ਜਿਹੜਾ ਦੂਜਾ ਕਹਿੰਦਾ ਜਿਹੜੇ ਹੁਣ ਟਰੱਕ ਹੈਗੇ ਵੀ ਆ ਉਹਨਾਂ ਦੇ ਵਿੱਚ ਮੇਰਾ ਖਿਆਲ ਬਸਤਾਰ ਦੇ ਵਿੱਚ ਜਿਹੜੇ ਟਰੱਕ ਆ ਉਹਨਾਂ ਦੇ ਜਿਹੜੇ ਇਹ ਕਲੇਮ ਕਰਦੇ ਆ ਵੀ ਉਹ ਜ਼ੀਰੋ ਜਿਹੜਾ ਉਹ ਕਾਰਬਨ ਮਿਸ਼ਨ ਹੈਗਾ ਆ, ਉਹ ਯੰਤਰ ਲਾਇਆ ਉਹਦਾ $11 ਜਿਹੜਾ ਖਰਚਾ ਟਰੱਕਾਂ ਤੇ ਹਰ ਸਾਲ ਪੈਂਦਾ ਹੈਗਾ। ਜੇ ਨਵਾਂ ਹੁਣ ਟਰੱਕ ਕਿਸੇ ਨੇ ਖਰੀਦਣਾ ਆ, ਜੇ ਵੋਲਵੋ ਟਰੱਕ ਲੈਣਾ ਜਾਂ ਫਰੇਟ ਲਾਈਨਰ ਲੈਣਾ, ਮੇਰੇ ਖਿਆਲ 2,40,000-45,000 ਤੋਂ ਘੱਟ ਟਰੱਕ ਨੀ ਮਿਲਦਾ। ਜੇ ਪੀਟਰਬਲਟ ਟਰੱਕ ਲੈਣਾ ਤਾਂ 3,40,000 ਦਾ ਟਰੱਕ ਹੈਗਾ ਆ। ਦੱਸੋ ਉਹਨੂੰ 10 ਸਾਲਾਂ ਵਿੱਚ ਡਿਵਾਈਡ ਕਰਕੇ ਕਿਸ ਤਰ੍ਹਾਂ ਤੁਸੀਂ ਜਸਟੀਫਾਈ ਕਰੋਗੇ ਜੋ ਜਿਹੜੀ ਇਹੋ ਇੱਥੋਂ ਜਿਹੜੀ ਆ ਲੋਕਲ ਇਨਕਮ ਨਿਕਲ ਰਹੀ ਆ, ਕਿ ਉਹ ਫੀਜ਼ੇਬਲ ਹੈਗਾ ਆ, ਉਹਨੂੰ ਕਿੱਦਾਂ ਇਹ ਜਸਟੀਫਾਈ ਕਰਦੇ ਆ, ਕਿਉਂ ਇਹੋ ਅੰਨਾ ਕਾਨੂੰਨ ਜਿਹੜਾ ਆ ਇਹੋ ਬਣਾ ਕੇ ਤਾਂ ਇਹੋ ਦੂਜਾ ਲਾਗੂ ਕਰ ਰਹੇ ਆ। ਤੇ ਜਿਹੜੇ ਸਾਡੇ MP ਸਾਹਿਬਾਨ ਹੈ ਜੇ ਆਏ ਆ, ਬਹੁਤ ਵਧੀਆ ਗੱਲ ਆ, ਤੇ ਮੈਂ ਐਕਸਪੈਕਟ ਕਰਦਾ ਵੀ ਐਤਕੀ ਸਿਰਫ ਗੱਲਾਂ ਬਾਤਾਂ ਹੀ ਨਹੀਂ ਹੋਣਗੀਆਂ, ਉਹ ਤੋਂ ਅੱਗੇ ਵੀ ਉਹ ਕੁਛ ਕਰਕੇ ਦਿਖਾ ਲੈਣਗੇ। ਹਾਲੇ ਤਾਈ ਤਾਂ ਕੋਈ ਉਹਨਾਂ ਨੇ ਦਿਖਾਲਿਆ ਨੀ, ਜੇ ਕਰਨਗੇ ਤਾਂ ਉਹਨਾਂ ਦਾ ਬਕਾਇਦਾ ਧੰਨਵਾਦ ਕਰਾਂਗੇ ਅਸੀਂ। ਬਿਲਕੁਲ ਤੁਸੀਂ ਕੁਛ ਕੀਤਾ ਆ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਕਰੇ ਤੇ ਮਾਣ ਮਿਲਣਾ ਚਾਹੀਦਾ। ਗੱਲਬਾਤ ਆਪਾਂ ਸਰਦਾਰ ਗੁਰਚਰਨ ਸਿੰਘ ਸੇਖੋਂ ਉਹਨਾਂ ਨਾਲ ਵੀ ਸ਼ੁਰੂ ਕਰਨੀ ਆ, ਨਾਲ ਰੇਡੀਓ ਡੇ ਵੀ ਹੈ ਤੇ ਉਹਦੀ ਵੀ ਗੱਲਬਾਤ ਹੋਏਗੀ। ਤੂਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਗੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਗੱਲ ਸਾਹਿਬ, ਜਿਹੜਾ ਟਰੱਕ ਵਾਲਾ ਵਿਸ਼ਾ ਨਾ, ਮੈਂ ਬਹੁਤ ਸੰਸੀਅਰ ਹੋ ਕੇ ਸੋਚਦਾ ਵੀ ਸਾਰਾ ਕੰਮ ਤਾਂ ਕੈਨੇਡਾ ਦਾ ਟਰੱਕਾਂ ਤੇ ਚੱਲਦਾ ਤੇ ਸਰਕਾਰ ਨੂੰ ਪਿਆ ਟਰੱਕਾਂ ਦੇ ਧੂੰਏ ਦਾ ਫਿਕਰ। ਮੈਨੂੰ ਇਹ ਫਿਕਰ ਪਿਆ ਵੀ ਜੇ ਟਰੱਕਾਂ ਵਾਲਿਆਂ ਦੇ ਵਿਚਾਰਿਆਂ ਦਾ ਧੂੰਆਂ ਕੱਢੀ ਜਾਂਦੇ ਆ, ਇਹਨਾਂ ਦਾ ਕੀ ਬਣੂ? ਇਹਨਾਂ ਦਾ ਟਰੱਕਾਂ ਵਾਲੇ ਡਰਾਈਵਰ ਧੂੰਆਂ ਮਾਰ ਲਾ ਦੇਣੇ, ਉਹਨਾਂ ਦੇ ਮਨ ਤੇ ਕਿੰਨੀ ਟੈਨਸ਼ਨ ਪਾਈ ਬੈਠੇ ਆ। ਜਿਹੜਾ ਟਰੱਕ ਚਲਾਉਂਦਾ, ਜਿਹਨੂੰ ਇਹ ਵੀ ਮੇਰਾ ਟਰੱਕ ਭਰ ਕੇ ਖੜਾ ਹੋ ਜਾਣਾ, ਮੈਂ ਲਊ ਕਿੱਥੋਂ, ਕਰੂ ਕੀ? ਇਹਨਾਂ ਨੂੰ ਆਪਦਾ ਪੂਰਾ ਫਿਕਰ ਨੀ, ਮੈਨੂੰ ਸਮਝ ਨੀ ਆਉਂਦੀ ਵੀ ਕਿੱਧਰ ਨੂੰ ਜਾ ਰਹੀ ਗੱਲ। ਇੱਕ ਪਾਸੇ ਪੁਰਾਣੀਆਂ ਗੱਡੀਆਂ ਮਹਿੰਗੀਆਂ ਕਿੰਨੀਆਂ ਦਿੰਦੇ ਆ। ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣਾ ਵਿਸ਼ਾ ਚੱਲਦਾ ਹੈ। ਧੰਨਵਾਦ ਜੀ ਬਹੁਤ ਬਹੁਤ। ਇਹ ਗੱਲ ਜਿਹੜੀ ਤੂਰ ਸਾਹਿਬ ਕਹਿ ਕੇ ਗਏ ਨੇ, ਗੱਲ ਉਹਨਾਂ ਦੀ ਬਿਲਕੁਲ ਸਹੀ ਹੈ। ਜਦ ਤੁਸੀਂ ਧੱਕਾ ਕਰ ਰਹੇ ਹੋ ਤਾਂ ਉਹਦਾ ਧੱਕੇ ਦਾ ਮਤਲਬ ਕੀ ਹੈ, ਬੇਸ ਕੀ ਹੈ? ਕੋਈ ਗੱਲ ਮੰਨ ਤਾਂ ਸਕਦੇ ਹਾਂ, ਤਾਂ ਆਈ ਜਿਹੜਾ ਕੋਈ ਉਹਦਾ ਕਾਰਨ ਹੋਵੇ ਤਾਂ ਉਹ ਗੱਲ ਮੰਨੀ ਜਾ ਸਕਦੀ ਹੈ। ਤਾਂ ਪਰ ਜੇ ਇਹਦੇ ਵਿੱਚ ਇਹ ਕਿਹਾ ਜਾਵੇ ਵੀ ਇਹ ਪੀਨਲਾਈਜ਼ ਕਰਨਾ ਇਹਨਾਂ ਨੂੰ ਜਾਂ ਇਹਨਾਂ ਨੂੰ ਇਸ ਮੌਕੇ 'ਤੇ ਇਸ ਤਰ੍ਹਾਂ ਵੀ ਹੁਣ ਸਮਾਂ, ਪਹਿਲੀ ਤਾਂ ਗੱਲ ਇਹ ਹੈ ਵੀ ਤੁਸੀਂ ਕਿਸੇ ਵਕੀਲ ਨੂੰ ਤਾਂ ਪੁੱਛਿਓ ਫੋਨ ਕਰਕੇ ਜਿਹੜਾ ਜਾਇਦਾਦਾਂ ਵਗੈਰਾ ਦੀਆਂ ਰਜਿਸਟਰੀਆਂ ਕਰਾਉਂਦਾ ਹੈ, ਕੰਪਲੀਸ਼ਨਾਂ ਕਰਾਉਂਦਾ, ਵੀ ਹਾਲ ਕੀ ਹੈ ਲੋਕਾਂ ਦਾ। ਇੱਕ ਸਾਲ ਦੇ ਵਿੱਚ 4-5% ਤੁਸੀਂ ਇੰਟਰਸਟ ਰੇਟ ਵਧਾ ਤਾ, ਦੁਨੀਆ $700 million ਦੀ ਕੰਪਨੀ ਦਿਵਾਲੀਆ ਕਰਾਰ ਹੋਣ ਦੀ ਆਪਣੀ ਪ੍ਰੋਟੈਕਸ਼ਨ ਕਰ ਰਹੀ ਹੈ ਕੋਰੋਮੰਡਲ ਕੰਸਟਰਕਸ਼ਨ, ਅਤੇ ਤੁਸੀਂ ਇਹ ਜਿਹੜੇ 5-7 ਹਜ਼ਾਰ ਕਮਾਉਣ ਵਾਲੇ ਨੇ ਉਹਨਾਂ ਤੋਂ $2.5 ਲੱਖ ਲਵਾ ਰਹੇ ਹੋ, ਦਊ ਕੌਣ ਇਹਨਾਂ ਨੂੰ ਲੋਨ? 10% 'ਤੇ ਉਹ ਕਰਨਗੇ ਕੀ? ਜੇ $2.5 ਲੱਖ ਦਾ ਟਰੱਕ ਲਿਆ, $10,000 ਡਾਊਨ ਵੀ ਦੇ ਦਿੱਤਾ, ਤਾਂ $2 ਲੱਖ ਨੂੰ ਕੌਣ, ਉਹਨਾਂ ਨੂੰ ਕੌਣ, ਉਹਦੀਆਂ ਕਿਸ਼ਤਾਂ ਕੌਣ ਮੋੜੂ 10% ਦੀਆਂ?
20-25 हज़ार साल का ब्याज तो 2,500 वो किश्त बता दो, रोटी कितों खाणगे ये लोग। तो जिहड़ा तुसीं जॉइंट एक्शन प्लान किया है सैट उहदे ते हल तक कोई गल्लां नहीं पूरियां हुई हैं। तो कौन है कमिश्नर ट्रकर्स का, किने अपॉइंट किया, सरकारां तो बिना ही यह चलती है पोर्ट मैट्रो भी वैनकूवर, ये उपर कुंडा किसी का नहीं है, ना प्रोविंशियल ना फैडरल, कोई भी नहीं है। इस तरह क्राउन कारपोरेशन तुहाड़ियां चलदियां ने बई, एक बार बनाती आह VC फैरीज बनाती आह जिन्या भी क्राउन कारपोरेशन ने भी इन्हां ते किसी का बस फिर मतलब जोर नहीं है, फिर ये अपने हिसाब नाल ही चलते हैं, बिना कुंडे वाले हाथ ही ने। फिर ये VC फैरीज दे विच मुंडे उस दिन आए सी गुरमन जी तोणी ते मनदीप सिंह, उन्होंने कहते जी तुसीं थले थानू दाढ़ी शेव करनी पैनी है जे तुसीं थले इंजन रूम च इंजीनियर दे तौर ते काम करना। अमेरिका दे सामने प्रेसिडेंट सैट किए पे ने कि मिस्टर पल वर्गे मुंडे खुश पल वर्गे जड़े न्यूजर्सी दे विच फायर फाइटर दे तौर ते काम कर रहे ने। सरदार थिंद एक सी जिहड़े जिन्हां ने जेल दे विच वार्डन बनना सी, अफीसर बनना सी, उहदा दाढ़ी दा रेड़का, उहनां नूं भी कहिंदे शेव करो जी, ते उहनां दे केस अगेंस्ट पता किने लड़े सी कैलिफोर्निया सी, आ कमैला हैरिस जी ने जिहड़ी कहिंदी मेरे नानके ने तमिलनाडु च, उह सरकारी धिर दा पक्ष सी, ते जिस दिन जाके पत्ता खिलण दा रेस दा उदन जाके कहिंदी मैं ब्लैक हाँ क्योंकि पिता जमेकन सी माता तमिलनाडु दी सी। उस दिन वो फिर घट गिणती जाके जाके राष्ट्रपति बनती है उपराष्ट्रपति, पर जिस दिन अपने देश के दे एक बंदे नाल धक्का करना है उस दिन वो सरकारी धिर दी अटॉर्नी जनरल है, सब तो बड़ी वकील है सूबे की, तो केस लड़ रही है वो अगेंस्ट, कहें नो शेव करके जाना पैना। आ तो किरदार ने साडे, तो जिस दिन जाके वह लोगों के पेश होंगी वह कहती मैं घट गिणती दी हाँ, मैं हाफ एफरी जी ब्लैक हाँ, तो मेरे नाल धक्का तां हुंदा। ਦਵਿੰਦਰ ਸਿੰਘ ਬਾਜਵਾ ਜੀ ਲਾਈਨ ਨੰਬਰ 1। ਜੀ ਸਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ। ਮੈਂ ਵੀ ਕੱਲ ਗਿਆ ਉੱਥੇ, ਭਾਵੇਂ ਮੈਂ ਹਾਈਵੇ ਤੇ ਆ ਤਾਂ ਕੁਝ ਵੀ, ਚਲ ਮੈਂ ਵੀ ਕੱਲ ਗਿਆ ਸੀ ਉੱਥੇ ਦੇਖ ਰਿਹਾ ਪ੍ਰੋਗਰਾਮ ਜੀ। ਅਸਲ 'ਚ ਮੇਨ ਮਕਸਦ ਇਹਨਾਂ ਦਾ ਇਹੀ, ਮੈਂ 22-23 ਸਾਲ ਤੋਂ ਟਰਕਿੰਗ 'ਚ ਹੀ ਹਾਂ। ਮੇਨ ਮਕਸਦ ਇਹਨਾਂ ਦਾ ਵੀ ਜਿਹੜਾ ਸਿੰਗਲ ਓਨਰ ਆਪਰੇਟਰ ਹੈ ਜਾਂ ਜਿਹੜਾ ਆਪਣੇ ਇੰਡੀਪੈਂਡੈਂਟ ਕੰਮ ਕਰਦਾ ਉਹਨਾਂ ਨੂੰ ਬਾਹਰ ਕੱਢਣਾ, ਕੰਪਨੀਆਂ ਦੇ ਟਰੱਕ ਹੋਣ, ਇਹ ਸਾਰੀ ਡਰਾਈਵਿੰਗ ਕਰਨ, ਬਸ ਹੋਰ ਕੁਛ ਨਹੀਂ। ਮੇਨ ਮਕਸਦ ਇਹਨਾਂ ਦਾ ਇਹ ਹੈ, ਜੋ ਵੀ ਕਰ ਲੈ ਮਰਜ਼ੀ, ਕੋਈ ਚਾਹੇ ਹਾਈਵੇ ਦੀ ਕੰਪਨੀ ਹੈ ਚਾਹੇ ਉਹ ਲੋਕਲ ਕੰਪਨੀ ਹੈ, ਉਹ ਕਹਿੰਦੇ ਇੱਕਾ ਦੁੱਕਾ ਸਾਫ਼ ਕਰ ਦਿਓ ਬਸ ਬਸ, ਇਹ ਮੇਨ ਮਕਸਦ ਹੈ ਇਹਨਾਂ ਦਾ। ਥੈਂਕ ਯੂ ਬਾਜਵਾ ਜੀ। ਮੈਂ ਨੰਬਰ ਤੁਹਾਡੇ ਸਿੱਧੇ ਲੈ ਰਿਹਾ ਜੀ, ਅੱਜ ਬਿਜ਼ੀ ਥੋੜ੍ਹਾ ਜਿਹਾ ਸਟੂਡੀਓ ਦੇ ਵਿੱਚ ਗੈਸਟ ਆਏ ਹੋਏ ਨੇ, ਬੱਚੀਆਂ ਦਿਖਾ ਰਹੀਆਂ ਨੇ ਉਹਨਾਂ ਨੂੰ, ਅਤੇ 0341 ਲਾਈਨ ਨੰਬਰ 2। ਹਾਂਜੀ ਸਤਿ ਸ਼੍ਰੀ ਅਕਾਲ ਹਰਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸੁਨੀਲ ਜੀ। ਅੱਛਾ ਮੈਂ ਨਾ ਇੱਕ ਸਲਾਹ ਮੇਰੇ ਮਨ 'ਚ ਆਈ ਸੀਗੀ ਅਤੇ ਅੱਗੇ ਪਛਾਣ ਦੀ ਕੋਸ਼ਿਸ਼ ਕਰਿਓ। ਦੇਖੋ ਆਪਾਂ ਇੱਕ ਨਾ ਗੱਲ ਵਾਰ ਵਾਰ ਚੱਲਦੀ ਆ, ਮਸ਼ਹੂਰ ਵੀ ਕੀਤੀ ਆ, ਇਮਰਜਿੰਗ ਟੈਕਨੋਲੋਜੀ। ਦੇਖੋ ਮੇਰਾ ਆਪਣਾ ਇਹ ਖਿਆਲ ਆ ਕਿ ਅਗਲੇ 10-15 ਸਾਲਾਂ ਜਿਹੜੇ ਟਰੱਕ ਹੈਗੇ ਆ ਉਹ ਇਲੈਕਟ੍ਰੀਕਲ ਬਣ ਜਾਣੇ ਆ ਜ਼ਿਆਦਾਤਰ। ਤਾਂ ਜਦੋਂ ਤੁਸੀਂ ਕਾਊਂਟਰ ਆਰਗੂਮੈਂਟ ਦੇਣਾ ਹੁੰਦਾ ਕਿਸੇ ਵੀ ਨੈਗੋਸ਼ੀਏਸ਼ਨ 'ਚ, ਤਾਂ ਮੇਰੇ ਖਿਆਲ ਆ ਕਿ ਜਿਹੜੇ ਟਰੱਕਰ ਵੀਰ ਆ ਉਹ ਕਹਿ ਸਕਦੇ ਆ ਅਗਲੇ 10 ਸਾਲ 'ਚ ਟੈਕਨੋਲੋਜੀ ਚੇਂਜ ਹੋ ਜਾਣੀ ਆ, ਸਾਨੂੰ ਹੁਣ 2.5 ਲੱਖ ਦਾ ਟਰੱਕ ਪਾਉਣ ਦੀ ਕੀ ਲੋੜ ਆ ਅੱਜ। ਦੂਜੀ ਗੱਲ, ਜੇ ਉਹ 2.5 ਲੱਖ ਦਾ ਟਰੱਕ ਪਾਉਣਾ ਹੀ ਚਾਹੁੰਦੇ ਆ, ਜੇ ਉਹਨਾਂ ਨੂੰ ਇੰਨਾ ਹੀ ਆ, ਤਾਂ ਮੇਰਾ ਖਿਆਲ ਆ ਟਰੱਕਾਂ ਦੀ, ਮੈਨੂੰ ਗਿਣਤੀ ਤੁਹਾਨੂੰ ਜ਼ਿਆਦਾ ਪਤਾ ਗਿਣਤੀ ਕਿੰਨੀ, ਉਹਨਾਂ ਨੂੰ ਕਹੋ ਵੀ ਇੱਦਾਂ ਕਰੋ ਅੱਧੀ ਸਬਸਿਡੀ ਤੁਸੀਂ ਦੇ ਦਿਓ, ਫਿਰ 2.5 ਲੱਖ ਦੇ ਦਿਓ। ਥੈਂਕ ਯੂ ਸੁਨੀਲ ਜੀ, ਧੰਨਵਾਦ। ਸੁਨੀਲ ਉਹਨਾਂ ਨੇ ਜੁਆਇਨ ਕੀਤਾ ਉਸ ਦਿਨ। ਗਹਿਰ ਸਾਹਿਬ ਲਾਈਨ ਨੰਬਰ 2। ਹਾਂਜੀ ਸਤਿ ਸ਼੍ਰੀ ਅਕਾਲ ਜੀ। ਗਿਰ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੈਂ ਵੀ ਗਿਆ ਸੀਗਾ ਜੀ, ਕਾਫੀ ਆਪਣਾ ਉਤਸ਼ਾਹ ਸੀਗਾ ਜੀ ਉਦਣ ਕੱਲ ਪ੍ਰੋਗਰਾਮ ਚ। ਤੇ ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੇਰਾ ਟਰੱਕ ਤਾਂ ਚਲੋ ਕੋਈ ਨੀ ਚੱਲਦਾ, ਪਰ ਮੈਂ ਤੁਹਾਨੂੰ ਦੱਸ ਦਵਾਂ ਜੀ ਥੋੜਾ ਚਿਰ ਰੁਕ ਜਾਓ, ਬਾਰੀ ਟਰੇਡਮੈਨਾਂ ਦੀ ਵੀ ਆ ਜਾਣੀ ਆ। ਅੱਛਾ ਇੱਧਰ ਨੂੰ ਵੀ ਚੱਲੂ? ਹਾਂ ਜੀ, ਇਹ ਮਤਲਬ ਕਿ ਚੱਲ ਰਿਹਾ ਕਿ ਵੱਡੀਆਂ ਕੰਪਨੀਆਂ ਆਣ, ਵੱਡੇ ਸਾਹੀ ਸਿਰਫ ਕੰਮ ਹੀ ਕਰੀਏ ਉੱਥੇ। ਵਾਹ ਥੈਂਕ ਯੂ। ਹਾਂਜੀ ਥੈਂਕ ਯੂ।
ਮੈਨੂੰ ਇਹੋ ਲੱਗਦਾ ਵੀ ਜਿਵੇਂ 20ਵੀਂ ਸਦੀ ਦੇ ਸ਼ੁਰੂ ਦੇ ਵਿੱਚ ਨਾ ਕਾਮਾਗਾਟਾ ਮਾਰੂ ਤੋਂ ਬਾਅਦ ਕਹਿੰਦੇ ਹੰਡੂਰਸ ਨੂੰ ਭੇਜ ਦਿਓ ਇਹਨਾਂ ਨੂੰ, ਜਦ ਇਹ ਚੱਲੀ ਸੀ ਗੱਲ ਇੱਧਰ ਨੂੰ ਕਹਾਣੀ ਜਾ ਰਹੀ ਆ ਮੈਨੂੰ ਲੱਗਦਾ। 6060 ਲਾਈਨ ਨੰਬਰ 3। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ। ਮੈਂ ਉਦਣ ਵੀ ਤੁਹਾਨੂੰ ਮੈਸੇਜ ਭੇਜਿਆ, ਮੈਂ ਕਿਹਾ ਟਰੱਕ ਸਾਰੇ ਮੇਰੇ ਖਿਆਲ 1700 ਟੈਗ ਹੈਗਾ ਜੀ, ਇਹਦੇ ਵਿੱਚੋਂ ਕਿੰਨੇ ਕੁ ਟਰੱਕ ਹੈਗੇ ਆ ਜਿਹੜੇ ਇਹ ਆਪਣੇ ਚੇਂਜ ਕਰਨ ਦਾ ਰੌਲਾ ਪੈ ਰਿਹਾ, ਕਿਉਂਕਿ ਕਾਫੀ ਕੰਪਨੀਆਂ ਦੇ ਰੋਡਾਂ ਤੇ ਦੇਖਦੇ ਆ ਟਰੱਕ ਮੋਸਟਲੀ ਨਵੇਂ ਹੀ ਆ, ਤੇ ਇਹ ਜਿਹੜਾ ਲਾ UTI ਕਰ ਰਹੀ ਹੈ ਸਾਰੇ ਕੈਨੇਡਾ ਦੇ ਵਿੱਚ ਕਰ ਰਹੀ ਹੈ, ਕਿਉਂਕਿ ਹੁਣ ਸਾਰੇ ਟਰੱਕਾਂ ਦੇ ਉੱਤੇ ਲੱਗੇ ਤਾਂ ਹੈਗੇ ਆ DEF-G ਤੇ ਜਿਵੇਂ ਕਹਿੰਦੇ ਹੁੰਦੇ ਆ ਵੀ ਚੱਲ ਰਿਹਾ ਇਹ, ਤੇ ਦੂਜਾ ਜਿਹੜਾ TLS ਆ ਜੀ ਮੇਰੇ ਖਿਆਲ 2016 ਤੋਂ ਬਾਅਦ ਦੇ ਵਿੱਚ ਇਹ ਮਨਾਪਲੀ ਬਣਾ ਕੇ ਆਪਦੇ ਬੈਠੇ ਹੈਗੇ ਆ, ਉੱਥੇ ਕਦੇ ਵੀ ਓਪਨ ਨਹੀਂ ਹੋਇਆ, ਤੁਸੀਂ ਵੀ ਜਾਣਦੇ ਹੋ 2016 ਤੋਂ ਬਾਅਦ ਕਦੇ ਵੀ TLS ਰਿਲੀਜ਼ ਨਹੀਂ ਹੋਣ ਦਿੱਤਾ ਇਹਨਾਂ ਕੰਪਨੀਆਂ ਨੇ। ਗਗਨ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ, ਮੈਂ ਅਗਲੀ ਸੈਗਮੈਂਟ ਸ਼ੁਰੂ ਕਰਨੀ ਆ, ਪਲੀਜ਼ ਦੱਸੋ। ਮੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੀ ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਸੁਨੀਲ ਜੀ ਦਾ ਵੀ ਧੰਨਵਾਦ, ਉਹਨਾਂ ਨੇ ਸਾਡੇ ਪੱਥੇ ਦੇ ਤੀਰ ਪਹਿਲਾਂ ਹੀ ਛੱਡ ਦਿੱਤੇ ਆ, ਪਰ ਮੈਂ ਸ਼ਾਰਟਲੀ ਕਹੂੰਗਾ ਵੀ ਇਹ ਤੀਰ ਅਸੀਂ ਰੱਖੇ ਆ, ਪਰ ਸਿਰਫ ਧੰਨਵਾਦ ਕਰਨ ਲਈ ਆ ਅਸੀਂ ਵੀ ਜਿਹੜਾ ਭਾਈਚਾਰੇ ਨੇ ਕਮਿਊਨਿਟੀ ਨੇ ਇੰਨਾ ਸਾਥ ਦਿੱਤਾ। ਐਬਸਫਰਡ ਤੋਂ ਜਿਹੜੇ ਪ੍ਰੇਰੀ ਫਾਰਮਰਸ ਆਏ ਸੀਗੇ ਉਹਨਾਂ ਦਾ ਦਿਲੋਂ ਧੰਨਵਾਦ। ਇੱਕ ਸੋਈ ਸਾਹਿਬ ਐਬਸਫਰਡ ਤੋਂ ਆਏ, ਬਿਲਕੁਲ ਸੋਈ ਸਾਹਿਬ ਨੇ ਸਵਾਲ ਪੁੱਛਿਆ ਪੂਰਾ ਠੋਕ ਕੇ। ਮੈਂ ਸੋਚਦਾ ਸੀ ਸ਼ਾਇਦ ਮੈਂ ਹੀ ਇਕੱਲਾ ਆ ਬਈ ਜਿਹੜਾ ਨੌਨ ਟਰੱਕਰ ਆ ਤੁਰਿਆ ਫਿਰਦਾ, ਪਰ ਸੋਈ ਸਾਹਿਬ ਨੇ ਹੌਸਲਾ ਕਾਇਮ ਕਰ ਦਿੱਤਾ। ਸੋ ਐਂਡ ਵੱਡੀ ਚੀਜ਼ ਜਿਹੜੀ ਇਹ ਆ, ਦੇਖੋ ਜਿਹੜਾ ਸਿਸਟਮੈਟਿਕ ਰੇਸਿਜ਼ਮ ਬਾਰੇ ਮੰਨ ਲੈਣਾ ਕਿਸੇ ਨੁਮਾਇੰਦੇ ਵੱਲੋਂ ਇੱਕ ਬਹੁਤ ਵੱਡੀ ਗੱਲ ਆ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਹਿ ਕੇ ਐਕਸੈਪਟ ਕਰ ਲਿਆ ਵੀ ਇਹ ਰੇਸਿਜ਼ਮ ਆ। ਏਦੋਂ ਪਰੇ ਤਾਂ ਹੁਣ ਕੋਈ ਗੱਲ ਹੀ ਨਹੀਂ ਰਹਿੰਦੀ, ਮਤਲਬ ਸਾਡੇ ਕਹਿਣ ਵਾਲੀ ਕੋਈ ਗੱਲ ਨਹੀਂ ਰਹੀ ਹੁਣ। ਪਰ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਸੋਈ ਸਾਹਿਬ ਦਾ ਕਾਰਡ ਮੇਰੇ ਕੋਲੋਂ ਗੁਆਚ ਗਿਆ, ਉਹ ਮੇਰੇ ਫੋਨ ਤੇ ਜ਼ਰੂਰ ਫੋਨ ਕਰ ਲੈਣ ਜੀ। ਧੰਨਵਾਦ ਵੀਰੀ ਤੁਹਾਡਾ, ਤੁਸੀਂ ਆਏ ਜ਼ਰੂਰ, ਪਰ ਇੱਕ ਘਾਟ ਜ਼ਰੂਰ ਇਹ ਰੜਕੀ ਵੀ ਸਾਡਾ ਜਿੰਨਾ ਪੰਜਾਬੀ ਮੀਡੀਆ ਉਹ ਸਾਰੇ ਗੈਰ ਹਾਜ਼ਰ ਸੀਗਾ, ਪਰ ਉਹਨਾਂ ਨਾਲ ਅਸੀਂ ਜ਼ਰੂਰ ਬਹਿ ਕੇ ਗੱਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ। ਨਾ ਨਾ, ਕਈ ਵਾਰ ਕੰਮ ਪੈ ਜਾਂਦੇ ਨੇ, ਮਿਲਿਓ ਜ਼ਰੂਰ ਸਾਰਿਆਂ ਨੂੰ ਜੀ। ਧੰਨਵਾਦ ਵੀਰੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1994 ਆਖਰੀ ਕਾਲਰ ਨੇ ਜੀ ਇਸ ਵਿਸ਼ੇ ਤੇ। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ, ਮਨਜੀਤ ਸਿੰਘ ਸੋਹੀ ਐਬਸਫੋਰਡ ਜੀ। ਸੋਹੀ ਸਾਹਿਬ ਮੈਂ ਗਗਨ ਸਿੰਘ ਉਹਨਾਂ ਦੀ ਗੱਲ ਸੁਣ ਲਈ, ਇਹਨਾਂ ਨਾਲ ਮੈਂ ਹੋ ਜਾਵਾਂਗਾ ਜੀ ਕਨੈਕਟ। ਦੇਖੋ ਗੱਲਾਂ ਕਈ ਵਾਰ ਨਾ ਅਸੀਂ ਪ੍ਰਿੰਸੀਪਲ ਤੋਂ ਖੁੰਝ ਜਾਂਦੇ ਹਾਂ, ਰੌਲਾ ਨਾ ਸਬਸਿਡੀ ਦਾ, ਨਾ ਰੌਲਾ 2.5 ਲੱਖ ਦੇ ਟਰੱਕ ਦਾ, ਨਾ 2500 ਦੇ ਟਰੱਕ ਦਾ। ਰੌਲਾ ਇਹ ਹੈ ਵੀ ਇਸ ਜਿਹੜੀ ਪਾਲਿਸੀ ਜਿਹੜੀ ਟਰੱਕਿੰਗ, ਮੈਂ ਇੱਕ ਨੌਨ ਟਰੱਕਰ ਹਾਂ, ਮੈਨੂੰ ਬਹੁਤਾ ਟਰੱਕਿੰਗ ਇੰਡਸਟਰੀ ਬਾਰੇ ਨੌਲੇਜ ਹੈ ਨੀ, ਜਿਵੇਂ ਕੁਛ ਮੇਰੇ ਤੋਂ ਕੁਛ ਇੱਧਰ ਉੱਧਰ ਕਿਹਾ ਜਾਂਦਾ, ਮੈਨੂੰ ਕਰੈਕਟ ਕਰਿਓ ਪਲੀਜ਼। ਪਰ ਇਸ ਪਾਲਿਸੀ ਦਾ ਓਬਜੈਕਟਿਵ ਕੀ ਹੈ, ਕੀ ਟਰੱਕਾਂ ਦੀ ਏਜ ਦਾ ਓਬਜੈਕਟਿਵ ਹੈ, ਇਹਨਾਂ ਦਾ ਐਮਿਸ਼ਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਾਂ ਇਹਨਾਂ ਦਾ ਐਮਿਸ਼ਨਸ ਦੇ ਨਾਲ ਲੈਣਾ ਦੇਣਾ, ਜੇ ਉਹ ਲੈਣਾ ਦੇਣਾ ਉਹਦੇ ਸੋਲੂਸ਼ਨ ਹੋਰ ਨੇ। ਸਾਨੂੰ ਇਸ ਪਾਸੇ ਨੂੰ ਨੀ ਤੁਰਨਾ ਚਾਹੀਦਾ ਵੀ ਸਾਨੂੰ ਸਬਸਿਡੀ ਦਿਓ ਜੀ, ਸਾਨੂੰ ਜੇ ਕਰੋ। ਇਹ ਪਾਲਿਸੀ ਲਿਆਂਦੀ ਕਿਉਂ? ਦੂਸਰੀ ਗੱਲ ਕੀ, ਜਿਸ ਇਹ ਪਬਲਿਕ ਹਿੱਤ ਦੇ ਵਿੱਚ ਕੀ ਇਹਨਾਂ ਨੇ ਇਹਦਾ ਕੋਸਟ ਬੈਨੀਫਿਟ ਅਨਾਲਿਸਿਸ ਕੀਤਾ, ਕੀ ਇਹਨਾਂ ਨੇ ਇਹਦਾ ਕਾਰਬਨ ਫੁੱਟਪ੍ਰਿੰਟ ਕੀਤਾ? ਜਦੋਂ ਹਰ 10 ਸਾਲ ਲਈ ਟਰੱਕ ਜੇ ਤੁਹਾਡਾ ਨਵਾਂ ਕਰਾਉਂਦੇ ਨੇ ਤੇ ਕੱਲ ਨੂੰ ਤੁਹਾਡੀਆਂ ਕਾਰਾਂ ਵੀ ਤੇ ਚੇਂਜ ਹੋ ਸਕਦੀਆਂ ਨੇ। ਇਹ ਜੇ ਇਹ ਇੱਕ ਏਅਰਪੋਰਟ ਅਥਾਰਿਟੀ ਹੈਗੀ ਆ, ਇੰਡੀਪੈਂਡੈਂਟ ਬਾਡੀ ਹੈਗੀ ਆ, ਕੀ ਇਸ ਬਾਡੀ ਕੋਲੇ ਪਾਲਿਸੀ ਲਿਆਉਣ ਦੀ ਅਥਾਰਿਟੀ ਹੈਗੀ ਆ ਜਿਹੜੀ ਆਊਟਸਾਈਡ ਆਫ ਇਹਨਾਂ ਦੀਆਂ ਬਾਉਂਡਰੀਜ਼ ਨੂੰ ਅਫੈਕਟ ਕਰਦੀ ਹੈ? ਜੇ ਇਹ ਬਰੋਡ ਬਣਦੀ ਆ ਤਾਂ ਸਾਡਾ ਹੱਕ ਬਣਦਾ, ਸਾਡੀ ਜਿਹੜੇ ਸਾਡੇ ਇਲੈਕਟਡ ਅਫੀਸ਼ਲਸ ਨੇ ਜਿਹੜੇ ਸਾਨੂੰ ਇਹ ਇਸ ਤੇ ਉਹ ਰੈਗੂਲੇਸ਼ਨ ਦੇ ਸਕਦੇ ਨੇ। ਸਾਨੂੰ ਸਾਰਿਆਂ ਨੂੰ ਇਹ ਨੀ ਸੋਚਣਾ ਚਾਹੀਦਾ ਵੀ ਅੱਜ ਇਹ ਇੱਕ ਪੋਰਟ ਅਥਾਰਿਟੀ ਦੇ ਉਹਨਾਂ ਦੇ ਇੰਟਰਨਲ ਮੈਟਰਸ ਨੇ, ਜਾਂ ਕਿਸੇ ਵੀਰ ਨੇ ਕੋਈ ਟੈਗ ਦੀ ਗੱਲ ਕੀਤੀ ਹੈ, ਮੈਨੂੰ ਨੀ ਪਤਾ ਉਸ ਗੱਲ ਦਾ ਮਤਲਬ ਕੀ ਹੈ। ਪਰ ਇਹ ਜੇ ਇੱਕ ਇੰਡਸਟਰੀ ਤੇ ਲਾਗੂ ਹੋ ਸਕਦੇ ਆ ਤਾਂ ਬਾਕੀ ਦੀਆਂ ਇੰਡਸਟਰੀਆਂ ਤੇ ਵੀ ਲਾਗੂ ਹੋ ਸਕਦੀ ਆ। ਰੌਲਾ ਗਿੱਲ ਸਾਹਿਬ ਆਪਣੇ ਕਹਿੰਦੇ ਹੁੰਦੇ ਸਹੇ ਦਾ ਨੀ, ਰੌਲਾ ਪਹੇ ਦਾ, ਅਸੀਂ ਪਹੇ ਦੇ ਰੌਲੇ ਦੀ ਗੱਲ ਸੰਭਾਲਣੀ ਹੈ। ਥੈਂਕ ਯੂ ਗਿੱਲ ਸਾਹਿਬ, ਧੰਨਵਾਦ ਬਾਈ ਜੀ, ਬਹੁਤ ਬਹੁਤ। ਸਵਾ ਗੁਰਚਰਨ ਸਿੰਘ ਸਿੱਖ ਹੋਰਾਂ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਕਾਲਰ ਲੈ ਲਵਾਂ ਜੀ, ਉਡੀਕ ਰਹੇ ਨੇ। 7141 ਤੁਸੀਂ ਏਅਰ ਤੇ ਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਅੱਜ ਜਿਹੜਾ ਕਾਨੂੰਨ ਬਣਾਇਆ ਨਾ ਗੌਰਮੈਂਟ ਨੇ, ਬਹੁਤ ਵਧੀਆ ਬਣਾਇਆ ਬਈ ਨਵੇਂ। ਚਲੋ ਚਾਹ ਚੂ ਤੁਸੀਂ ਪੀਓ, ਫੇਰ ਕਰਦੇ ਹਾਂ ਗੱਲ, ਮੈਂ ਦੂਜੀ ਸੈਗਮੈਂਟ ਸ਼ੁਰੂ ਕਰ ਲਵਾਂ, ਕਰਦੇ ਹਾਂ ਹੁਣੇ ਆਪਾਂ।
दसम ग्रंथ के बारे तीसरी ये सैगमेंट है साड़ी उन्हां दी एक किताब है जिसनू पढ़न तो बाद फिर मन दे विच उत्सुकता हुई क्योंकि किताब पढ़ सकते हो तुसी पर किताब का जिहड़ा रचेता है वह तुहानू खुल के दस सकता है। शुरुआत दिन दे दिन भी मैं कहा सी पर मैनू इस तरह नहीं सी इहदे बारे कि इन्नी उत्सुकता होएगी। न्यूयॉर्क तो आस्ट्रेलिया तो होर यूरोप दे ते लोकल बहुत तुहाडे फोन आए बई सानू पता तो होवे क्योंकि असी 95% ओ हाँ जिन्हां ने दसम ग्रंथ तां दूर हले गुरु ग्रंथ साहिब जी नहीं पढ़िया। बदकिस्मती है यह, मैं ये गल नाल एक्सैप्ट करा, मैं भी तुहाडे चों हाँ, बदकिस्मती है। बाणियां जिहड़ियां पंज ने नितनेम दियां वह भी तुसी आपां छड्ड रहे हैं। जिंदगी तेज़ इन्नी हो गई बई चलो गड्डी चला लो, कन्ना चला लो, तुरन वेले सुन लो, पर ये सारिया चीज़ों का सहज है बैठ के जां तुसी चौंकड़ा मार के पढ़ना वो चीज़ है। और इत्थे एक मैं क्लीयर कर देवां जिहड़ी इंसान ने इंसान आम जिहड़ा चूंडी नहीं बढ़ाउंदा है उहने जद आरियां दे थले सिर देने ने ना ते जीपां नाल बन्ह बन्ह के लत्तां आले दुआले खिच के गभ्यों पाड़िया जाणा उह बाणी दी ताकत है, इंसान नहीं कर सकता, ये मन्नणी पऊ गल। और ਉਹ ਜਿਹੜੀ ਤੁਹਾਡੀ ਇੱਕ ਅਕਾਲੀ ਰੌ ਰੀਤ ਹੈ, ਇੱਕ ਸਪਿਰਿਟ ਹੈ ਜਿਹੜੀ, ਉਹਦਾ ਸਰੋਤ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਹੈ ਅਤੇ ਉਸ ਤੋਂ ਅੱਗੇ ਦਸਮ ਗ੍ਰੰਥ ਸਾਹਿਬ ਦੇ ਨਾਲ ਗੱਲ ਚੱਲਦੀ ਹੈ। ਸੋ ਇਹਨਾਂ ਦੀ ਕਿਤਾਬ ਸਰਾਰ ਸਾਹਿਬ ਦੀ ਸੰਤ ਸਿਪਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸ਼ਬਦ ਮੂਰਤ ਸ਼੍ਰੀ ਗੁਰੂ ਦਸਮ ਗ੍ਰੰਥ ਸਾਹਿਬ ਸ਼ੰਕੇ ਅਤੇ ਸਮਾਧਾਨ, ਇਹ ਕਿਤਾਬ ਯੋਰਕ ਸੈਂਟਰ ਦੇ ਵਿੱਚ ਇੰਡੀਅਨ ਬੁੱਕ ਇੰਡੀਆ ਬੁੱਕ ਉੱਥੋਂ ਮਿਲਦੀ ਹੈ। ਅਤੇ ਗੱਲਬਾਤ ਸ਼ੁਰੂ ਕਰਦੇ ਹਾਂ। ਸੇਖੋ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਮੇਰਾ ਮਨ ਤਾਂ ਸੀ ਉੱਥੇ ਹੀ ਜਾਣ ਦਾ ਜਿਹਦੇ ਬਾਰੇ ਗੱਲਾਂ ਬਹੁਤ ਹੁੰਦੀਆਂ ਚਰਿੱਤਰ ਉਪਖਿਆਨ ਦੇ ਬਾਰੇ, ਪਰ ਉਸ ਤੋਂ ਪਹਿਲਾਂ ਦਸਮ ਗ੍ਰੰਥ ਦੇ ਵਿੱਚ ਕਾਲਕਾ ਜੀ ਬਾਰੇ, ਸ਼ਿਵ ਦੇ ਬਾਰੇ, ਇਹ ਮੂਰਤੀ ਦੇ ਨਾਲ ਇਹਨੂੰ ਆਈਡਲਿਜ਼ਮ ਦੇ ਨਾਲ ਇਸ ਦੇ ਜਿਹੜੇ ਵਿਰੋਧੀ ਨੇ ਉਹ ਜੋੜ ਕੇ ਦੇਖਦੇ ਨੇ, ਇੱਥੋਂ ਮੈਂ ਸ਼ੁਰੂ ਕਰਨਾ ਜਿਹੜਾ ਉਹ ਸੰਕੇਤ ਆ ਉਹ ਕੀ ਹੈ। ਹਾਂਜੀ, ਜੇ ਤੁਸੀਂ ਨਹੀਂ ਮਾਈਂਡ ਕਰਦੇ, ਮੈਂ ਪਿਛਲੇ ਸੈਗਮੈਂਟਾਂ 'ਚ ਜੋ ਕੁਝ ਆਪਾਂ ਗੱਲਬਾਤ ਕੀਤੀ ਸੀ ਉਹ 'ਚ ਦੋ ਤਿੰਨ ਕੁ ਹੋਰ ਥੋੜ੍ਹੀ ਚਾਨਣਾ ਜ਼ਰੂਰ ਕਰਨਾ ਵਿਸ਼ਾ ਜ਼ਰੂਰ ਕਰੋ ਜ਼ਰੂਰ ਕਰੋ। ਉਹ ਤੋਂ ਪਹਿਲਾਂ ਇੱਕ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਇੰਡੀਆ ਜਾ ਰਹੇ ਨੇ ਐਤਕੀ ਉਹ ਸਮਾਂ ਕੱਢ ਕੇ ਦਰਬਾਰ ਸਾਹਿਬ ਜ਼ਰੂਰ ਜਾਣ, ਉੱਥੇ ਸਰੋਵਰ ਦੇ ਕਿਨਾਰੇ ਖਲੋ ਜਾਣ ਜਿੱਥੋਂ ਉਹ ਫਰੰਟ ਵਾਲ ਦੇਖ ਸਕਣ ਦਰਬਾਰ ਸਾਹਿਬ ਦੀ, ਜਿਹੜੇ ਪਾਸਿਓਂ ਅਸੀਂ ਐਂਟਰ ਹੁੰਦੇ ਹਾਂ ਘੰਟਾਘਰ ਵਾਲੇ ਪਾਸਿਓਂ। ਹਾਂਜੀ, ਜਿਹੜੇ ਜਦੋਂ ਐਂਟਰ ਹੋਣਾ ਜਿਹੜੇ ਦਰਵਾਜ਼ੇ ਉੱਪਰ ਲੱਗੀ ਹੋਈ ਹੈ। ਹਾਂਜੀ, ਉੱਪਰ ਚਾਰ ਖਿੜਕੀਆਂ ਦਿਖਣਗੀਆਂ, ਜਿਹੜੀ ਮਿਡਲ ਵਾਲੀ ਖਿੜਕੀ ਆ ਉਹਦੇ ਉੱਪਰ ਜਿਹੜਾ ਅੱਧਾ ਚੱਕਰ ਆ ਉਹਦੇ ਵਿੱਚ ਇੱਕ ਤਸਵੀਰ ਲੱਗੀ ਹੋਈ ਆ, ਚਾਹੇ ਤਾਂ ਦੂਰਬੀਨ ਨਾਲ ਲਿਜਾ ਸਕਦੇ ਹੋ ਚਾਹੇ ਸੈੱਲਫੋਨਾਂ ਦੇ ਕੈਮਰੇ ਅੱਜ ਕੱਲ੍ਹ ਕਾਫੀ ਸਟਰੋਂਗ ਨੇ ਉਹਨਾਂ ਦੀ ਵਰਤੋਂ ਕਰ ਸਕਦੇ ਹੋ। ਉਹਦੇ ਉੱਪਰ ਦੇਖਣਗੇ ਕਿ ਇੱਕ ਤਾਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਉੱਕਰੀ ਹੋਈ ਆ ਉਹਨਾਂ ਨੇ, ਇੱਕ ਪਾਸੇ ਭਾਈ ਬਾਲਾ ਜੀ ਨੇ, ਦੂਜੇ ਪਾਸੇ ਭਾਈ ਮਰਦਾਨਾ ਜੀ ਨੇ, ਉਸੇ ਤਰ੍ਹਾਂ ਸੋਨੇ ਦੀ ਝਾਲ ਉੱਪਰ ਚੜ੍ਹੀ ਹੋਈ ਆ। ਸੋ ਇਹ ਇੱਕ ਬਹੁਤ ਵੱਡਾ ਸਬੂਤ ਆ ਭਾਈ ਬਾਲਾ ਜੀ ਦੀ ਹੋਣ ਦਾ। ਅਤੇ ਇਹ ਪੁਰਾਤਨ ਜਿਹੜੀ ਆ ਗੁਰਦੁਆਰੇ ਸੀਗੇ ਉਹਨਾਂ ਦੇ ਉੱਪਰ ਵੀ ਕਈ ਤਸਵੀਰਾਂ ਹੁੰਦੀਆਂ ਸੀ। ਸੋ ਇਹਨੂੰ ਚੀਜ਼ ਨੂੰ ਖਤਮ ਕਰਨ ਲਈ ਅੱਜ ਇਹ ਪ੍ਰਚਾਰ ਹੋ ਰਿਹਾ ਵੀ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਨਹੀਂ ਲਾਉਣੀਆਂ ਚਾਹੀਦੀਆਂ, ਜਦਕਿ ਅਸੀਂ ਆਪਣੀਆਂ ਤਸਵੀਰਾਂ ਖੁੱਲ੍ਹ ਕੇ ਲਾਉਂਦੇ ਹਾਂ। ਹਾਂਜੀ, ਤਸਵੀਰ ਜਿਹੜੀ ਹੁੰਦੀ ਆ ਉਹ ਇੱਕ ਤਾਂ ਗਵਾਹੀ ਵੀ ਭਰ ਜਾਂਦੀ ਹੈ, ਦੂਸਰਾ ਉਹ ਤੁਹਾਨੂੰ ਉਸ ਸਮੇਂ ਦਾ ਜਿਹੜਾ ਇਤਿਹਾਸ ਆ ਉਹ ਦਰਸਾ ਦਿੰਦੀ ਹੈ। ਹਾਂਜੀ, ਇਹ ਤੋਂ ਬਾਅਦ 'ਚ ਜੇ ਅਕਾਲ ਤਖਤ ਸਾਹਿਬ ਜਾਣਗੇ ਉੱਥੇ ਦੇਖਣਗੇ ਕਿ ਸਾਹਮਣੇ ਸ਼ਸਤਰਾਂ ਦਾ ਪ੍ਰਕਾਸ਼ ਹੋਵੇਗਾ, ਸੱਜੇ ਪਾਸੇ ਜੋ ਤਖਤਾਂ ਦੀ ਮਰਿਆਦਾ ਉਸੇ ਤਰ੍ਹਾਂ ਹੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇਗਾ, ਲੇਕਿਨ ਜਿਹੜਾ ਖੱਬਾ ਪਾਸਾ ਆ ਜਿੱਥੇ ਦਸਮ ਗੁਰੂ ਗ੍ਰੰਥ ਸਾਹਿਬ ਜੀ ਹੋਣੇ ਚਾਹੀਦੇ ਨੇ ਉਹ ਫਿਰ ਇੱਕ ਕਿਸਮ ਦਾ ਉਹ ਜਗ੍ਹਾ ਭਰੀ ਹੋਈ ਦਿਖਾਲਣ ਲਈ ਉੱਥੇ ਕੀਰਤਨੀ ਸਿੰਘ ਬਿਠਾ ਦਿੱਤੇ ਜਾਂਦੇ ਨੇ। ਹਾਂਜੀ, ਇਹ ਸਾਨੂੰ ਹੁਣ ਵੀ ਮਤਲਬ ਸਬੂਤ ਅਸੀਂ ਦੇਖ ਸਕਦੇ ਹਾਂ। ਕਿਹੜੇ ਸਨ ਤੱਕ ਪ੍ਰਕਾਸ਼ ਰਹੇ ਜੀ ਉੱਥੇ? ਇਹ 1920 ਤੱਕ ਤਾਂ ਪੱਕੇ ਹੀ ਰਹੇ ਆ ਜੀ। ਹਾਂਜੀ, ਫਿਰ ਮਤਲਬ ਹੋ ਜਾਂਦੇ ਸੀ ਪ੍ਰਕਾਸ਼ ਚੁਕਾ ਦਿੰਦੇ ਸੀ, ਕਿਤੇ ਨਾ ਕਿਤੇ ਇਹ ਸਿਲਸਿਲਾ ਪੰਜਾਬੀ ਸੂਬਾ ਜਦੋਂ ਬਣਦਾ ਉਦੋਂ ਤੋਂ ਪਹਿਲਾਂ ਤੱਕ ਚੱਲਦਾ ਹੀ ਰਹਿੰਦਾ। ਨਿਹੰਗ ਸਿੰਘਾਂ ਤੋਂ ਵੀ ਸੁਣਦੇ 1960 ਵੀ ਕਹਿੰਦੇ ਆ ਉਹ। ਹਾਂਜੀ, ਵੀ ਉਦੋਂ ਵੀ ਪ੍ਰਕਾਸ਼ ਹੋਇਆ। ਸੋ ਇਹ ਸਰਗਰਮੀ ਰਹੀ ਆ ਦੋਵੇਂ ਤਰ੍ਹਾਂ ਵੱਲੋਂ। ਅਤੇ ਇੱਕ ਸਾਨੂੰ ਜੌਨ ਮੈਲਕਮ ਦਾ ਬਹੁਤ ਵਧੀਆ ਸਬੂਤ ਮਿਲਦਾ।
जॉन मैलकम साढ़े तो बहुत प्रभावित होंगे अपनी किताब लिखता वो 1812 च छपदी है जिसका नाम है द स्कैच ऑफ द सिक्स। वो प्रभावित होने का कारण यह कि मरहट्टिया के तकरीबन 19वीं सदी तो पहला पांच अलग अलग ग्रुप बन चुके सी। इन्हां दे जिहड़ा पेशवा हुंदा सी जिहड़ा मुख हुंदा सी उहदे लई इन्हां दे कतल भी होने शुरू हो गए सी। सो 1803 च ईस्ट इंडिया कंपनी मरहट्टिया के दो राज घराणियां नूं हरा के दिल्ली जित लैंदी है। अच्छा जी। जिहड़ा तीसरा घराणा सी होलकर घराणा वह फिर महाराजा जसवंत सिंह होलकर की अगवाई हेठ फिर कोशिश करते ईस्ट इंडिया कंपनियां नाल जंग करन दी। जंग हुंदी आ, तकड़ी जंग हुंदी आ, लेकिन सफलता नहीं मिलती। सो 1805 उह दे विच वो की करते ने फिर चिट्ठिया लिखते हैं होर राजा भी मेरा साथ देवो होलकर होनी होलकर होनी। हाँ जी। तो महाराजा रणजीत सिंह पहला तो हाँ कर देंगे फिर अपना मन बदल लेंगे। सो उन्होंने मनाने जसवंत राव होलकर लाहौर रियासत वाल चाले पा देंगे। ईस्ट इंडिया कंपनी पिछा करती है तो उत्थे जाके महाराजा रणजीत सिंह तीन चोइसा देंगे। एक तो भी या तो साढ़े हवाले करो या तुम इनू रियासत चो बहर कढ़ो नहीं फिर युद्ध करो। हुण महाराजा रणजीत सिंह फिर दो चिट्ठी च फस गए। वो राजियां दी सलाह भी चाहते सन तो हुण राजे जे कट्ठे बह के गल करते हैं तो कोई एक सलाह दे सकदा तो कोई दूजी या कुछ होर तो वह इसे राजे नूं कोई अधिकार नहीं सी भी किसी दूसरे ते आपदा विचार इंप्लीमेंट करे। वह अधिकार सी अकालियां कोले अकाली फूला सिंह होणी उन्होंने फिर सरबत खालसा सद्या। हुण जदों ये राजे गए सारे कट्ठे बैठे दोवें ग्रंथां दी हजूरी च तो इन्हां दे दिमाग घूम गए भी आह की चक्कर हो गया भी इहदा एक दूजे नाल लड़दे आ कई है ना। तो वह फिर उत्थे फिर जो फैसला तो यह हुंदा भी जो फैसला हुंदा उदों बाद च संधियां हो जांदियां महाराजा रणजीत सिंह की संधि हो जाती है तो उधरों जसवंत राव होलकर की भी संधि हो जाती है। हाँ जी। फिर जॉन मैलकम जिहड़ा मोहरी सीगा उहदे विच वो इन्ना क प्रभावित हुंदा कि साडे दोवें ग्रंथ लिया के कलकत्ते लै आउंदा। अच्छा। तो एक निरमे निर्मले सिख तो तर्जमा करवाउंदा तो उन्होंने जाणदा ग्रंथां नूं। वो फिर लिखता भी सिखां दे कहिंदा दो ग्रंथ ने, एक है कहिंदा भी आदि ग्रंथ, दूसरा दसवें पातशाह जू का ग्रंथ। आदि ग्रंथ नूं उह अर्जन देव का ग्रंथ भी लिखता, अर्जन मल का भी, तो पहले कुछ गुरुआं का भी। ये दसवें पातशाह जू का ग्रंथ नूं लिखता ये गुरु गोबिंद सिंह जी का ग्रंथ है। नालों ये भी लिखता भी ये ग्रंथ है जिहड़ा सिखां नूं योधे बनाउंदा। हाँ जी। तो हुण डॉक्टर हरजिंदर सिंह दलगीर वो कह देंदे आ भी जिहड़े दो ग्रंथां दी गल करदा एक तां करतारपुरी बीड सी, दूसरी सी दमदमी बीड जिहदे विच गुरु तेग बहादुर जी की बाणी गुरु साहब ने दर्ज करवाई सी। पर यह कोई सेंस नहीं बनती क्योंकि जिहड़ी गुरु तेग बहादुर जी की बाणी है वह वैरागमई है, ये योधे नहीं बनते। हाँ जी। नहीं वो कोई सेंस नहीं बनती। फिर मैलकम जिहड़ा हैगा आ मैलकम एक्चुअली तर्जमा भी करता गुरु गोबिंद सिंह जी के ग्रंथ का, बचित्र नाटक ग्रंथ शुरू करता है जितों गुरु साहब शुरू करते हैं भी अब मैं अपनी कथा बखानो, वो तो शुरू करके तकरीबन पांच सफ़े उन्हें अपनी किताब के तर्जमे के भरे हुए हैं। हाँ जी। पर उन्होंने पता भी लोगों ने पढ़नी नहीं हैगी भी जो कह दो तो वो मन लेनी है। जी जिहड़ा फिर उस सरबत खालसा डिस्क्राइब करता वो बहुत अहम आ। वो कहिंदा भी अकाली आ जिहड़े जदों कोई वड्डा संकट दसदा ये सरबत खालसा बुलाउंदे आ। कहिंदा कहिंदा फिर सारे राजे इकट्ठे हुंदे आ फिर कहिंदा दोवां ग्रंथां दा प्रकाश हुंदा वो फिर नाम दुआरे फिर लिखदा। फिर वो कहिंदा सारे उत्थे बहिंदे आ ते प्रसाद दी गल करदा होया आखदा कहिंदा एक वड्डा केक जिहड़ा आटा खंड घिओ दा बणिया हुंदा वह लिया के कहिंदा इह उत्थे रखदे आ ढकदे आ। कीर्तन की गल करदा अरदास की गल करदा ते इह तों बाद च कहिंदा फिर सारे जणे केक खांदे आ फिर सलाह करदे आ फिर फैसला जिहड़ा वो कहिंदा अकाली सुणाउंदे आ। कहिंदा फिर वह जिहड़ा फैसला हुंदा वह सारे जणे फिर वह ते सहुं खांदे आ दोवां ग्रंथां दी सारे राजे भी असीं अपने मतभेद त्याग के इस फैसले दे ते पहरा देवांगे। सो इह भी साडे को एक बहुत वड्डा उस समय दा सबूत हो जांदा। हाँ जी। तो एक आपां पिछली बारी पातशाही की गल कीती सीगी। हाँ जी। आदि गुरु ग्रंथ साहिब जी भाई बलवंड सत दी वार आ उहदे विच गुरु अर्जन देव जी पातशाह नूं संबोधन करके वह फरमाउंदे ने कि होवै सिफत खसमदी नूर अरसों कुरसों झट्टी है तुद डिठे सच्चे पातशाह मल जन्म जन्म की कट्टी है। बहुत बार आपां हाँ जी डेली है तकरीबन। हाँ जी। हाँ जी। इह च भी पातशाह शब्द आउंदा। हाँ जी। भाई गुरदास जी गुरु रामदास जी महाराज बाबत फरमाउंदे ने बैठा सोढ़ी पातशाह रामदास सतगुरु कहा। हाँ जी। सो पातशाह शब्द साढ़े लिए ओपरा नहीं हैगा ते साढ़े लिए मतलब पातशाह हो रहा गुरु साहब लिए पातशाह हो रहा असी जदों पातशाही दसवीं कहना
ਅਤੇ ਸਾਡੀ ਮਨ ਦੇ ਵਿੱਚ ਕਲਗੀਧਰ ਪਾਤਸ਼ਾਹੀ ਤਸਵੀਰ ਆਉਣੀ ਹੈ, ਪਹਿਲੀ ਪਾਤਸ਼ਾਹੀ ਵੇਲੇ ਗੁਰੂ ਨਾਨਕ ਦੀ ਵੀ ਤਸਵੀਰ ਆਉਣੀ ਹੈ। ਅਤੇ ਗੁਰੂ ਸਾਹਿਬਾਨ ਦੀ ਪਾਤਸ਼ਾਹੀ ਉਹ ਜਿਹੜੀ ਦਸ ਹੈ, ਜਿਹੜੀ ਦਸਾਂ ਦਿਸ਼ਾਵਾਂ 'ਚ ਫੈਲੀ ਹੋਈ ਹੈ, ਉਹ ਹੈ ਪਰਮਾਤਮਾ ਦੀ ਉਹ ਸ਼ਕਤੀ। ਇਹ ਹੋਰਾਂ ਚੀਜ਼ਾਂ 'ਚ ਵੀ ਸਾਨੂੰ ਡਿਫਰੈਂਸ ਦਿਖਦਾ। ਸੋ ਇਹ ਮਤਲਬ ਪਾਤਸ਼ਾਹੀ ਜਿਹੜੀ ਚੀਜ਼ ਹੈਗੀ ਹੈ। ਫਿਰ ਅਸੀਂ ਗੱਲ ਕੀਤੀ ਸੀਗੀ ਵੀ ਜੇ ਗ੍ਰੰਥ ਨਾ ਵੀ ਹੋਊ ਤਾਂ ਕੀ ਫਰਕ ਪੈਂਦਾ ਜਾਂ ਵਿੱਕੀ, ਉਹਦੇ ਵਿੱਚ ਆਪਾਂ ਗੁਰੂ ਘਰ ਦਾ ਦ੍ਰਿਸ਼ ਆਪਣੇ ਦਿਮਾਗ 'ਚ ਜੇ ਲਿਆਈਏ ਤਾਂ ਜਦ ਵੀ ਕੋਈ ਪ੍ਰਧਾਨ ਸਾਹਿਬ ਜਾਂ ਸਕੱਤਰ ਸਾਹਿਬ ਕੋਈ ਵੀ ਮਾਈਕ 'ਤੇ ਜਾਂਦੇ ਆ, ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਆ। ਅਤੇ ਉਹ ਜੇ ਅਸੀਂ ਗ੍ਰੰਥ ਛੱਡਦੇ ਹਾਂ ਫਿਰ ਉਹ ਫਤਿਹ ਵੀ ਸਾਡੇ ਕੋਲ ਜਾਂਦੀ ਰਹੂ। ਨਿਤਨੇਮ ਦੀ ਬਾਣੀ ਤਾਂ ਆਪਾਂ ਗੱਲ ਕੀਤੀ ਸੀ, ਅਰਦਾਸ ਕਰਨੀ ਹੈ ਉਹ ਵੀ ਇਹਦੇ ਵਿੱਚੋਂ ਆਊਗੀ। ਹਾਂਜੀ, ਫਿਰ ਅਸੀਂ ਜਿਹੜਾ ਖਾਲਸਾ ਸਿਰਜਣਾ ਦਿਵਸ ਮਨਾਉਂਦੇ ਹਾਂ ਉਹ ਵੀ ਮਨਾਉਣ ਜੋਗੇ ਨਹੀਂ ਰਹਿਣਾ। ਹਾਂਜੀ, ਫਿਰ ਜਿਹੜੀਆਂ ਖਾਲਸੇ ਨੇ ਮੱਲਾਂ ਮਾਰੀਆਂ, ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਬਈ ਦਿੱਲੀ ਜਿੱਤੀ ਅਸੀਂ, ਉਹ ਖਾਲਸੇ ਨੇ ਜਿੱਤੀ ਹੋਈ ਆ, ਜਿਹੜੇ ਦੋਵਾਂ ਗ੍ਰੰਥਾਂ ਨੂੰ ਸਮਰਪਣ ਸੀਗੇ। ਹਾਂਜੀ, ਉਹ ਇਹ ਸਾਰਾ ਕੁਛ ਫਿਰ ਸਾਨੂੰ ਐਕਚੁਅਲੀ ਛੱਡਣਾ ਪਊ। ਪਰ ਕਈ ਵਾਰੀ ਕੀ ਦੇਖਦੇ ਹਾਂ ਬਈ ਜਿਹੜੇ ਵਿਰੋਧੀ ਆ, ਇੱਕ ਪਾਸੇ ਵਿਰੋਧ ਕਰੀ ਜਾਂਦੇ, ਦੂਸਰੇ ਪਾਸੇ ਵਿੱਚੋਂ ਪੰਗਤੀਆਂ ਵਰਤੀ ਜਾਂਦੇ। ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਣ ਵੋ, ਉਹ ਇਹ ਗ੍ਰੰਥ 'ਚੋਂ ਮਿਲੂ ਸਾਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਗ੍ਰੰਥ 'ਚੋਂ। ਅਤੇ ਇਸੇ ਤਰ੍ਹਾਂ ਆਪਣੇ ਜੱਬੇ ਬਾਣ ਲੱਗਿਓ ਤੱਬੇ ਰੋਸ ਜਾਗਿਓ, ਇਹ ਵੀ ਇਹਦੇ ਵਿੱਚੋਂ ਆਉਂਦੀ ਹੈ। ਸੋ ਇਹ ਸਾਡਾ ਇੱਕ ਹਿੱਸਾ ਆ, ਇਹ ਤੋਂ ਬਿਨਾਂ ਅਸੀਂ ਅਧੂਰੇ ਹਾਂ। ਅਤੇ ਦਸ ਜੋਤ ਜਿਹੜੀਆਂ ਅਲੱਗ ਅਲੱਗ ਨਹੀਂ ਹੈਗੀਆਂ, ਇੱਕ ਜੋਤ ਸਾਨੂੰ ਪਹਿਚਾਨਣੀ ਪਊਗੀ। ਹਾਂਜੀ, ਸੋ ਇਹ ਦੋ ਕੁ ਚੀਜ਼ਾਂ। ਇੱਕ ਜੇ ਅਸੀਂ ਹੁਣ ਦੇਖੀਏ ਗੁਰੂ ਸਾਹਿਬ ਦੇ ਗ੍ਰੰਥ ਬਾਰੇ ਜਦੋਂ ਗੱਲ ਕਰਦੇ ਹਾਂ, ਪਿਛਲੀ ਵਾਰ ਜੋ ਮੈਂ ਗੱਲ ਕੀਤੀ ਸੀ ਉਹ ਜਿਹੜਾ ਛਾਪੇ ਵਾਲਾ ਸਰੂਪ ਆ ਉਹਦੀ ਗੱਲ ਕੀਤੀ ਸੀ। ਜਿਹੜੇ ਹੱਥ ਲਿਖਤ ਸਰੂਪ ਨੇ ਉਹਨਾਂ ਦੇ ਵਿੱਚ ਬਾਣੀਆਂ ਕੁਝ ਹੋਰ ਹੈਗੀਆਂ ਨੇ, ਹੋਰ ਵੀ ਬਾਣੀਆਂ ਨੇ ਇਹ ਤੋਂ ਇਲਾਵਾ। ਉਹਦਾ ਰੀਜ਼ਨ ਆ, ਰੀਜ਼ਨ ਇਹ ਬਈ ਜਦੋਂ ਪ੍ਰਿੰਟਿੰਗ ਪ੍ਰੈਸਾਂ ਦੇ ਸਾਡੇ 'ਤੇ ਹਮਲੇ ਸ਼ੁਰੂ ਹੋਏ ਇੱਕ ਤਰੀਕੇ ਨਾਲ, ਤਾਂ ਉਦੋਂ ਪ੍ਰਿੰਟ ਇੱਕ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਗ੍ਰੰਥ ਛਪਿਆ ਉਹ 'ਚ ਪੰਗਤੀਆਂ ਗਲਤ ਛਪ ਗਈਆਂ। ਅਤੇ ਪੰਡਿਤ ਭਗਵਾਨ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਫਿਰ ਇਹਦਾ ਮੁੱਦਾ ਉਠਾਇਆ, ਕਹਿੰਦੇ ਵੀ ਹੁਣੇ ਇਹ ਕੰਮ ਠੱਪ ਕਰੋ, ਨਹੀਂ ਕਹਿੰਦੇ ਵੀ ਪ੍ਰੋਬਲਮ ਵੱਡੀ ਪੈ ਜੂਗੀ। ਫਿਰ ਉਹਨਾਂ ਨੇ ਇੱਕ ਕਮੇਟੀ ਬਣਾਈ, ਸੋਧ ਕਮੇਟੀ 1895 'ਚ। ਉਹਨਾਂ ਨੇ ਅੰਮ੍ਰਿਤਸਰ ਦੇ ਆਸ ਪਾਸ ਜਿਹੜੇ 32 ਸਰੂਪ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਗ੍ਰੰਥ ਦੇ, ਉਹ ਇਕੱਤਰ ਕੀਤੇ, ਸਾਰੇ ਨਹੀਂ ਕੀਤੇ ਪਰ ਕੇਵਲ ਅੰਮ੍ਰਿਤਸਰ ਦੇ ਆਸ ਪਾਸ ਦੁਆਲਿਓ। ਅਤੇ ਉਹਨਾਂ ਨੇ ਵੇਰਵਾ ਵੀ ਦਿੱਤਾ ਆਪਦੀ ਰਿਪੋਰਟ 'ਚ ਵੀ ਆਹ ਸਰੂਪ ਇੱਥੇ ਸੀਗਾ, ਆਹ ਸਰੂਪ ਇੱਥੇ ਸੀ, ਇਸ ਗੁਰਦੁਆਰੇ ਸੀਗਾ। ਉਹਨਾਂ ਨੇ ਜੀਂਦ ਵਾਲੀ ਫਿਰ ਇੱਕ ਸਰੂਪ ਜੀਂਦ ਤੋਂ ਮੰਗਵਾਇਆ। ਜੀਂਦ ਦੇ ਰਾਜੇ ਨੇ ਤਕਰੀਬਨ 100 ਸਾਲ ਤੋਂ ਵੀ ਵੱਧ ਪਹਿਲਾਂ 8 ਸਰੂਪ ਇਕੱਠੇ ਕਰਕੇ ਉਹ ਬਾਣੀ ਮਤਲਬ ਦੇਖ ਲਈ ਸੀ, ਕਿਉਂਕਿ ਜਿਹੜੇ ਹੱਥ ਲਿਖਤ ਸਰੂਪ ਹੁੰਦੇ ਆ ਇਹਨਾਂ 'ਚ ਗਲਤੀਆਂ ਲੱਗ ਜਾਂਦੀਆਂ ਕਾਫੀ। ਸੋ ਸੋਧ ਕਮੇਟੀ ਨੇ ਫਿਰ ਜਿਹੜੀਆਂ ਉਹ ਜੀਂਦ ਵਾਲੇ ਸਰੂਪ 'ਚ ਬਾਣੀਆਂ ਸੀਗੀਆਂ ਉਹੀ ਤਕਰੀਬਨ ਫਿਰ ਰੱਖੀਆਂ, ਬਾਕੀ ਉਹਨਾਂ ਨੇ ਛਾਪੇ ਦੇ ਸਰੂਪ 'ਚ ਪਾਈਆਂ ਨਹੀਂ। ਅਤੇ ਆਪਦੀ ਰਿਪੋਰਟ ਵੀ ਜਦੋਂ ਉਹਨਾਂ ਨੇ ਦਿੱਤੀ, ਕਲੀਅਰ ਲਿਖਿਆ ਵੀ ਗੁਰੂ ਸਾਹਿਬ ਦੀ ਬਾਣੀ ਹੈ ਸਾਰੀ ਦੀ ਸਾਰੀ, ਗੁਰੂ ਸਾਹਿਬ ਵੀ ਕੋਈ ਸ਼ੰਕ ਨਹੀਂ, ਉਹਦੇ 'ਚ ਸ਼ੰਕਾ ਪੈਣੀ ਸ਼ੁਰੂ ਹੋ ਗਈ ਸੀ। ਹੁਣ ਇਹਦੇ ਵਿੱਚ ਮਹਾਨਤਾ ਗੁਰੂ ਸਾਹਿਬ ਦੀ ਬਾਣੀ ਦੀ ਇੰਨੀ ਕੁ ਹੈਗੀ ਆ ਵੀ ਸੰਤ ਸਿੰਘ ਮਸਕੀਨ ਜੀ ਜਾਂਦੇ ਨੇ, ਕਲਕੱਤੇ ਜਾਂਦੇ ਨੇ, ਉੱਥੇ ਰਵਿੰਦਰਨਾਥ ਟੈਗੋਰ ਦੇ ਆਸ਼ਰਮ 'ਚ ਚਲੇ ਜਾਂਦੇ ਨੇ। ਅਤੇ ਉਦੋਂ ਰਵਿੰਦਰਨਾਥ ਟੈਗੋਰ ਸਾਹਿਬ ਤਾਂ ਚਲੋ ਚਲਾਣਾ ਕਰ ਗਏ ਸੀਗੇ, ਅਤੇ ਉੱਥੇ ਦੇਖਦੇ ਨੇ ਕਿ ਬਲੈਕ ਬੋਰਡ 'ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਹੈ ਇੱਕ ਬੰਦ ਲਿਖਿਆ ਹੋਇਆ। ਤਾਂ ਫਿਰ ਪੁੱਛਦੇ ਨੇ, ਕਹਿੰਦੇ ਵੀ ਤੁਸੀਂ ਇੱਥੇ ਸਿੱਖੀ ਸਿਖਾਲਦੇ ਹੋ? ਉਹ ਕਹਿੰਦੇ ਨਹੀਂ, ਕਹਿੰਦੇ ਵੀ ਬਾਣੀ ਤਾਂ ਗੁਰੂ ਗੋਬਿੰਦ ਸਿੰਘ ਜੀ ਹੈ। ਉਹ ਕਹਿੰਦੇ ਵੀ ਜਿਹੜੀ ਸਾਨੂੰ ਜਿਸ ਤਰੀਕੇ ਨਾਲ ਸ਼ਬਦਾਂ ਨਾਲ ਗੁਰੂ ਗੋਬਿੰਦ ਸਿੰਘ ਜੀ ਖੇਡਦੇ ਨੇ, ਜਿਹੜੇ ਇਹ ਤਰੀਕੇ ਨਾਲ ਉਹ ਸ਼ਬਦ ਵਰਤਦੇ ਨੇ, ਉਹ ਸਾਨੂੰ ਕਿਤੇ ਹੋਰ ਉਦਾਹਰਣ ਹੀ ਨਹੀਂ ਮਿਲਦੀ ਉਹਦੀ। ਹੁਣ ਉਹ ਜਿਹੜਾ ਸ਼ਬਦ ਸੀਗਾ ਉਹ ਜਿਹੜਾ ਬੰਦ ਲਿਖਿਆ ਸੀ ਉਹਦੀ ਜਿਹੜੀ ਪਹਿਲੀ ਪੰਗਤੀ ਆਊਗੀ ਉਹ ਸੀ ਪ੍ਰਭ ਜੀ ਤੋਂ ਕੋ ਲਾਜ ਹਮਾਰੀ। ਪਹਿਲੀ ਪੰਗਤੀ 'ਚ ਜ਼ਿਆਦਾ ਅੱਖਰ ਜਿਹੜੇ ਸ਼ਬਦ ਆ ਨੰਨੇ ਅੱਖਰ ਨਾਲ ਸ਼ੁਰੂ ਹੁੰਦੇ ਆ, ਦੂਜੀ ਦੇ ਪੱਪੇ ਨਾਲ, ਤੀਜੀ ਦੇ ਸਾਰੇ ਸ਼ਬਦ ਮੰਮੇ ਅੱਖਰ ਨਾਲ ਸ਼ੁਰੂ ਹੁੰਦੇ ਆ। ਉਹ ਪ੍ਰਭ ਜੀ ਤੋਂ ਕੋ ਲਾਜ ਹਮਾਰੀ, ਨੀਲਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ, ਪਰਮ ਪੁਰਖ ਪਰਮੇਸ਼ਰ ਸਵਾਮੀ ਪਾਵਨ ਪਾਉਣ ਹਾਰੀ, ਮਾਧਵ ਮਹਾਜੋਤ ਮਦ ਵਰਦਨ ਮਾਨ ਮੁਕੰਦ ਮੁਰਾਰੀ। ਵਾਹ, ਹੁਣ ਇਹ ਚੀਜ਼ਾਂ ਤੁਹਾਨੂੰ ਥਰੂ ਆਊਟ ਗ੍ਰੰਥ ਮਿਲਦੀ ਹੈ। ਕਿੱਥੇ ਕਿਹੜੀ ਬਾਣੀ 'ਚ ਹੈ ਜੀ? ਇਹ ਸ਼ਬਦਾਂ ਦੇ ਵਿੱਚ ਹੈ। ਹਾਂਜੀ, ਅਤੇ ਫਿਰ ਜ਼ਫਰਨਾਮਾ ਬਾਣੀ ਦੇ ਵਿੱਚ ਪਹਿਲੀ ਪੰਗਤੀ ਕੱਕੇ ਨਾਲ ਸਾਰੇ ਸ਼ਬਦ, ਦੂਜੀ ਦੇ ਰਾਰੇ ਨਾਲ ਕਮਾਲੇ ਕਰਾਮਾਤ ਕਾਇਮ ਕਰੀਮ ਰਜ਼ਾ ਬਖਸ਼ ਰਾਜਕ ਰਿਹਾਕ ਨਰਹੀਮ। ਹਾਂਜੀ, ਇਹ ਚੀਜ਼ਾਂ ਤੁਹਾਨੂੰ ਮਿਲਦੀਆਂ ਈਵਨ ਚੰਡੀ ਚਰਿੱਤਰਾਂ 'ਚ ਵੀ, ਪਹਿਲੇ ਕੱਕੇ ਨਾਲ ਦੂਜੇ ਤੱਤੇ ਨਾਲ, ਕਾਗੜ ਦੰਗ ਕਾਤੀ ਕਟਾਰੀ ਕੜਾਕੰਗ, ਤਾਗੜ ਦੰਗ ਦੀਰਨ ਤੁਪਕੰਗ ਤੜਾਕੰਗ। ਸੋ ਇਹ ਕਿਸੇ ਵੀ ਲੇਖਕ ਨੂੰ ਮਤਲਬ ਖਿੱਚਦੀਆਂ ਨੇ, ਜਿਹਦੇ 'ਚ ਕੋਈ ਕਵਿਤਾ ਦਾ ਗੁਣ ਹੈ। ਹਾਂਜੀ, ਸ਼ਿਵ ਕੁਮਾਰ ਬਟਾਲਵੀ ਆ, ਹੁਣ ਉਹਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਂਦਾ। ਇੱਕ ਮੁਜ਼ਾਹਰੇ ਤੋਂ ਬਾਅਦ 'ਚ ਉਹਨੂੰ ਕਹਿੰਦੇ ਵੀ ਜਿਹੜਾ ਅਗਲਾ ਵਾਰੀ ਇਕੱਠੇ ਹੋਣਾ, ਦੋ ਕੁ ਮਹੀਨਿਆਂ ਸ਼ਾਇਦ ਸਮਾਂ ਸੀ ਵਿਚਾਲੇ,
ਵੀ ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬ 'ਤੇ ਕੁਛ ਬੋਲਣਾ। ਔਰ ਸ਼ਿਵ ਕੁਮਾਰ ਬਟਾਲਵੀ ਆਉਂਦਾ ਆਪਦੀ ਕਵਿਤਾ ਲਿਖ ਕੇ ਲਿਆਉਂਦਾ ਅਤੇ ਪੜ੍ਹਦਾ, ਪਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਨਹੀਂ ਲੈਂਦਾ ਉਹ। ਇਹਨੂੰ ਮਹਾਨ ਸ਼ਾਇਰੀ ਕਹਿੰਦੇ ਆ, ਵੀ ਇਸ਼ਾਰੇ ਜਿਹੜੇ ਮਹਾਨ ਸ਼ਾਇਰ ਹੁੰਦੇ ਇਸ਼ਾਰੇ ਪਾ ਜਾਂਦੇ ਆ। ਹਾਂਜੀ, ਜਿਸ ਭਾਈ ਗੁਰਦਾਸ ਜੀ ਆਪਣੇ ਕਵਿਤਾ 'ਚ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਾ ਜ਼ਿਕਰ ਨਹੀਂ ਕਰਦੇ, ਲੇਕਿਨ ਕੱਤਕ ਦੀ ਪੂਰਨਮਾਸ਼ੀ ਦੀ ਬਹੁਤ ਉਸਤਤ ਕਰਦੇ ਆ। ਕਾਰਤਿਕ ਮਾਰ ਉੱਤ ਸਰਦ ਪੂਰਨਮਾਸ਼ੀ, ਆਠ ਜਾਮ ਸਾਠ ਘੜੀ ਘੜੀ ਅੱਜ ਤੇਰੀ ਵਾਰੀ ਹੈ, ਮਤਲਬ ਅੱਜ ਪ੍ਰਭੂ ਨੂੰ ਮਿਲਣ ਦੀ ਤੇਰੀ ਵਾਰੀ ਹੈ, ਗਾਂ ਪਹਿਰਾਂ ਦਾ ਮਤਲਬ ਸਿਫਤ ਆਉਂਦੀ ਹੈ, ਹੈ ਨਾ। ਤਾਂ ਸ਼ਿਵ ਕੁਮਾਰ ਫਿਰ ਲਿਖਦਾ, ਕਹਿੰਦਾ, ਮੈਂ ਕਿਸ ਹੰਝੂ ਦਾ ਦੀਵਾ ਬਾਲ ਕੇ ਤੇਰੀ ਆਰਤੀ ਗਾਵਾਂ, ਮੈਂ ਕਿਹੜੇ ਸ਼ਬਦ ਦੇ ਬੂਹੇ 'ਤੇ ਮੰਗਣ ਗੀਤ ਅੱਜ ਜਾਵਾਂ, ਜੋ ਤੈਨੂੰ ਕਰਨ ਲਈ ਭੇਟਾ ਮੈਂ ਤੇਰੇ ਦੁਆਰੇ 'ਤੇ ਆਵਾਂ। ਉਹ ਕਹਿੰਦਾ, ਮੇਰਾ ਕੋਈ ਗੀਤ ਐਸਾ ਨਹੀਂ ਜੋ ਤੇਰੇ ਮੇਚ ਆ ਜਾਵੇ, ਭਰੇ ਬਾਜ਼ਾਰ ਜਾ ਜੋ ਆਪਣਾ ਸਿਰ ਕਟਾ ਆਵੇ। ਹੁਣ ਇਹ ਗੁਰੂ ਤੇਗ ਬਹਾਦਰ ਜੀ ਵੱਲ ਇਸ਼ਾਰਾ, ਜੋ ਆਪਣੇ ਸੋਲ ਛਿੰਦੇ ਬੋਲ ਨੀਹਾਂ ਵਿੱਚ ਚਣਾ ਆਵੇ, ਜੋ ਲੁੱਟ ਜਾਵੇ ਅਤੇ ਮੁੜ ਵੀ ਯਾਰੜੇ ਦੇ ਸੱਥਰੀ ਗਾਵੇ। ਸੋ ਇਹ ਇਸ਼ਾਰੇ ਹੁੰਦੇ ਆ ਜਿਹੜੇ ਜਿਹਨੂੰ ਪਤਾ ਆ ਉਹਨੇ ਪਿੱਕ ਕਰ ਲੈਣੇ ਹੁੰਦੇ ਆ। ਹਾਂਜੀ, ਪਰ ਹੁਣ ਇਹਦਾ ਇਹ ਆਮ ਪ੍ਰਚਲਿਤ ਆ ਵੀ ਸ਼ਿਵ ਨੇ ਆਹ ਪੜ੍ਹੀ ਸੀ, ਪਰ ਹੋਰ ਵੀ ਚੀਜ਼ਾਂ ਹੈਗੀਆਂ ਜਿਹੜੇ ਸ਼ਿਵ ਫਿਰ ਇਹ ਨਹੀਂ ਵੀ ਵੈਸੇ ਹੀ ਉਹ ਲਿਖ ਗਿਆ, ਉਹ ਗੁਰੂ ਸਾਹਿਬ ਦੇ ਗ੍ਰੰਥ 'ਚ ਜਾਂਦਾ। ਫਿਰ ਉਹਦਾ ਐਕਚੁਲੀ ਕੁਝ ਬਹੁਤ ਕਿੰਨਾ ਪਾਠ ਕਰਦਾ ਇਹਦਾ ਮੈਨੂੰ ਨਹੀਂ ਪਤਾ, ਪਰ ਉਹਦੀਆਂ ਕਿਤਾਬਾਂ 'ਚੋਂ ਲੱਭ ਲੈਂਦੇ ਹੋ ਤੁਸੀਂ। ਜਦੋਂ ਪਹਿਲਾਂ ਪਾਠ ਕਰਦਾ ਉਹ ਗੁਰੂ ਸਾਹਿਬ ਦੇ ਗ੍ਰੰਥ ਦਾ, ਉਹ ਦੀਵਾਨਾ ਹੋ ਜਾਂਦਾ ਗੁਰੂ ਸਾਹਿਬ ਦੀ ਬਾਣੀ ਦਾ, ਉਹਨਾਂ ਦੀ ਰਚਨਾ ਦਾ, ਕਲਮ ਦਾ, ਹੈ ਨਾ। ਅਤੇ ਝੁੱਕ ਜਾਂਦਾ ਉਹਨਾਂ ਦੀ ਲਿਖਤ ਅੱਗੇ, ਉਹ ਤਾਂ ਕਵਿਤਾ ਦਾ ਨਾਮ ਵੀ ਝੁੱਕਿਆ ਸੀ ਇਸ ਲਿਖਦਾ ਉਹ। ਫਿਰ ਉਹ ਵੀ ਸ਼ੁਰੂ ਇੱਥੋਂ ਕਰਦਾ, ਕਹਿੰਦਾ, ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ, ਜਿਸ ਦਿਨ ਮਤਲਬ ਉਹਨੇ ਪਾਠ ਕੀਤਾ। ਕਹਿੰਦਾ, ਸਫਿਆਂ ਦੇ ਸ਼ਹਿਰ, ਹੁਣ ਗ੍ਰੰਥ ਨਹੀਂ ਉਹ ਲਿਖਦਾ, ਸਫਿਆਂ ਦਾ ਸ਼ਹਿਰ ਲਿਖਦਾ, ਸਫਿਆਂ ਦੇ ਸ਼ਹਿਰ ਸੱਤਰਾਂ ਦੀਆਂ ਅਣਗਿਣਤ ਸੜਕਾਂ ਸਨ, ਅਤੇ ਸੜਕਾਂ 'ਤੇ ਤੇਰੇ ਸ਼ਬਦਾਂ ਦੀ ਵਗਦੀ ਭੀੜ ਸੰਘਣੀ ਸੀ, ਅਤੇ ਨੰਗੀ ਅੱਖ ਬਿਨ ਝਿਮਣੀ ਦੇ ਮੈਂ ਉਹ ਭੀੜ ਲੰਘਣੀ ਸੀ, ਅਤੇ ਤੈਨੂੰ ਮਿਲ ਕੇ ਗੀਤਾਂ ਵਾਸਤੇ ਇੱਕ ਚਿਣਗ ਮੰਗਣੀ ਸੀ। ਸੋ ਇਹਦੇ ਵਿੱਚ ਗਾਂਹ ਜਾ ਕੇ ਉਹ ਇਹ ਵੀ ਲਿਖਦਾ ਵੀ ਜੰਗਾਂ ਯੁੱਧਾਂ ਦੀ ਗੱਲ ਕਰਦਾ, ਵੀ ਮੈਂ ਡਰਿਆ ਇਹਨਾਂ ਸ਼ਬਦਾਂ ਤੋਂ, ਅਮਨ ਸ਼ਬਦਾਂ ਦਾ ਹੱਥ ਫੜਿਆ। ਗੁਰੂ ਸਾਹਿਬ ਨੂੰ ਫਿਰ ਉਹ ਲਿਖਦਾ ਕਲਮ ਦੇ ਬਾਰੇ, ਕਹਿੰਦਾ ਵੀ ਤੇਰੇ ਹੱਥ ਵਿੱਚ ਫੜਿਆ ਹੋਇਆ ਸੂਰਜ ਦਾ ਟੋਟਾ ਸੀ, ਅਤੇ ਉਹ ਆਪਦੀ ਕਵਿਤਾ ਵੀ ਫਿਰ ਕਹਿੰਦਾ ਵੀ ਤੂੰ ਆਪਦਾ ਉਹ ਟੋਟਾ ਜਿਹੜਾ ਉਹ ਮੈਨੂੰ ਫੜਾ ਤਾ, ਅਤੇ ਮੇਰੀ ਕਵਿਤਾ ਜਿਹੜੀ ਉਹਨੂੰ ਖੁਦ ਖੁਸ਼ੀ ਕਰਨ ਨੂੰ ਬਚਾ ਲਿੱਤਾ। ਅਤੇ ਇਹ ਅੱਗੇ ਫਿਰ ਉਹ ਹੋਰ ਲਿਖਦਾ, ਉਹ ਦੋਵਾਂ ਗ੍ਰੰਥਾਂ ਤੋਂ ਇਸ਼ਾਰਾ ਸ਼ੁਰੂ ਕਰਦਾ, ਅਤੇ ਸਾਡੇ ਜਿਹੜੇ ਗੁਰੂ ਸਾਹਿਬ ਦੀ ਮਤਲਬ ਸ਼ਬਦ ਤੋਂ ਸ਼ੁਰੂ ਹੁੰਦਾ, ਸ਼ਬਦ ਨੂੰ ਗੀਤ ਕਹਿੰਦਾ, ਤਲਵਾਰ ਤੱਕ ਦਾ ਸਫ਼ਰ ਆ, ਉਹ ਵੀ ਗੱਲ ਕਰਦਾ, ਅਤੇ 10 ਗੁਰੂ ਸਾਹਿਬਾਂ ਨੂੰ 10 ਜਨਮ ਲਿਖਦਾ, ਅਤੇ ਸਫ਼ਰ ਹੀ ਉਹਦਾ ਨਾਮ ਕਵਿਤਾ ਦਾ ਲਿਖਦਾ। ਅਤੇ ਉਹਦੇ ਵਿੱਚ ਉਹ ਸ਼ੁਰੂ ਕਰਦਾ, ਹੁਣੇ ਸਰਗੀ ਦੀ ਵਾਹ ਨੇ ਪੰਛੀਆਂ ਦਾ ਬੋਲ ਪੀਤਾ ਹੈ, ਅਤੇ ਜਾਗੀ ਬੀੜ ਨੇ ਤੇਰੇ ਨਾਮ ਦਾ ਇੱਕ ਵਾਕ ਲੀਤਾ ਹੈ, ਮੈਂ ਅੱਜ ਤੇਰੇ ਗੀਤ ਤੋਂ ਤਲਵਾਰ ਤੱਕ ਦਾ ਸਫ਼ਰ ਕੀਤਾ ਹੈ, ਮੈਨੂੰ ਤੇਰੇ ਗੀਤ ਤੋਂ ਤਲਵਾਰ ਤੱਕ ਦਾ ਸਫ਼ਰ ਕਰਦੇ ਨੂੰ ਅਜਿਬ ਜਿਹੀ ਸ਼ਰਮ ਆਈ ਹੈ, ਅਜਿਬ ਜਿਹੀ ਨਮੋਸ਼ੀ ਆਈ ਹੈ, ਇਸ ਤਰ੍ਹਾਂ ਮੇਰੇ ਹੁਣ ਦਿਮਾਗ 'ਚ ਨਹੀਂ। ਹਾਂਜੀ, ਗਾਂਹ ਉਹ ਲਿਖਦਾ, ਤੈਨੂੰ ਤੇਰੇ ਗੀਤ ਤੋਂ ਤਲਵਾਰ ਤੱਕ ਦਾ ਸਫ਼ਰ ਕਰਦੇ ਨੂੰ ਪੂਰੇ 10 ਜਨਮ ਲੱਗੇ ਸੀ, ਮੈਨੂੰ ਇੱਕ ਪਲ ਹੀ ਲੱਗਾ, ਇਹੋ ਸੁਲਗ ਦਾ ਪਲ ਮੈਨੂੰ ਮੇਰੀ ਉਮਰ ਲੱਗਾ ਹੈ। ਸੋ ਇਹ ਦੀਵਾਨਾ ਹੈ, ਮਤਲਬ ਕੋਈ ਵੀ ਕਿਸੇ 'ਚ ਗੁਣ ਹੈਗਾ ਗੁਰੂ ਸਾਹਿਬ ਦੀ ਕਵਿਤਾ ਦਾ ਦੀਵਾਨਾ ਹੋਊਗਾ। ਅਤੇ ਸਰੂਪ ਸਾਡੇ ਕੋਲ ਜਿਹੜੇ ਪੁਰਾਣੇ ਸਮੇਂ ਭਾਈ ਮਨੀ ਸਿੰਘ ਦੇ ਸਮੇਂ ਸਿੱਖਾਂ ਨੇ ਦੋਵੇਂ ਗ੍ਰੰਥਾਂ ਨੂੰ ਇੱਕ ਸਰੂਪ 'ਚ ਦਰਜ ਕਰ ਲਿਆ ਸੀ, ਜਿਨ੍ਹਾਂ 'ਚੋਂ ਅੱਜ ਵੀ ਹੈਗੇ ਆ। ਭਾਈ ਮਨੀ ਸਿੰਘ ਦਾ ਜਿਹੜਾ ਸਰੂਪ ਆ, ਉਹਦੇ ਵਿੱਚ ਉਹਨਾਂ ਨੇ ਤਰਤੀਬ ਅਲੱਗ ਕਰਤੀ, ਰਾਗਾਂ 'ਤੇ ਨਹੀਂ ਰੱਖੀ। ਉਹ ਰਾਗਾਂ ਦੀ ਤਰਤੀਬ ਇਹ ਆ, ਆਦਿ ਗੁਰੂ ਗ੍ਰੰਥ ਸਾਹਿਬ ਜੀ ਜਦ ਕੋਈ ਵੀ ਨਵਾਂ ਰਾਗ ਸ਼ੁਰੂ ਹੋਣਾ, ਤਾਂ ਜਿਹੜੇ ਵੀ ਗੁਰੂ ਦੀ ਬਾਣੀ ਉਹ 'ਚ ਪਹਿਲਾਂ ਉਚਾਰੀ ਹੋਈ ਆ, ਜੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਉਚਾਰੀ ਤਾਂ ਗੁਰੂ ਨਾਨਕ ਦੇਵ ਜੀ ਦੀ ਪਹਿਲਾਂ ਬਾਣੀ ਦਰਜ ਹੋਊ, ਜੇ ਗੁਰੂ ਨਾਨਕ ਦੇਵ ਜੀ ਨਹੀਂ ਬਾਣੀ ਹੈਗੀ ਉਹ ਰਾਗ 'ਚ, ਤੀਜੇ ਪਾਤਸ਼ਾਹ ਦੀ ਤਾਂ ਤੀਜੇ ਪਾਤਸ਼ਾਹ ਦੀ ਹੋਊ, ਫਿਰ ਅਗਲੇ ਪਾਤਸ਼ਾਹ ਦੀ, ਫਿਰ ਭਗਤਾਂ ਦੀ ਹੋਊਗੀ। ਹੁਣ ਭਾਈ ਮਨੀ ਸਿੰਘ ਦੀ ਤਰਤੀਬ ਤੋਂ ਤੁਸੀਂ ਸਮਝ ਲੈਂਦੇ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਜ਼ਿਆਦਾ ਤੌਰ 'ਤੇ ਛੰਦਾਂ ਵਿੱਚ ਆ, ਰਾਗਾਂ ਵਿੱਚ ਥੋੜ੍ਹੀ ਆ। ਹੁਣ ਉਹ ਜੇ ਉਹ ਮਤਲਬ ਤਰਤੀਬ ਰਾਗਾਂ ਵਾਲੀ ਰੱਖਦੇ ਆ, ਤਾਂ ਉਹਨਾਂ ਨੂੰ ਜਿਹੜੀ ਬਾਣੀ ਆ ਗੁਰੂ ਤੇਗ ਬਹਾਦਰ ਜੀ ਤੋਂ ਬਾਅਦ 'ਚ ਦਰਜ ਕਰਨੀ ਪਊ ਹਰੇਕ ਰਾਗ 'ਚ। ਸੋ ਉਹ ਚਾਹੁੰਦੇ ਸੀਗੇ ਵੀ ਗੁਰੂ ਸਾਹਿਬ ਦੀ ਬਾਣੀ ਪਹਿਲਾਂ ਦਰਜ ਹੋ, ਤਰਤੀਬ ਵਾਰ ਉਹਨਾਂ ਨੇ ਉਹ ਕਰ ਦਿੱਤੀ, ਪਹਿਲਾਂ ਗੁਰੂ ਨਾਨਕ ਦੀ ਸਾਰੀ ਬਾਣੀ, ਅਤੇ ਤਰਤੀਬ ਵਾਰ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਬਾਣੀ ਤੋਂ ਬਾਅਦ 'ਚ ਫਿਰ ਭਗਤ ਬਾਣੀ ਉਹ ਕੀਤੀ। ਅਤੇ ਸਰੂਪ ਅੱਜ ਵੀ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਹੈਗਾ ਆ, ਮੌਜੂਦ। ਹਾਂਜੀ, ਸੋ ਹੁਣ ਜੇ ਜਿਹੜੀ ਤੁਹਾਡੀ ਗੱਲ ਆ ਇਹ ਦੇਵੀਆਂ ਵਾਲੀ, ਇਹ ਵੀ ਉਦੋਂ ਹੀ ਸ਼ੁਰੂ ਹੋ ਗਈ ਸੀਗੀ ਗੋਰਿਆਂ ਦੇ ਸਮੇਂ। ਅੱਛਾ। ਹਾਂਜੀ, ਹੁਣ ਭਾਈ ਕਾਨ ਸਿੰਘ ਨਾਭਾ ਨੇ ਤਾਂ ਖੁੱਲ੍ਹ ਕੇ ਲਿਖਿਆ ਇਹਦੇ ਬਾਰੇ, ਹਾਂਜੀ, ਆਪਦੀ ਕਿਤਾਬ ਦੇ ਵਿੱਚ, ਪਰ ਇਸ਼ਾਰਾ ਉਹਨਾਂ ਦਾ ਮਤਲਬ ਨਜ਼ਰ ਉਹਨਾਂ ਦੀ ਪੁਜਾਰੀ ਵੱਲ ਸੀ। ਪ੍ਰੋਫੈਸਰ ਸਾਹਿਬ ਸਿੰਘ ਦਾ ਜੋ ਤੁਸੀਂ ਟੀਕਾ ਪੜ੍ਹਦੇ ਹੋ, ਕਿਉਂਕਿ ਹੁਣ ਉਹ ਸਿੰਘ ਸਭਾ ਲਾਹੌਰ ਨਾਲ ਸੰਬੰਧਿਤ ਸੀਗੇ, ਤੁਹਾਨੂੰ ਕਲੀਅਰਲੀ ਪਤਾ ਲੱਗ ਜਾਂਦਾ ਵੀ ਉਹ ਪ੍ਰੈਸ਼ਰ ਅਧੀਨ ਨੇ। ਉਹਨਾਂ ਤੋਂ ਕਿਹਾ ਜਾਂਦਾ ਵੀ ਇਤਿਹਾਸ ਥੋੜ੍ਹਾ ਬਹੁਤ ਉਹਦੇ ਖਤਮ ਕਰਨ ਦੀ ਉਹਨਾਂ ਤੋਂ ਕੋਸ਼ਿਸ਼ ਕਰਵਾਈ ਜਾਂਦੀ ਹੈ। ਇਹ ਨਹੀਂ ਹੁੰਦਾ ਵੀ ਉਹਨਾਂ ਨੂੰ ਦੱਸਣਗੇ ਵੀ ਆਹ ਆਪਾਂ ਇੱਦਾਂ ਕਰਨਾ, ਉਹ ਪ੍ਰਭਾਵ ਹੇਠ ਲੈ ਲੈਂਦੇ ਆ। ਗਰੀਬ ਘਰ ਤੋਂ ਸੀਗੇ, ਹਾਂਜੀ,
ਵੀ ਨਹੀਂ ਜੀ ਨਹੀਂ ਆਹ ਕਹਾਣੀ ਕਿੱਥੋਂ ਹੋ ਜੂ, ਇਹ ਤਾਂ ਆਪਾਂ ਟੀਵਾ ਖਰਾਬ ਕਰਨਾ ਆਪਣਾ ਵਧੀਆ ਬਣ ਰਿਹਾ। ਉਹ ਫਿਰ ਕਿਤੇ ਨਾ ਕਿਤੇ ਉਹ ਵੀ ਸਮਝਦੇ ਮੇਰੇ ਤੋਂ ਕੀ ਕਰਵਾ ਰਹੇ ਨੇ, ਕਿਉਂਕਿ ਕਈ ਸ਼ਬਦ ਜਿਹੜੇ ਆ ਉਹ ਕਹਿੰਦੇ ਵੀ ਇਹ ਜਿਹੜੀ ਸਾਖੀ ਜੁੜੀ ਹੋਈ ਹੈ ਇਹਦੇ ਨਾਲ ਇਹ ਸਹੀ ਨਹੀਂ ਲੱਗਦੀ। ਹਾਂਜੀ, ਫਿਰ ਉਹ ਇੱਕ ਥਾਂ ਜਾ ਕੇ ਫਿਰ ਉਹ ਕਹਿ ਜਾਂਦੇ ਆ, ਆਪਦਾ ਇਸ਼ਾਰਾ ਦੇ ਜਾਂਦੇ ਆ ਬਈ ਵੈਸੇ ਤਾਂ ਕਹਿੰਦੇ ਹਰ ਸਾਖੀ ਪ੍ਰਥਾਏ ਹੋਇਆ ਕਰਦੀ ਆ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਨੇ, ਪਰ ਇਹ ਸਹੀ ਨਹੀਂ ਲੱਗਦੀ। ਹਾਂਜੀ, ਇਹਦੇ ਨਾਲ ਉਹ ਦੱਸ ਗਏ ਵੀ ਮੇਰੇ 'ਤੇ ਯਕੀਨ ਨਾ ਕਰੋ ਵੀ ਮੈਂ ਪ੍ਰੈਸ਼ਰ ਦੀ ਨਹੀਂ ਆ। ਹਾਂਜੀ, ਫਿਰ ਉਹ ਆਪਦਾ ਜਿਹੜਾ ਇਹ ਦੇਵੀ ਪੂਜਾ ਆਦਿਕ ਆ ਉਹ ਵੀ ਫਿਰ ਕਹਾਣੀਆਂ ਦੇ ਅਧੀਨ ਹੀ ਆ ਕੇ ਆਪਦੀ ਗੱਲ ਕਹਿ ਜਾਂਦੇ ਆ। ਜਦੋਂ ਸਲੋਕਾਂ ਦਾ ਟੀਕਾ ਕਰਨ ਲੱਗਦੇ ਨੇ ਬਾਬਾ ਫਰੀਦ ਜੀ ਦੇ ਸਲੋਕਾਂ ਦਾ, ਉਹਨਾਂ ਦੇ ਇੱਕ ਹੈਗਾ ਰੋਟੀ ਮੇਰੀ ਕਾਠ ਕੀ, ਉਹਦੇ ਆਧਾਰ ਬਣਾ ਕੇ ਉਹ ਇਹ ਲਿਖ ਜਾਂਦੇ ਨੇ ਵੀ ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦੇ ਕਈ ਸ਼ਬਦਾਂ ਨੂੰ ਗਲਤ ਸਮਝ ਕੇ ਲੋਕਾਂ ਨੇ ਦੇਵੀ ਪੂਜਕ ਆਦਿ ਕਹਾਣੀਆਂ ਘੜ ਲਈਆਂ, ਇਸੇ ਤਰ੍ਹਾਂ ਬਾਬਾ ਫਰੀਦ ਦੇ ਸਲੋਕਾਂ ਨੂੰ ਗਲਤ ਸਮਝ ਕੇ ਕਹਾਣੀਆਂ ਬਣਾ ਲਈਆਂ। ਸੋ ਇਹ ਉਹ ਇਸ਼ਾਰਾ ਦੇ ਗਏ ਵੀ ਇਹ ਦੇਵੀ ਪੂਜਕ ਕਹਾਣੀਆਂ ਨਹੀਂ ਹੈਗੀਆਂ। ਜੀ, ਹੁਣ ਜਦੋਂ ਇਹ ਸ਼ਿਵਾ ਕਹਿੰਦੇ ਆ, ਦੇਹੇ ਸ਼ਿਵਾ, ਇਹਦੇ ਵਿੱਚ ਕੋਈ ਤਾਂ ਸ਼ਿਵ ਕਹਿ ਦਿੰਦਾ, ਕੋਈ ਸ਼ਿਵਾ ਪਾਰਵਤੀ ਕਹਿ ਦਿੰਦਾ। ਹੁਣ ਜਿਸ ਤਰ੍ਹਾਂ ਰਾਮਚੰਦਰ ਜੀ ਵੀ ਨੇ, ਪਰਮਾਤਮਾ ਜੀ ਨੇ, ਇਸੇ ਤਰ੍ਹਾਂ ਸ਼ਿਵ ਸ਼ਿਵ ਜੀ ਵੀ ਆ ਅਤੇ ਸ਼ਿਵ ਪਰਮਾਤਮਾ ਵੀ ਹੈ। ਜਦੋਂ ਸ਼ਿਵਾ ਕਿਹਾ ਜਾਂਦਾ ਉਹ ਸ਼ਿਵਾ ਦੀ ਘਰਵਾਲੀ ਵੀ ਬਣੂਗਾ, ਅਤੇ ਜਦੋਂ ਸ਼ਿਵ ਨੂੰ ਪਰਮਾਤਮਾ ਰੱਖਦੇ ਹਾਂ ਤਾਂ ਫਿਰ ਪਰਮਾਤਮਾ ਦੀ ਔਰਤ ਜਿਹੜੀ ਉਹਦੀ ਸ਼ਕਤੀ ਆ ਉਹ ਆਊਗੀ। ਹਾਂਜੀ, ਹੁਣ ਭਾਈ ਕਾਂਤ ਸਿੰਘ ਨਾਭਾ ਦੇ ਮਹਾਨ ਕੋਸ਼ ਦੇ ਵਿੱਚ ਜੇ ਤੁਸੀਂ ਪੜ੍ਹੋਗੇ ਉਹਦੇ ਵਿੱਚ ਸ਼ਿਵ ਦੀ ਘਰਵਾਲੀ ਵੀ ਕਿਹਾ ਹੋਇਆ ਅਤੇ ਨਾਲ ਉਹਨਾਂ ਨੇ ਪਰਮਾਤਮਾ ਦੀ ਸ਼ਕਤੀ ਵੀ ਲਿਖਿਆ ਹੋਇਆ ਅਤੇ ਉਹਦੇ ਨਾਲ ਸ਼ਕਤੀ ਦੇ ਫਿਰ ਇਸੇ ਸ਼ਬਦ ਦੀ ਉਦਾਹਰਣ ਦਿੱਤੀ ਹੋਈ ਆ। ਹਾਂਜੀ, ਅਤੇ ਫਿਰ ਇੱਕ ਜਿਹੜਾ ਕਾਲ ਕਾਲਾ ਆਉਂਦਾ ਆ, ਹਾਂਜੀ, ਉਹ ਇਹ ਪੰਗਤੀ ਵਰਤਦੇ ਆ, ਤਹਿ ਹਮ ਅਧਿਕ ਤਪੱਸਿਆ ਸਾਧੀ ਮਹਾਂਕਾਲ ਕਾਲਕਾਰ ਆਦਿ, ਇਹ ਕਹਿ ਕੇ ਉਹ ਕਹਿੰਦੇ ਵੀ ਦੇਖੋ ਜੀ ਇਹ ਜਿਹੜਾ ਲਿਖਾਰੀ ਆ ਉਹ ਮਹਾਂਕਾਲ ਕਾਲ ਦਾ ਅਤੇ ਮਹਾਂ ਕਾਲਕਾ ਦਾ ਪੁਜਾਰੀ ਆ, ਅਤੇ ਇਹ ਫਿਰ ਇੱਥੇ ਮਤਲਬ ਤਿੰਨ ਹੋ ਜਾਂਦੇ ਆ, ਇਹ ਇੱਕ ਮਹਾਂਕਾਲ ਹੋ ਗਿਆ, ਕਾਲਕਾ ਹੋ ਗਈ, ਇੱਕ ਹੋ ਗਿਆ ਜਿਹੜਾ ਪੂਜਾ ਕਰਨ ਵਾਲਾ। ਹੁਣ ਜੇ ਤੁਸੀਂ ਗਾਂਹਲੀ ਪੰਗਤੀ ਪੜ੍ਹੋਗੇ ਉਹ 'ਤੇ ਦਰਜ ਆ ਕਿ ਇਹ ਬਿਧ ਕਰਤ ਤਪੱਸਿਆ ਪਿਓ ਦਵਾਇਆ ਅਤੇ ਏਕ ਰੂਪ ਹੋ ਗਏ, ਵੀ ਇਹ ਵਿਧੀ ਨਾਲ ਤਪੱਸਿਆ ਕੀਤੀ ਵੀ ਅਸੀਂ ਦੋ ਤੋਂ ਇੱਕ ਹੋ ਗਏ। ਹੁਣ ਇਹਦਾ ਮਤਲਬ ਮਹਾਂ ਅਤੇ ਕਾਲਕਾ ਤਾਂ ਹੈ ਨਹੀਂ, ਉਹ ਐਕਚੁਲੀ ਕਾਲ ਕਾ ਦਾ ਮਤਲਬ ਹੈ ਕਾਲ ਦਾ, ਜਿਹੜਾ ਕਾਲ ਦਾ ਵੀ ਮਹਾਂਕਾਲ ਕਰਦਾ ਖਾਤਮਾ ਕਰਦਾ, ਮੈਂ ਉਸ ਦਾ ਆਰਾਧੀ ਸੀਗਾ, ਉਹ ਹੈ ਪਰਮਾਤਮਾ। ਹਾਂਜੀ, ਹੋਰਾਂ ਪੰਕਤੀਆਂ ਵੀ ਗੁਰੂ ਸਾਹਿਬ ਕਲੀਅਰ ਕਰਦੇ ਨੇ ਵੀ ਔਰ ਸੋ ਕਾਲ ਸਭੇ ਬਸ ਕਾਲ ਕੇ ਹੈ। ਹੁਣ ਔਰ ਸੋ ਕਾਲ ਮਤਲਬ ਹਰੇਕ ਵਿਅਕਤੀ ਦਾ ਕਾਲ ਹੈ, ਆਪਣਾ ਸਮਾਂ ਆ, ਇਹ ਸਾਰੇ ਕਹਿੰਦੇ ਉਸ ਕਾਲ ਅਧੀਨ ਨੇ, ਖਤਮ ਹੋਣਾ ਇਹਨਾਂ ਨੇ। ਏਕ ਹੀ ਕਾਲ ਅਕਾਲ ਸਦਾ ਹੈ, ਉਹ ਪਰਮਾਤਮਾ 'ਤੇ ਸਾਰੀ ਗੱਲ ਉਹਨਾਂ ਦੀ ਜਾਂਦੀ ਹੈ। ਹਾਂਜੀ, ਅਤੇ ਭਗਵਤੀ ਜਿਹੜੀ ਇਹ ਕਹਿੰਦੇ ਆ ਦੁਰਗਾ ਆ, ਉਹ ਸਾਨੂੰ ਮਤਲਬ ਦੂਜੀ ਪੌੜ ਤੋਂ ਸਾਰੀ ਗੱਲ ਸਮਝ ਲੱਗ ਜਾਂਦੀ ਆ। ਇਹ ਸ਼ੁਰੂ ਹੁੰਦੀ ਆ ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ, ਉਹਦੇ 'ਚ ਭਗਵਤੀ ਕਿਹਨੂੰ ਕਹਿੰਦੇ ਆ ਜੀ ਆਪਾਂ? ਪ੍ਰਥਮ ਭਗਵਤੀ 'ਚ ਪ੍ਰਥਮ ਭਗਵਤੀ 'ਚ ਪਰਮਾਤਮਾ ਦੀ ਇਸੇ ਸ਼ਕਤੀ ਨੂੰ ਕਹਿੰਦੇ ਹਾਂ। ਹਾਂਜੀ, ਉਹ ਦੂਸਰੀ ਐਕਚੁਲੀ ਪੌੜੀ ਦੇ ਵਿੱਚ ਕਲੀਅਰ ਹੋ ਜਾਂਦੀ ਹੈ ਗੱਲ, ਕਿਉਂਕਿ ਇਹ ਪੌੜੀ ਸਮਾਪਤ ਇੱਥੇ ਹੁੰਦੀ ਹੈ, ਤੇਗ ਬਹਾਦਰ ਸਿਮਰੀਆ ਘਰ ਨੌਂ ਨੇ ਦੇ ਆਵੈ ਧਾਏ ਸਭ ਥਾਈਂ ਹੋਏ ਸਹਾਏ। ਹਾਂਜੀ, ਇੱਥੇ ਸਮਾਪਤ ਗੁਰੂ ਸਾਹਿਬ ਕਰ ਦਿੰਦੇ ਨੇ। ਇਹ ਵੀ ਇੱਕ ਸਬੂਤ ਆ ਕਿ ਇਹਦੇ ਰਚਨਹਾਰ ਗੁਰੂ ਸਾਹਿਬ ਆਪ ਨੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਗੁਰੂਆਂ ਸਮੇਂ ਗੁਰੂ ਅੰਗਦ ਦੇਵ ਜੀ ਦੇ ਸਮੇਂ ਜਿਹੜੀ ਅਰਦਾਸ ਸੀ ਉਹ 'ਚ ਕੇਵਲ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਆ ਜਾਂਦਾ ਸੀ, ਗੁਰੂ ਅੰਗਦ ਦੇਵ ਜੀ ਨੇ ਆਪਣਾ ਨਾਮ ਬਰਾਬਰ ਨਹੀਂ ਰੱਖਿਆ। ਇਹ ਤੋਂ ਬਾਅਦ 'ਚ ਫਿਰ ਗੁਰੂ ਅਮਰਦਾਸ ਜੀ ਜਦੋਂ ਗੁਰੂ ਬਣਦੇ ਨੇ ਉਦੋਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦਾ ਨਾਮ ਸ਼ਾਮਿਲ ਕਰਤਾ, ਪਰ ਆਪਣਾ ਨਾਮ ਉਹਨਾਂ ਨੇ ਬਾਹਰ ਰੱਖਿਆ। ਸੋ ਆਹੀ ਤਰਤੀਬ ਇੱਥੇ ਗੁਰੂ ਸਾਹਿਬ ਵਰਤ ਰਹੇ ਨੇ। ਅੱਗੇ ਫਿਰ ਪੌੜੀ ਸ਼ਿਵ ਦੀ। ਹਾਂਜੀ, ਅੱਛਾ, ਇਹ ਪੂਰੀ ਗੱਲ। ਫਿਰ ਸ਼ਿਵ ਵਾਲਾ ਬਹੁਤ ਰੌਲਾ ਪਾਉਂਦੇ ਨੇ, ਸ਼ਿਵ ਜੀ ਦਾ ਜਿਹੜਾ ਵੀ ਉਹ ਸ਼ਿਵ ਜੀ ਨੂੰ ਕਹਿੰਦੇ ਸ਼ਿਵਾ ਵਰ ਮੋਹੇ। ਨਹੀਂ ਨਹੀਂ, ਇਹ ਤਾਂ ਮਤਲਬ ਹਰ ਇੱਕ ਚੀਜ਼ ਦੇ ਮੈਂ ਰਾਮ ਵੀ ਆਊਗਾ ਤਾਂ ਉਹ ਵਿੱਚ ਆਊਗਾ, ਦੂਜਾ ਵੀ ਰਾਮ ਆਊ, ਸ਼ਿਵ ਵੀ ਉਹ ਵੀ ਆਊ, ਪਰਮਾਤਮਾ ਵੀ ਆਊਗਾ। ਸੋ ਦੂਜੀ ਪੌੜੀ ਗੁਰੂ ਸਾਹਿਬ ਸ਼ੁਰੂ ਕਰਦੇ ਨੇ ਚੱਡੀ ਦੀ ਵਾਰ ਦੀ, ਉਹ ਹੈ ਖੰਡਾ ਪ੍ਰਥਮ ਹੈ ਸਾਜ ਕੇ ਜਿਹਨੇ ਸਭ ਸੰਸਾਰ ਪਾਇਆ। ਹੁਣ ਜਿਹੜਾ ਖੰਡਾ ਸ਼ਬਦ ਵਰਤ ਕੇ ਉਹ ਤਿੰਨ ਚੀਜ਼ਾਂ ਕਵਰ ਕਰ ਗਏ ਗੁਰੂ ਸਾਹਿਬ। ਇੱਕ ਤਾਂ ਅਸੀਂ ਖੰਡ ਜਿੱਦਾਂ ਬ੍ਰਹਿਮੰਡ ਦੇ ਹਿੱਸਿਆਂ ਨੂੰ ਵੀ ਕਹਿ ਦਿੰਦੇ ਹਾਂ ਵੀ ਇਹ ਤਾਂ ਖੰਡਾ ਬ੍ਰਹਿਮੰਡਾਂ ਦੀ ਗੱਲ ਆ। ਹਾਂਜੀ, ਦੂਸਰਾ ਪਰਮਾਤਮਾ ਦੀ ਸ਼ਕਤੀ ਵੀ ਜਿਹਨੇ ਸਭ ਸੰਸਾਰ ਪਾਇਆ, ਜਿਹਨੇ ਸਾਰਾ ਸੰਸਾਰ ਪੈਦਾ ਕੀਤਾ। ਹਾਂਜੀ, ਅਤੇ ਤੀਸਰਾ ਜਿਹੜਾ ਖੰਡਾ ਆ ਉਹਦਾ ਜਿਹੜਾ ਉਹਦੇ ਦੋ ਧਾਰਾਂ ਹੁੰਦੀਆਂ ਖੰਡੇ ਦੇ, ਅਤੇ ਨਿਰਾਕਾਰ ਰੂਪ ਦਾ ਜਿਹੜਾ ਖੰਡਾ ਆ ਉਹਦੀਆਂ ਉਹ ਦੋ ਧਾਰਾਂ ਨੇ ਨੇਕੀ ਅਤੇ ਬਦੀ, ਉਹਨੂੰ ਚਾਹੇ ਕੁਛ ਕਹਿ ਲਓ, ਚੰਗਿਆਈ ਬੁਰਿਆਈ ਝੂਠ ਸੱਚ ਜੋ ਮਰਜ਼ੀ ਕਹਿ ਲਓ। ਹਾਂਜੀ, ਉਹ ਵੀ ਕਵਰ ਕਰ ਗਏ ਗੁਰੂ ਸਾਹਿਬ। ਸੋ ਖੰਡਾ ਪ੍ਰਥਮ ਹੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸੋ ਸਾਡਾ ਸਿੱਖ ਧਰਮ ਇਹ ਕਹਿੰਦਾ ਵੀ ਹਾਂ ਇਹੀ ਬ੍ਰਹਮਾ ਵਿਸ਼ਨੂੰ ਸ਼ਵੀ ਇਹ ਖੇਲ ਖੇਲ ਰਹੇ ਨੇ, ਲੇਕਿਨ ਇਹ ਪਰਮਾਤਮਾ ਅਧੀਨ ਨੇ ਜਿਸ ਤਰ੍ਹਾਂ ਇੱਥੇ ਫਰਮਾਇਆ ਗਿਆ।
एक माई च भी यही आता, एक माई जुगत पे आई तीन चेले परवान, एक संसारी जिहड़ा संसार पैदा करन वाला, एक भंडारी भंडारे भरन वाला विष्णु, हाँ जी एक लाए दवान जिहड़ा कचहरी ला के नबेड़ा करता फिर है ना। तो होर भी पंक्तियां आदि आदि गुरु ग्रंथ साहब जी के है। सो गुरु साहब अगे फरमाते हैं यही शक्ति खंडा प्रथमी साज के जिन सब संसार पाया, ब्रह्मा विष्णु में ही साज कुदरत का खेल चाहे बढ़ाया। सिंध पर्बत मेदनी, सिंध है समुद्र, पर्बत पहाड़, मेदनी धरती, भाव इस शक्ति ने फिर इस धरती पर्बतों से समुद्र समेत रच के की किया। सिंध पर्बत मेदनी बिन थम्मा गगन रहाया, बिना थम्मा तो बिना पिलरों तो आसमान च टकाती है धरती। हुण ये दुर्गा नहीं कर रही, अगे की आता सिरजे दानो देवते, देवते ते दैंत साजे इसे शक्ति ने, तिन अंदर बादर चाया, झगड़ा भी उन्हें पैदा किया, तै ही दुर्गा साज के दैंतों का नाश कराया। दूजी पौड़ी के क्लीयर हो जाए भी भगवती दुर्गा नहीं हैगी, भगवती दुर्गा नूं साजण वाली है, उही प्रथमी साजण वाली है। हाँ जी अगे भी फिर आता तेतों ही बल राम लै नाल बाणा दह सरकाया, रामचंद्र ने तेतों बल रहा, आप नहीं उन्हें मारिया रावण नूं, तेतों बल लिया, तेतों ही बलकृष्ण लै कंस केसी पकड़ गिराया। ये दो अर्थ निकलते हैं, एक केसी कंस का साथी सी, वह भी कृष्ण जी ने मारिया, दूजा ये निकलता भी केसा तो फड़ के उन्होंने थले सुटिया। आदि गुरु ग्रंथ साहब जी आता है केसी कंस मथा ने जिन की है, मतलब हों मधोलना रड़कना, जिहड़ा कोई बड़ा दुष्ट हुंदा सी उन्हें फिर केसा तो फड़ के मधोलते होंगे सीगे। तो अगे आता बड़े बड़े मनदेवते कई युग ते नहीं तन धाया, बहुत समा उन्होंने मतलब तेनों लभदे रहे है ना, किनी तेरा अंत ना पाया, किसी ने तेरा अंत नहीं पाया। सो ना तो भगवती दुर्गा आ, ना कालका काली है, तो ना ही जेड़े शिवा आ भी वह शिव जी आ। अच्छा सिखो साहब, यह मैनू इं लगता भी असी भी गुरु ग्रंथ साहब जी बारे जाण नहीं सके, भी तां शंके असी इस ग्रंथ बारे करते हैं, क्योंकि साड़ी बाणी ते आम बंदियां दी पकड़ नहीं है, भी जिहड़ा कोई कहिंदा उस तरह ही सुन लैंदे असी, इह भी कारण वड्डा सब तो वड्डा कारण तो यही है जी। जे असी गुरु ग्रंथ साहब जी नूं समझ लईए तां मतलब फिर साढ़े मूहरे कोई शंका नहीं रह जांदी। हाँ जी हुण अजकल देवी देवतियां खिलाफ बोली जांदे आ। हाँ जी तो मैं तुहानूं दो उदाहरण दे दिंदा भी असीं बने की हाँ। अमेरिका दे विच गुरुद्वारे विच हरपाल सिंह पन्नू आपदा भाषण दे रहे सी, स्पीच तो बाद च तीन नौजवान सिंह संपूर्ण स्वरूप वाले चल गए उत्थे, कहिंदे जी भी तुसीं अपने कहिंदे लैक्चरां विच हिंदू देवी देवतां दा बड़ा जिक्र करदे हो, कहिंदे भी जदों बाणी चाहुंदे आ फिर की सानूं उहनां दी समझ नहीं होनी चाहीदी, राम गए हो रावण गए हो, कहिंदे भी जे तुहानूं इह गिला आ भी इह हिंदू सीगे तो फिर गुरु नानक देव जी के दे पिता जी भी हिंदू सके। एक जना बिचों कहिंदा भी मैनू तो यह गल की भी बहुत शर्म आउंदी है, कहिंदा हुण यह शर्म आउंदी है गुरु रामदास जी फरमाउंदे ने भी उहदा पिता भी कुल सब धन आ, धन धन पिता, धन धन कुल, धन धन सो जननी जिन गुरु जनिया माए। हाँ जी तो साढ़े सरी की एक उदाहरण दे दिंदा मैं, घर के विच सी पता नहीं सुखनी साहब का पाठ सी जां अखंड पाठ साहब का भोग सी, एक बजुर्ग कोई कथा कर रहा सी, बाद च बजुर्ग नूं बाहर घेर लिया यंग मुंडिया ने। हाँ जी कहिंदे तू शेषनाग की गल करदा भी जिथे साडे गुरु साहब ने जिथों कढ़िया होया सानू उत्थे तू बड़ी जांदा सानू, वह कहिंदे उहदी गल तां गुरु ग्रंथ साहब च आउंदी है दस, कहिंदे किहड़े फिर अंग ते आउंदी है दस है ना, कहिंदे मैनूं नहीं याद इदां भी किहड़े अंग ते, नहीं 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 तुसीं जिथे तुहानूं गुरु साहब ने कढ़िया उत्थे बड़ी जांदे, मतलब बुलिंग कर रहे सीगे। हुण इह तरीका गलत आ, तुसीं किसे नूं चुनौती दे सकदे हो भी मैं पाठ कीता होया विच गल है नहीं गी, तूं गलत कह रहे आ के सिद्ध, इह थोड़ा तुसीं कह कह सकते मैं पढ़ा या ना पढ़ा पर तू मैं सिद्ध कर, मैं कह रहा फिर तू सिद्ध कर मैनू है ना, राइट। ये अनपढ़ जज बनना होंगे जो मजोरिटी असं बन चुके हैं, यही कारण कारण। हाँ जी ये तरीका भी फिर किस तरह लैके गए ने ना उत्थे। हाँ जी पिछली यार मैं दस्या सीगा भी किस तरह अखीर ते दो पंक्तियां छड़ जाते हैं, हुण जे मैं इत्थे कृष्ण जी कह हाँ जी तो तकरीबन लोग उस स्थिति च ने खिजणगे, जे मैं कहते कृष्ण जी संत सीगे तो वह कहेंगे कहे दिमाग फिर गया बंदे का। हाँ जी जे मैं कह देव गुरु नानक देव जी ने कृष्ण संत आख्या तो हथ तो सीधे सुटिया के जाएंगे कि नहीं। हाँ जी पर यह हकीकत आ, तो वह पन्ना याद रखना भी बहुत सौखा, 224 आ, दो ते दो चार होंगे है भी तकरीबन अखीर ते हो आँदी, बहुत सौखा कर दिना लभना, आखिरी एक पंक्ति छड़ लैन क्योंकि वह अगले बंद की है, उदू पहलियाँ तीन पंक्तियां ने जिड़िया उस गुरु साहब फरमाते हैं जरा संत कालज मुन संघारे रखत बीज काल नेम बिदारे, मतलब बिदा जरासंध कालज मुन संघारे, संघारे का मतलब मारने खत्म करने। हुण इन्नी क चीज़ां समझण नूं तुहानूं भारत का इतिहास जानना पऊगा,
पर जिहड़ा हुण गुरु ग्रंथ साहिब नूं समझ के उहदी गल करदा उह ते दोष ला दिंदे आ वी यू आर हिंदू स्कॉलर। हाँ जी, हुण जरा सिंह कौण सीगा? कृष्ण जी की जन्म देने वाली माता का नाम सी देवकी, देवक दे बाप का नाम सी देवक, देवक का भरा सी उग्रसैन। उग्रसैन जिहड़ा सीगा उहने देवकी नूं गोद लैके पालिया सी, इसलिए कई बार गुरु अपने हरकृष्ण कृष्ण जी महाराज के नाना नूं जिहड़े हैगे आ उह उग्रसैन कह दिता जांदा। उग्रसैन का पुत्र सी कंस, कंस ने अपने पिता नूं बंदी बना के राज संभाल लिया ते जुलम किया। कृष्ण जी ने फिर उन्हों मार के कंस नूं राजभाग आप नहीं संभालिया, वापस आपके नाने दिता। हाँ जी, उहदी भी पंक्ति आउंदी आ अपने आदि गुरु ग्रंथ साहिब जी च, है ना, उग्रसैन को राज अभय भगत तन जाती है, भी भगतों को सुखी किया उन्होंने मार के। हाँ जी, तो जिहड़ा गां आउंदा आ हुण जरा सिंह जिहड़ा कंस सी, कंस का सहुरा सी जरा सिंह, वह जो फिर कंस न खत्म किया तो वह दुश्मन हो गया, तकरीबन 20-21 जंगा होंदिया इन्हां दीआं। बाद च फिर मारिया जांदा उहनूं जरा सिंह नूं। जरा सिंह दा साथी कालज मनु सी, उहने भी हमला किया कृष्ण जी ने, उहनूं भी कृष्ण जी ने मारिया सी। वह कहिंदे जरा सिंह कालज मुन संघारे रकत बीज काल नेम बिदारे, हुण रकत बीज नूं दुर्गा ते काली ने मारिया सी। हाँ जी, काल नेम नूं विष्णु ने बड़े बिदारे का मतलब चीरना। हाँ जी, जरा संत कालज मन संघारे रक्त बीज काल नेम बधारे दैत संघार, उस परमात्मा ने दैंता नूं खत्म करके संत निस्तारे, मतलब संतां नूं उभारिया, संतां दी रक्षा की। सो गुरु साहब मतलब कृष्ण जी नूं दुर्गा नूं संत कह रहे हैं, गुरु नानक देव जी जिहदे अज असीं नौ सुन के नहीं राजी हैगे, जिन्हां देवी देवतिआं दे पंगतियां किहड़े तरीके वरतदे आ। इह गुरु अमरदास जी दी पंगति आ, जुगा जुगा के राजे कीए गावै कर अवतारी। ये पंक्ति वरत के फिर कूड़ प्रचार शुरू हो जाता भी असी साढ़े गुरुआं ते नकार ते तो राजे हुए होर कुछ नहीं। गुरु नानक देव जी की पंक्ति अगे नहीं लिया, जिदे गुरु नानक देव जी फरमाते ने, दस अवतारी राम राजा आया दैता मारे ताए हुक्म सवाया। हुण दस अवतार विष्णु के दस अवतारा च आते हैं, रामचंद्र जी कृष्ण जी अवतार भी कहें, राजे भी कहें, कहें विष्णु के दस अवतारा राजा रामचंद्र जी भी आते हैं, तो वह परमात्मा के हुक्म अधीन वो दैंता ते धावे बोल के उन्होंने खत्म कर दे। हुण इतों जब जोत एक आदा विचार एक होगी, देखण नूं भावें दो लगी जाण तुहानूं गांह पढ़ना पऊ। गुरु अमरदास जी महाराज अगे फरमाउंदे ने, तिन भी अंत ना पाया ताका, कहिंदे जुगा जुगा के राजे किए, हे परमात्मा जिन्हां नूं तूं जुगा जुगा दे राजे बनाया, गावै कर अवतारी जिन्हां नूं अवतारा वजो गाया जा रहा, तिन भी अंत न पाया ताक, उन्होंने भी तेरा अंत नहीं पाया, क्या कर आख विचारी, फिर मैं तेरे विच बारे विचार करके की आखा कि तू कि बेअंत आ। हुण जो असी आह तरीके उदाहरण दिने, जे असी कह दी आह बोरी तो फलाने भलवान तो नहीं चक हुई, मैं कितों चकते हैं, असी निखेधी नहीं कर रहे होंगे, वो उत्तम की उदाहरण दिने होंगे। सो गुरु नानक देव जी भी यही फरमाते ने, दस अवतारी राम राजा आया दैता मारे ताए हुक्म सवाया, ईस महेश सेव किनी अंत ना पाया। सो सारी गल परमात्मा के बेअंत होने की है। गुरु गोबिंद सिंह जी 24 अवतार शुरू करते हैं जब बाणी, क्योंकि दसण की जरूरत है। वो कहें अब 24 उच्च रूप अवतार आ, जैबित तिनका लखा खारा, तो फिर सत्तवें बंद च जाके फरमाते ने, जो 24 अवतार कहाए, जिन्होंने 24 अवतार कहाया, तिन भी तुम प्रभ तनक ना पाए, उन्होंने भी तेरा रता जिन्ना भी भेद नहीं पाया। सारी गल मतलब परमात्मा के बेअंत होने की, तिने गुरु साहबां की सोच एक आ। तो ये तरीके मतलब प्रचार करके जिहड़ा अर्थ बदल के है ना, पिकन चूज हुंदा, पिकन चूज हुंदा। हाँ जी, कंटिन्यूटी जो पता लगेगा भी असल है कि तुसीं हुण जे देखो ना, ये जिहड़े खिलाफ बोलण वाले सीगे, जे इन्हां नूं कह दो भाई मुड़ चो शुरू हो जा, तो शब्द तो शुरू हो जा, ग्रंथ ही शुरू कर लो पाठ, तो शंका पैनी नहीं सी। हुण उन्हां नूं पता भी असीं इन्हां ने गाली पंक्ति भी पढ़नी नहीं हैगी। हाँ जी, दूजी पौड़ी तो भगवती दी की पढ़नी है। सो यह असी अपना नुकसान आप ही कर रहे हैं, जिहड़े साडे खिलाफ़ बोले बाणी दे, वो लोग महंगे महंगे शहरां च कोठियां बना के बह गए। हाँ जी, साडे पैसे दे नाल, कोई होर कौम नहीं हैगी जिहड़ी मतलब आपदे पल्लों पैसा दे के विरोधियों नूं सैटल कर। हाँ जी, वपारक संदेश लै लईए जी, समां अप करदे आ, अज थोड़ा जिहा समां घट मिलिया क्योंकि कोई गैसट आए हुए सी। सिखो साहब अखीर दे विच 30 सैकंड ने अज अपने कोल थोड़ा जिहा समां घट आ, अगे सोमवार नूं वध समां देवांगे। अखीर च की कहना चाहुंदे हो जी? अखीर च मैं तो यही कहना चाहाँगा जी, संगत नूं मैनूं एक
ਅਫਗਾਨੀ ਬੰਦੇ ਤੋਂ ਗੱਲ ਸੁਣਨ ਨੂੰ ਮਿਲੀ ਸੀਗੀ, ਸੈੱਲਫੋਨ ਤੇ ਸ਼ਾਪ ਤੇ ਸੀ ਉਹ। ਮੈਂ ਉਹਤੋਂ ਪੁੱਛਿਆ ਵੀ ਤੁਹਾਡੇ ਮਤਲਬ ਕੁਰਾਨ ਸ਼ਰੀਫ ਮਤਲਬ ਤੂੰ ਪੜ੍ਹੀ ਹੈ? ਕਹਿੰਦਾ ਹਾਂ। ਕਹਿੰਦਾ ਸਾਨੂੰ ਸਭ ਨੂੰ ਪੜ੍ਹਨੀ ਪੈਂਦੀ ਹੈ, ਸਾਨੂੰ ਕਿਤੇ ਨਾ ਕਿਤੇ ਸਾਡੇ ਗ੍ਰੰਥਾਂ ਦੀ ਸਟੱਡੀ 'ਚ ਪੈਣਾ ਪੈਣਾ, ਅਸੀਂ ਲੋਕਾਂ ਮਗਰ ਨਹੀਂ ਲੱਗ ਸਕਦੇ। ਮੇਰੀ ਵੀ ਗੱਲ ਨੂੰ ਸੱਚੀ ਨਾ, ਬਿਲਕੁਲ ਪੜ੍ਹੋ ਆਪ ਕਰੋ। ਹਾਂਜੀ, ਅਤੇ ਫਿਰ ਮੈਂ ਇਹਨਾਂ ਨੂੰ ਬਹੁਤ ਚਿਰ ਦਾ ਕਹਿੰਦਾ ਰਿਹਾ ਵੀ ਗ੍ਰੰਥ ਵਾਲਿਆਂ ਨੂੰ, ਕਲੰਡਰ ਦੇ ਹੱਕ ਵਾਲਿਆਂ ਨੂੰ ਵੀ ਬਾਹਰ ਆ ਜਾਓ ਸੰਗਤ ਦੇ ਵਿੱਚ, ਜਿੱਤ ਹਾਰ ਛੱਡ ਕੇ ਆਪਾਂ ਜੋ ਸੈਮੀਨਾਰ ਕਰ ਲਓ, ਬਹਿ ਜਾਓ ਫੇਸ ਟੂ ਫੇਸ। ਚਰਿਤਰੋ ਪਾਖਿਆਂ ਦੀ ਜ਼ਿਆਦਾ ਸ਼ੰਕਾ ਆ, ਜਿਹੜੀ ਮਰਜ਼ੀ ਕਹਾਣੀ ਦੇਵੋ ਮੈਂ ਸੁਣਾਊ। ਮੈਂ ਜਿਹੜੀ ਕਹਾਣੀ ਦੇਣੀ ਆ ਇਹਨਾਂ ਨੂੰ ਸੁਣਾਉਣੀ ਪਊਗੀ, ਭਾਵ ਅਰਥਾਂ ਤੱਕ ਜਾਣਾ ਪਊਗਾ। ਇੱਕ ਇੱਕ ਰੱਖ ਲੈਣ, ਇੱਕ ਕਹਾਣੀ ਮੈਨੂੰ ਦੇ ਦੇਣ, ਇੱਕ ਕਹਾਣੀ ਮੈਂ ਇਹਨਾਂ ਨੂੰ ਦੇ ਦੂੰ। ਛੁੱਟੀਆਂ ਤੋਂ ਸ਼ੁਰੂ ਹੋਵੇ 50 ਬੰਦਾਂ ਤੋਂ ਥੱਲੇ, ਅਤੇ ਫਿਰ ਦੇਖ ਲਵੇ ਸੰਗਤ ਇੱਧਰ ਨੂੰ ਹੋਵੇ ਇਹਨਾਂ ਵੱਲੋਂ। ਇਕੱਲਾ ਫੇਸਬੁੱਕ 'ਤੇ ਲਿਖ ਕੇ ਕੀ ਫਾਇਦਾ? ਫੇਸਬੁੱਕ 'ਤੇ ਸਬਜ਼ੀ ਸੈਕਰਮੈਂਟ ਆ ਕੈਲੰਡਰ ਵਾਲਾ, ਉਹਨੂੰ ਮੈਂ ਪਤਾ ਨਹੀਂ ਕਿੰਨਾ ਚਿਰ ਦਾ ਕਹਿੰਦਾ ਰਿਹਾ ਵੀ ਫੇਸਬੁੱਕ 'ਚੋਂ ਬਾਹਰ ਆ ਜਾ, ਫੇਸਬੁੱਕ 'ਚੋਂ ਬਾਹਰ। ਸੰਗਤ 'ਚ ਗੱਲ ਕਰਦੇ ਹਾਂ, ਕੋਈ ਆਉਂਦਾ ਹੀ ਨਹੀਂ ਹੈਗਾ ਜੀ ਸਾਹਮਣੇ, ਕਰੀਏ ਕੀ ਫਿਰ? ਹਾਂਜੀ, ਦੂਜੇ ਪਾਸੇ ਕਈ ਇੱਥੇ ਮੀਡੀਆ ਵਾਲੇ ਜਾਂ ਅਖਬਾਰਾਂ ਜਾਂ ਹੋਰ, ਉਹ ਦੂਜਾ ਕੂੜ ਪ੍ਰਚਾਰ ਗੁਰਦੁਆਰਿਆਂ 'ਚ ਕੂੜ ਪ੍ਰਚਾਰ ਹੋਈ ਜਾਂਦਾ। ਹਾਂਜੀ, ਸੋ ਉੱਧਰ ਨੂੰ ਮਤਲਬ ਡਿਸਕਸ਼ਨ ਵੀ ਹੋ ਸਕਦੀ ਹੈ, ਅਸੀਂ ਲਿਸਨਰ ਦੇ ਤੌਰ 'ਤੇ ਬੈਠ ਸਕਦੇ ਹਾਂ ਦੋਨੇ ਧਿਰਾਂ ਤੋਂ। ਹਾਂ, ਦੱਸੋ ਜੀ। ਪਰ ਜਿਹੜੇ ਬੰਦੇ ਨੇ ਚੀਟਿੰਗ ਕਰਨੀ ਹੁੰਦੀ ਆ, ਉਹ ਬਹਿਣ ਲਈ ਹਾਮੀ ਨਹੀਂ ਭਰਦਾ ਹੁੰਦਾ। ਹਾਂਜੀ, ਉਹ ਕਦੇ ਵੀ, ਹੁਣ ਇਹਨਾਂ ਨੇ ਜਸਵਿੰਦਰ ਸਿੰਘ ਡਬਈ ਆ, ਉਦੋਂ ਜਦੋਂ ਆਪਣੇ ਲਈ ਕਿਤਾਬ ਆਈ ਹੈ ਇਹਦੀ ਆਈ ਆ, ਉਹ ਕਹਿੰਦਾ ਮੈਂ ਜਿਹੜਾ ਵੀ ਕਹਿੰਦਾ ਇਹਨੂੰ ਗੁਰੂ ਗੋਬਿੰਦ ਸਿੰਘ ਦਾ ਗ੍ਰੰਥ ਸਿੱਧ ਕਰੂਗਾ, ਕਹਿੰਦਾ ਮੈਂ 5 ਕਰੋੜ ਰੁਪਈਆ ਦਊਂਗਾ, ਇਹ ਗ੍ਰੰਥ ਪੁਰਾਣਾ 'ਚ ਆਉਂਦਾ। ਮੈਂ ਕਿਹਾ ਵੀ ਤੁਸੀਂ ਇੱਦਾਂ ਕਰਨ, 5 ਕਰੋੜ ਰੁਪਈਆ ਚੱਕ ਲਿਓ ਉਹਨੂੰ, ਕਹਿ ਦਿਓ ਨਾਲੇ ਪੁਰਾਣ ਚੱਕ ਲਿਆਵੇ, ਸਾਡੀ ਅਰਦਾਸ ਕਿਹੜੀ ਪੁਰਾਣ 'ਚੋਂ ਲਿਆਉਣਗੇ। ਹਾਂਜੀ, ਮੈਂ ਸਿੱਧ ਕਰਦਾ ਵੀ ਗੁਰੂ ਗੋਬਿੰਦ ਸਿੰਘ ਤੁਸੀਂ ਸਿੱਧ ਕਰੋ ਪੁਰਾਣਾ 'ਚੋਂ ਆਉਂਦਾ। ਹਾਂਜੀ, ਅਤੇ ਕੋਈ ਨਹੀਂ ਆਇਆ। ਹੁਣ ਪਾਲ ਸਿੰਘ ਪੁਰੇਵਾਲ ਦੀ ਧਿਰ, ਸਤਪਾਲ ਸਿੰਘ ਪੁਰੇਵਾਲ ਜਾਂ ਹੋਰ, ਉਹ 5 ਲੱਖ ਕਹਿੰਦੇ ਸੀ ਜਿਹੜਾ ਕੈਲੰਡਰ ਗਲਤ ਸਿੱਧ ਕਰੂ। ਮੈਂ ਕਹਿੰਦਾ ਹੁੰਦਾ ਸੀ ਵੀ $5 ਲੱਖ ਦਾ ਸਹੀ ਬੈਂਕ ਡਰਾਫਟ ਲਿਆਵੋ ਮੇਰੇ ਨਾਂ ਦਾ, ਅਤੇ 3 ਕੈਨੇਡੀਅਨ ਜੱਜ ਲਿਆਵੋ, ਗੋਰੇ ਲਿਆਵੋ ਚਾਹੇ, ਉਹਨਾਂ ਦੇ ਡਰਾਫਟ ਹੱਥਾਂ 'ਚ ਫੜਾਵੋ, ਅਤੇ 1 ਮਾਈਕ ਜੱਜ ਸਾਹਿਬਾਂ ਨੂੰ ਦੇਵੋ, 1 ਪਾਲ ਸਿੰਘ ਪੁਰੇਵਾਲ ਨੂੰ, 1 ਮੈਨੂੰ ਦੇਵੋ, ਫਿਰ ਦੇਖ ਲੈਂਦੇ ਕੀ ਬਣਦਾ। ਹੁਣ ਪਾਲ ਸਿੰਘ ਪੁਰੇਵਾਲ ਹੁਣ ਨਹੀਂ ਰਹੇ, ਪਰ ਮੇਰੀ ਕਿਤਾਬ ਆਉਣੀ ਆ ਅੱਗੇ, ਮੈਂ ਉਹਨਾਂ ਦੀ ਨਿੱਜੀ ਜੀਵਨ 'ਤੇ ਕੋਈ ਨਹੀਂ ਗੱਲ ਕੀਤੀ ਹੋਈ, ਕੰਮ 'ਤੇ ਕੀਤੀ ਹੋਈ ਆ, ਅਤੇ ਉਹਨਾਂ ਦੇ ਕੰਮ ਦੇ ਜਿਹੜੇ ਹੈਗੇ ਆ ਅੱਜ ਵੀ ਉਹਨੇ ਸਪੋਰਟ ਕਰਨ ਵਾਲੇ, ਸਬਜੀ ਸੈਕਰਮੈਂਟੋ ਆ, ਡਾਕਟਰ ਸੁਖਪ੍ਰੀਤ ਸਿੰਘ ਉਦੋਂ ਓਕੇ ਆ, ਉਹਨਾਂ ਨੂੰ 1 ਪਾਸੇ ਲੈ ਆਉਣ, ਦੂਸਰੇ ਪਾਸੇ ਮੈਂ ਆ ਜਾਂਦਾ। ਪਰ ਇਹ ਤਾਂ ਹੋਈ ਨਹੀਂ, ਮੈਂ ਤਾਂ, ਮੈਨੂੰ ਤਾਂ ਲਿਖਾਰੀ ਇਹਨਾਂ ਲੋਕਾਂ ਨੇ ਬਣਾਇਆ, ਜਿੱਦਾਂ ਪਹਿਲਾਂ ਹੀ ਹਾਂਜੀ ਡਿਸਕਸ਼ਨਾਂ ਹੋ ਜਾਂਦੀਆਂ, ਲਿਖਣਾ ਹੀ ਨਹੀਂ ਸੀ ਮੈਂ ਤਾਂ ਕੁਛ। ਹਾਂਜੀ, ਅਗਲੇ ਸੋਮਵਾਰ ਫਿਰ ਮਿਲਦੇ ਹਾਂ ਜੀ, ਧੰਨਵਾਦ ਬਹੁਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਚਰਨ ਸਿੰਘ ਸਿੱਖ ਹੋਣਾ ਦੀ ਗੱਲ ਠੀਕ ਹੈ ਵੀ ਲੋਕ ਮੂਹਰੇ ਬਹਿਣ, ਉਹ ਨਿਰਣਾ ਕਰ ਲੈਣ ਅਤੇ ਅਸੀਂ ਡਿਸਕਸ਼ਨ ਕਰ ਲੈਂਦੇ ਹਾਂ, ਅਸੀਂ ਤਾਂ ਸੁਣਨ ਵਾਲੇ ਹਾਂ, ਐਕਸਪਰਟ ਬੈਠ ਜਾਣ ਦਿਉ, ਵੈਸੇ ਤਾਂ ਗੱਲ ਤਾਂ ਇੱਥੋਂ ਹੀ ਹੋਣੀ ਹੈ। ਫਿਰ ਅਤੇ ਅਗਲੇ ਸੋਮਵਾਰ ਫਿਰ ਆ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸੰਸਾਰ ਦੇ ਵਿੱਚ ਅੱਜ, ਦੁਨੀਆ ਦੇ ਵਿੱਚ ਸਾਰੇ 'ਚ ਰੇਡੀਓ ਦਾ ਦਿਨ ਮਨਾਇਆ ਜਾ ਰਿਹਾ। ਤੁਸੀਂ ਹੁਣ, ਤੁਹਾਡੇ ਨਾਲ ਗੱਲਾਂ ਬਾਤਾਂ ਅਸੀਂ ਸ਼ੁਰੂ ਕਰਨੀਆਂ, ਪਹਿਲਾਂ ਕੁਝ ਕੁ ਸਮਾਂ ਰੋਮਨ ਕਹਿੰਦੀ ਮੈਂ ਅੱਜ ਇੰਟਰਵਿਊ ਲੈਣੀ ਆ ਤੁਹਾਡੀ, ਅਤੇ ਰੋਮਨ ਨੂੰ ਮੈਂ ਕਿਹਾ ਚਾ ਓਕੇ। ਅਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੱਸਿਓ ਵੀ ਰੇਡੀਓ ਦਾ ਕੀ ਸਥਾਨ ਹੈ। ਸ਼੍ਰੀ ਪੰਜਾਬ ਨੂੰ 20 ਵਰੇ ਹੋ ਗਏ ਤੁਹਾਡੀ ਸੇਵਾ ਦੇ ਵਿੱਚ, ਪਹਿਲਾ ਰੇਡੀਓ ਸਟੇਸ਼ਨ ਜਿਹੜਾ ਮੇਨ ਫ੍ਰੀਕੁਐਂਸੀ 'ਤੇ ਗਿਆ, ਜਿਸ ਨੂੰ ਤੁਸੀਂ ਟਿਊਨ ਇਨ ਕਰਕੇ, ਪਹਿਲਾਂ ਚਿੱਪ ਵਾਲੇ ਰੇਡੀਓ ਸੀ, ਰੇਡੀਓ ਬਹੁਤ ਵੱਡੀ ਜਗ੍ਹਾ ਰੇਡੀਓ ਦੀ ਇੱਥੇ ਲੋਕਲ, ਅਤੇ ਹੁਣ ਤਾਂ ਦੂਰ ਜਦ ਔਨਲਾਈਨ ਗਏ 2009 'ਚ ਜਦ ਮੈਂ ਸ਼ੁਰੂ ਕੀਤਾ, ਜਦੇ ਹੀ ਔਨਲਾਈਨ ਸਟ੍ਰੀਮਿੰਗ ਸ਼ੁਰੂ ਹੋਈ, ਬਹੁਤ ਪਿਆਰੇ ਨੇ ਸੁਣਨ ਵਾਲੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਨੇ, ਯੂਰਪ ਦੇ ਵਿੱਚ ਨੇ, ਅਮਰੀਕਾ ਕੈਨੇਡਾ ਦੀ ਤਾਂ ਗੱਲ ਹੋਰ, ਅਤੇ ਪੰਜਾਬ ਦੇ ਵਿੱਚ ਵੀ ਯੂਟਿਊਬ 'ਤੇ ਬਾਅਦ 'ਚ ਪਾਇਆ ਪ੍ਰੋਗਰਾਮ, ਜਿਹੜਾ ਬਹੁਤ ਸੁਣਦੇ ਨੇ, ਸਾਰਿਆਂ ਦਾ ਧੰਨਵਾਦ ਹੈ। ਅਤੇ ਰੇਡੀਓ ਇਹ ਇੱਥੇ ਬਹੁਤ ਕੁਝ ਬਦਲਿਆ ਪਿਛਲੇ 14 ਸਾਲਾਂ 'ਚ, ਜ਼ਿਆਦਾ ਮੈਂ ਜੇ ਦੇਖਾਂ, ਫੋਨਾਂ 'ਤੇ TV ਆ ਗਏ, ਸੋਸ਼ਲ ਮੀਡੀਆ ਦਾ ਨਾਂ ਨਹੀਂ ਸੀ 2009 ਦੇ ਬਾਅਦ, ਕਿਹੜੀਆਂ ਕਿੰਨੀਆਂ ਚੇਂਜਸ ਆ ਗਈਆਂ, ਪਰ ਰੇਡੀਓ ਦਾ ਜਿਹੜਾ ਤਾਪ ਹੈ ਉਹ ਮੱਠਾ ਨਹੀਂ ਹੋਇਆ। ਹਾਲਾਂਕਿ ਇੱਕ ਨਹੀਂ ਰੇਡੀਓ, ਹੁਣ ਤਾਂ 4-5 ਰੇਡੀਓ ਮੇਨ ਫ੍ਰੀਕੁਐਂਸੀ 'ਤੇ ਨੇ, FM ਨੇ, AM ਨੇ, ਸਟਿਲ ਸਾਰਿਆਂ ਨੂੰ ਹੀ ਪਿਆਰ ਕਰਨ ਵਾਲੇ ਨੇ, ਸਾਰਿਆਂ ਦੀ ਉਹ ਜਗ੍ਹਾ ਹੈ। ਅਤੇ ਰੇਡੀਓ ਦੇ ਬਾਰੇ ਅੱਜ ਗੱਲਬਾਤ ਹੋਏਗੀ, ਰੋਮਨ ਦੇ ਨਾਲ ਗੱਲਬਾਤ ਸ਼ੁਰੂ ਕਰਦੇ, ਫਿਰ ਤੁਸੀਂ ਵੀ ਸ਼ਾਮਿਲ ਹੋਇਓ ਨਾਲ, 604-204-0600।
ਰੋਮਨ ਸਤਿ ਸ਼੍ਰੀ ਅਕਾਲ ਵੈਲਕਮ ਸਤਿ ਸ਼੍ਰੀ ਅਕਾਲ ਮਿਸਟਰ ਗਿੱਲ ਥੈਂਕ ਯੂ ਸੋ ਮੱਚ ਮੇਰਾ ਸਵਾਗਤ ਕਰਨ ਦੇ ਲਈ ਧੰਨਵਾਦ ਪਰ ਹੁਣ ਤੁਹਾਡਾ ਸ਼ੋਅ ਆ ਜਿਹੜਾ ਉਹ ਮੈਂ ਹਾਈਜੈਕ ਕਰ ਲਿਆ ਹਾਂਜੀ ਸੋ ਹੁਣ ਆਈ ਐਮ ਦਾ ਹੋਸਟ ਤੁਸੀਂ ਅੱਜ ਦੇ ਗੈਸਟ ਹੋ ਠੀਕ ਹੈ ਜੀ ਸੋ ਅਸੀਂ ਤੁਹਾਡਾ ਦੀ ਹਰਜੀਤ ਸਿੰਘ ਗਿੱਲ ਸ਼ੋਅ ਦੇ ਵਿੱਚ ਸਵਾਗਤ ਕਰਦੀ ਹੈ ਜੀ ਮੈਂ ਰੋਮਨਪ੍ਰੀਤ ਤੁਹਾਨੂੰ ਕਿਹੋ ਜਿਹਾ ਲੱਗਦਾ ਪਿਆ ਵਾ ਸ਼ੋਅ ਵਿੱਚ ਆ ਕੇ ਧੰਨਵਾਦ ਬਹੁਤ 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 ਚੰਗਾ ਲੱਗਿਆ ਸਦਾ ਹੀ ਤੁਹਾਡੇ ਨਾਲ ਬੱਚਿਆਂ ਨਾਲ ਬੈਠ ਕੇ ਪੱਲਵੀ ਤੁਸੀਂ ਬਹੁਤ ਚੰਗਾ ਲੱਗਦਾ ਅਤੇ ਚੰਗਾ ਲੱਗਦਾ ਇਹ ਵੀ ਸਾਨੂੰ ਘਰ ਵਾਂਗੂ ਲੱਗਦਾ ਜਿਵੇਂ ਘਰ ਧੀਆਂ ਧਿਆਣੀਆਂ ਆਲੇ ਦੁਆਲੇ ਤੁਰੀਆਂ ਫਿਰਦੀਆਂ ਤੁਹਾਨੂੰ ਜਾਂ ਭੱਜੀਆਂ ਫਿਰਦੀਆਂ ਚੰਗਾ ਲੱਗਦਾ ਬਹੁਤ ਅਤੇ ਸਟੂਡੀਓ 'ਚ ਬੜੀ ਚਹਿਲ ਪਹਿਲ ਰਹਿੰਦੀ ਹੈ ਜਦ ਦੋਨੇ ਤੁਸੀਂ ਖਾਸ ਤੌਰ 'ਤੇ ਕਿਉਂਕਿ ਛੋਟੀਆਂ ਸਾਰੇ ਸਟਾਫ 'ਚੋਂ ਤੁਸੀਂ ਤੁਹਾਨੂੰ ਪਿਆਰ ਕਰੀਦਾ ਤੁਸੀਂ ਭੱਜ ਨੱਠ ਕਰਦੀਆਂ ਅਤੇ ਸਾਡੇ ਸਟੂਡੀਓ ਨੂੰ ਅਤੇ ਸਾਡੇ ਸਾਰੇ ਸ਼ੋਅ ਨੂੰ ਸਾਰਿਆਂ ਸ਼ੋਆਂ ਨੂੰ ਵਧੀਆ ਰੱਖਦੇ ਜੀ ਜੀ ਤੇ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਤੁਹਾਡਾ ਜਿਹੜਾ ਕੈਨੇਡਾ ਦਾ ਸਫ਼ਰ ਆ ਉਹ ਕਦੋਂ ਸ਼ੁਰੂ ਹੋਇਆ ਵੈਸੇ ਤਾਂ ਤੁਸੀਂ ਕੋਈ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈਗੇ ਜਿੰਨੇ ਵੀ ਸਾਡੇ ਲਿਸਨਰਸ ਆ ਸਾਰਿਆਂ ਨੂੰ ਪਤਾ ਵਾ ਦੀ ਹਰਜੀਤ ਸਿੰਘ ਗਿੱਲ ਕੌਣ ਨੇ ਕਾਫੀ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਵਾ ਪਰ ਤਾਂ ਵੀ ਅੱਜ ਅਸੀਂ ਦੱਸਣਾ ਚਾਹਾਂਗੇ ਉਹਨਾਂ ਨੂੰ ਹਰਜੀਤ ਸਿੰਘ ਗਿੱਲ ਕੌਣ ਨੇ ਇਹ ਮਾਈਕ ਦੇ ਪਿੱਛੇ ਜਿਹੜਾ ਇੰਨਾ ਪਿਆਰਾ ਸ਼ਖਸ ਬੈਠਾ ਆ ਜਿਹਦੀ ਆਵਾਜ਼ ਦੇ ਵਿੱਚ ਸ਼ੇਰ ਅਲੀ ਦਹਾੜ ਆ ਅਤੇ ਉਹ ਆਪਣੀ ਆਮ ਲਾਈਫ ਦੇ ਵਿੱਚ ਕਿਹੋ ਜਿਹਾ ਵਾ ਕੀ ਕੀਤਾ ਉਹਨਾਂ ਨੇ ਕਿੱਦਾਂ ਰੇਡੀਓ ਦਾ ਉਹਨਾਂ ਦਾ ਸਫ਼ਰ ਸ਼ੁਰੂ ਹੋਇਆ ਅਤੇ ਕਿੱਦਾਂ ਦਾ ਸਫ਼ਰ ਚੱਲਦਾ ਪਿਆ ਵਾ ਅਤੇ ਮੈਂ ਇਹ ਸਭ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਜਦੋਂ ਤੁਸੀਂ ਕੈਨੇਡਾ ਆਏ ਤੁਸੀਂ ਕੈਨੇਡਾ ਕਦੋਂ ਆਏ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਸ਼ੁਰੂ ਕੀਤਾ 97 ਦੇ ਵਿੱਚ ਮੈਂ 97 ਦੇ ਵਿੱਚ ਜਿਹੜੀ ਹੁਣ ਲਾਈਨ 'ਚ ਤੁਸੀਂ ਉਡੀਕਦੇ ਹੋ ਉਹ ਸਕਿੱਲਡ ਵਰਕਰ ਕੈਟੇਗਰੀ 'ਚ ਉਹਦੇ ਵਿੱਚ ਜਦ 67 ਪੁਆਇੰਟ ਹੁੰਦੇ 67 ਹਾਂ ਮਤਲਬ ਹੁਣ 100 ਨੂੰ ਉਹਨਾਂ ਨੇ ਪੁਆਇੰਟਸ 100 ਦੇ 100 ਨੂੰ ਉਹਨਾਂ ਨੇ 67 ਨੂੰ ਹੁਣ 600 ਕਰਤਾ ਜਾਂ 700 ਕਰਤਾ ਜਿਵੇਂ ਹੁਣ ਤੁਹਾਡੇ ਡਰਾ ਹੁੰਦੇ ਨੇ ਜਦ ਇਹ ਸ਼ੁਰੂ ਹੋਇਆ ਜਿਹੜਾ ਸਿਸਟਮ 96 ਦੇ ਵਿੱਚ ਜਦ ਇਹਨਾਂ ਨੇ ਇੰਟਰੋਡਿਊਸ ਕੀਤੀ ਸਕਿੱਲਡ ਵਰਕਰ ਕੈਟੇਗਰੀ ਉਸ ਸਮੇਂ ਮੈਂ ਮਿਡਲ ਈਸਟ ਦੇ ਵਿੱਚ ਓਮਾਨ 'ਚ ਐਜ ਇੰਜੀਨੀਅਰ ਕੰਮ ਕਰਦਾ ਸੀ ਅਤੇ ਰਿਆਦ ਦੇ ਵਿੱਚ ਸਾਊਦੀ ਅਰਬ ਦੇ ਵਿੱਚ ਇਮੀਗ੍ਰੇਸ਼ਨ ਲਈ ਅਪਲਾਈ ਕੀਤਾ ਉੱਥੇ ਕੈਨੇਡੀਅਨ ਹਾਈ ਕਮਿਸ਼ਨ ਨੂੰ ਅਤੇ ਕੁਛ ਨਹੀਂ ਲੱਗਿਆ ਕੋਈ ਇੰਟਰਵਿਊ ਨਹੀਂ ਹੋਈ ਅਤੇ ਪੁਆਇੰਟ ਉਨੇ ਹੀ ਬਣ ਗਏ ਮੇਰੇ ਐਕਸਪੀਰੀਅੰਸ ਦੇ ਉਮਰ ਦੇ ਪੜ੍ਹਾਈ ਦੇ ਅਤੇ ਇਮੀਗ੍ਰੇਸ਼ਨ ਹੋ ਗਈ ਅਤੇ ਮਾਰਚ 1997 ਦੇ ਵਿੱਚ ਮੈਂ ਆ ਗਿਆ ਅਤੇ ਪਹਿਲਾਂ ਇਕੱਲਾ ਆਇਆ ਜੂਨ ਦੇ ਵਿੱਚ ਬਲਰਾਜ ਅਤੇ ਸਤਵਿੰਦਰ ਉਹਨਾਂ ਦੋਨਾਂ ਨੇ ਉਹਨਾਂ ਨੇ ਬਲਰਾਜ ਜਦ ਸਾਲ ਦਾ ਸੀ ਅਤੇ ਇਹ ਬਾਅਦ 'ਚ ਆਏ 3 ਮਹੀਨੇ ਬਾਅਦ ਆ ਕੇ ਪੜ੍ਹਾਈ ਦਾ ਪਤਾ ਕੀਤਾ ਇੰਜੀਨੀਅਰਿੰਗ ਬਾਰੇ ਕੀਤਾ ਪਤਾ ਐਸੋਸੀਏਸ਼ਨ ਨਾਲ ਗੱਲ ਕੀਤੀ ਜਿਹੜੀ ਐਸੋਸੀਏਸ਼ਨ ਨੇ ਇੰਜੀਨੀਅਰਿੰਗ ਤੁਹਾਡੀ ਪੜ੍ਹਾਈ ਦੇਖ ਕੇ ਤੁਹਾਨੂੰ ਇਮੀਗ੍ਰੇਸ਼ਨ ਦਿੱਤੀ ਸਾਡੇ ਮੇਰੇ ਮਨ ਦੇ ਵਿੱਚ ਇਹ ਸੀ ਵੀ ਨੌਕਰੀ ਵੀ ਮਿਲੀ ਜਾਣੀ ਹੈ ਅਤੇ ਕਿਉਂਕਿ ਕੰਮ ਮੈਂ ਕਰਦਾ ਆਇਆ ਸੀ ਇੰਟਰਨੈਸ਼ਨਲ ਬਿਲਡਰਸ ਐਂਡ ਇੰਟਰਨੈਸ਼ਨਲ ਕੰਸਲਟੈਂਟਸ ਦੇ ਕੋਲ ਅਤੇ ਪਰ ਉਹਨਾਂ ਨੇ ਉਹਨੂੰ ਕਿਹਾ ਵੀ ਨੋ ਉਹ ਤਾਂ ਇਮੀਗ੍ਰੇਸ਼ਨ ਪਰਪਜ਼ ਲਈ ਸੀ 25-26 ਕੋਰਸ ਉਹਨਾਂ ਨੇ ਜਦ ਮੈਨੂੰ ਕਹੇ ਵੀ ਇਹ ਤੁਹਾਨੂੰ ਕਰਨੇ ਪੈਣੇ ਨੇ ਜਦ ਤੱਕ ਤੁਸੀਂ ਪ੍ਰੋਫੈਸ਼ਨਲ ਇੰਜੀਨੀਅਰ ਬਣੋਗੇ ਸੋ ਫਿਰ ਪਰਿਵਾਰ ਸੀ ਨਾਲ ਅਤੇ ਪਹਿਲਾਂ ਕੰਮ ਸ਼ੁਰੂ ਕੀਤਾ ਦੋਸਤ ਜਿਹੜੇ ਟਰੱਕਰ ਸੀ ਜਿਨ੍ਹਾਂ ਦੇ ਮੋਸਟਲੀ ਟਰਾਂਸਪੋਰਟ ਦਾ ਹੀ ਕੰਮ ਸੀ ਜਿਹੜੇ ਨਾਲ ਕਾਲਜ ਪੜ੍ਹਦੇ ਸੀ ਜੀ ਸੋ 6 ਮਹੀਨੇ ਦੇ ਕਰੀਬ ਟਰੱਕ ਜਿਹੜਾ 97 ਚਲਾਇਆ ਮੈਂ 97 ਜੂਨ ਤੋਂ ਲੈ ਕੇ 97 ਦਸੰਬਰ ਜਿਹੜਾ ਲੌਂਗ ਹਾਲ ਹੁੰਦਾ US ਵੱਲ ਨੂੰ ਜਾਂਦੇ ਹੁੰਦੇ ਸੀ ਤੁਸੀਂ US ਕੈਨੇਡਾ ਸਾਰੀ ਅਤੇ ਉਹਦੇ ਬਾਅਦ ਫਿਰ ਟੈਕਸੀ ਚਲਾਉਣੀ ਸ਼ੁਰੂ ਕੀਤੀ 98 ਜਨਵਰੀ 'ਚ 98 'ਚ ਹਾਂ 98 ਤੋਂ ਲੈ ਕੇ 2003 ਤੱਕ ਟੈਕਸੀ ਚਲਾਈ ਏਅਰਪੋਰਟ 'ਤੇ 2003 'ਚ ਕਾਰਪੋਰੇਟ ਸਟੋਰ ਸ਼ੁਰੂ ਕੀਤਾ 2009 ਦੇ ਵਿੱਚ ਫਿਰ ਸ਼ੇਰੇ ਪੰਜਾਬ ਸ਼ੁਰੂ ਕੀਤਾ ਸ਼ੇਰੇ ਪੰਜਾਬ 'ਤੇ ਬਾਦ ਸਾਹਿਬ ਵੱਡਿਆਂ ਨੇ ਬ੍ਰੇਕ ਜਦ ਦਿੱਤੀ ਉਹ ਬਹਿੰਦੇ ਹੁੰਦੇ ਸੀ ਸਟੂਡੀਓ 'ਤੇ ਮਿਸ ਕਰਦੇ ਹਾਂ ਉਹਨਾਂ ਨੂੰ ਸਦਾ ਹੀ ਹੁਣ ਬੈਠਿਆਂ ਦਾ ਉਹਨਾਂ ਦਾ ਬੜਾ ਜਿਵੇਂ ਬਜ਼ੁਰਗ ਬੈਠੇ ਹੁੰਦੇ ਨੇ ਕਮਰੇ 'ਚ ਅਸੀਂ ਸਾਰੇ ਰਮਾਣਾ ਸਾਹਿਬ ਮੇਰੇ ਤੋਂ ਪਹਿਲਾਂ ਸ਼ੁਰੂ ਹੋਏ ਨੇ ਕੰਗ ਸਾਹਿਬ ਵੀ ਪਹਿਲਾਂ ਸ਼ੁਰੂ ਹੋਏ ਨੇ ਕੁਲਦੀਪ ਸਿੰਘ ਹੋਣੀ ਵੀ ਪਹਿਲਾਂ ਸ਼ੁਰੂ ਹੋਏ ਨੇ ਅਤੇ ਚੇਟਕ ਇਹ ਲੱਗੀ ਵੀ ਜਦ ਇੱਥੇ ਆਏ ਰੇਡੀਓ ਇੱਕ ਦੀ ਇੱਕ ਅਲੱਗ ਜਗ੍ਹਾ ਸੀ ਟੈਕਸੀ 'ਤੇ ਟੈਕਸੀ ਚਲਾਉਂਦੇ ਇੱਕ ਟਾਕ ਸ਼ੋਅ ਦੇ ਵਿੱਚ ਅਲੱਗ ਅਲੱਗ ਰੇਡੀਓ 'ਤੇ ਹਿੱਸਾ ਲੈਣਾ ਤੁਸੀਂ ਕਾਲ ਕਰਦੇ ਹੁੰਦੇ ਸੀਗੇ ਜਦੋਂ ਸ਼ੋਅ ਚੱਲਦਾ ਹੁੰਦਾ ਸੀ ਅਤੇ ਉਹ ਮਨ ਦੇ 'ਚ ਹੁੰਦਾ ਵੀ ਜਿੱਥੇ ਖਾਸ ਤੌਰ 'ਤੇ ਧਾਰਮਿਕ ਰਾਜਨੀਤਿਕ ਮਸਲਿਆਂ 'ਤੇ ਫਿਰ ਗੱਲ ਕਰਨੀ ਟੈਕਸੀ 'ਚ ਰਹਿੰਦੇ ਹੋਏ ਅਸੀਂ ਪਰਮ ਸਾਹਿਬ 5-6 ਦੋਸਤ ਸੀ ਕਲਾਸ ਇੱਕੋ ਜਿਹੇ ਸੋਚਦੇ ਸੁਨੀਲ ਜੀ ਹੁਣੀ ਫੋਨ ਕਰਦੇ ਹੁੰਦੇ ਆ ਗੁਰਦਰਸ਼ਨ ਸਿੰਘ ਪਰਮਾਰ ਇੱਕ ਸਾਡੇ ਮਿੱਤਰ ਸੀ ਰਾਜਵਿੰਦਰ ਸਿੰਘ ਢਿੱਲੋਂ
चले गए सानू छड़ के सज्जन सिंह गरेवाल ते पांच सत्त असी बहुत क्लोज जिहड़े दोस्त एक दूजे नाल असी गल्लां करदे फिर फोन करदे जी मैं ते सुनील जी अक्सर करदे रहिंदे फोन ते बस उहदे ते फिर मन च चेतक सी भई रेडियो ते जरूर रेडियो शुरू करना ਸਬੱਬ ਕਿੱਦਾਂ ਬਣਿਆ ਰੇਡੀਓ ਦਾ ਤਾਂ ਤੁਸੀਂ ਆਏ ਕਿੱਦਾਂ ਸਬੱਬ ਇਹੀ ਹੈ ਵੀ ਪਹਿਲੀ ਤਾਂ ਗੱਲ ਵੀ ਰੇਡੀਓ ਉਸ ਸਮੇਂ ਸ਼ੇਰੇ ਪੰਜਾਬ ਵਿੱਚ ਸੀ ਇਕੱਲਾ ਜੀ ਜਦ ਮੈਂ ਆਇਆ ਮੈਂ ਤਾਂ ਬਾਅਦ ਦੀਆਂ ਗੱਲਾਂ ਰੇਡੀਓ ਜਿਹੜੇ ਕੈਨੇਡੀਅਨ ਰੇਡੀਓ ਟੈਲੀਵਿਜ਼ਨ ਕਾਰਪੋਰੇਸ਼ਨ CRTC ਦੇ ਅੰਡਰ ਜਿਵੇਂ ਆਹ ਸ਼ੇਰੇ ਪੰਜਾਬ ਆ ਜਾਂ 1550 ਸ਼ੇਰੇ ਪੰਜਾਬ ਸੀ ਉਹ ਬਾਅਦ ਪਰਿਵਾਰ ਨੇ ਖਰੀਦ ਕੇ ਚਲਾਇਆ ਸੀ ਆਪਣਾ ਰੇਡੀਓ ਸੋ ਉਹਦੇ 'ਤੇ ਬ੍ਰੇਕ ਕੀ ਸੀ ਬ੍ਰੇਕ ਇਹ ਸੀ ਵੀ ਪਹਿਲੇ ਵੀ ਜਿਹੜੇ ਹੋਸਟ ਸੀ ਉਹਨਾਂ 'ਚੋਂ ਬਹੁਤ ਘੱਟ ਸੀ ਜਿਹੜੇ ਜਰਨਲਿਜ਼ਮ ਪੜ੍ਹ ਕੇ ਆਏ ਸੀ ਜੀ ਉਹ ਪਕੜ ਸੀ ਉਹਨਾਂ ਦੇ ਮੁੱਦਿਆਂ 'ਤੇ ਅਤੇ ਉਹ ਉਹਨਾਂ ਨੂੰ ਬ੍ਰੇਕ ਮਿਲ ਗਈ ਸ਼ੁਰੂ ਹੋ ਗਈ ਅਤੇ ਉਹ ਲਾਈਨ 'ਚ ਲੱਗਣਾ ਪੈਂਦਾ ਇਹ ਤੁਹਾਡੇ ਵਾਂਗੂ ਨਹੀਂ ਵੀ ਆਏ ਅਤੇ 3 ਮਹੀਨੇ ਬਾਅਦ ਮਾਈਕ 'ਤੇ ਇਸ ਤਰ੍ਹਾਂ ਨਹੀਂ ਸੀ ਹੈ ਕਹਾਣੀ ਲਾਈਨ 'ਚ ਸੀ ਤੁਸੀਂ ਲੱਗੇ ਹੋਏ ਫਿਰ ਤੁਹਾਨੂੰ ਦੱਸਣਾ ਪੈਂਦਾ ਜੀ ਮੈਂ ਆਹ ਕਰ ਸਕਦਾ ਮੈਂ ਆਹ ਕਰ ਸਕਦਾ ਸਭ ਤੋਂ ਵੱਡੀ ਗੱਲ ਇਹ ਸੀ ਵੀ ਕੀ ਤੇਰਾ ਸ਼ੋਅ ਵਿਕ ਸਕਦਾ ਕੀ ਮਨੀ ਲਿਆ ਸਕਦੇ ਹੋ ਤੁਸੀਂ ਕਿਉਂਕਿ ਬਿਨਾਂ ਪੈਸੇ ਤੋਂ ਕੁਛ ਨਹੀਂ ਹੋਣਾ ਐਡਵਰਟਾਈਜ਼ਮੈਂਟ ਦਾ ਮੈਂ ਕਿਸੇ ਵੀ ਹੋਸਟ ਦਾ ਉਹਦੇ ਸ਼ੋਅ ਦਾ ਮਿਆਰ ਇਹੀ ਆ ਵੀ ਉਹਨੂੰ ਐਡਵਰਟਾਈਜ਼ਮੈਂਟ ਕਿੰਨੀ ਕੁ ਮਿਲਦੀ ਆ ਜੀ ਉਹਦਾ ਮਤਲਬ ਕਿੰਨਾ ਕੁ ਉਹ ਲੋਕਾਂ ਦੇ ਵਿੱਚ ਰਚਿਆ ਮਿਚਿਆ ਹੋਇਆ ਸੋ ਪਰ ਬ੍ਰੇਕ ਤਾਂ ਇਹ ਜ਼ੀਰੋ ਤੋਂ ਹੀ ਹੋਣੀ ਸੀ ਸ਼ੁਰੂ ਜੀ ਸੋ 2009 ਦੇ ਵਿੱਚ ਜਾਂ ਮਾਰਚ 'ਚ ਸ਼ੁਰੂ ਕੀਤਾ ਫਿਲਮ ਦੇ ਤੌਰ 'ਤੇ ਕੀਤਾ ਜਦ ਕੋਈ ਹੋਸਟ ਨਾ ਆਉਂਦਾ ਤਾਂ ਮੈਨੂੰ 2-4 ਘੰਟੇ ਪਹਿਲਾਂ ਜਸਵੀਰ ਭਾਅ ਜੀ ਫੋਨ ਕਰਦੇ ਆਇਓ ਜੀ ਅੱਜ ਤੁਸੀਂ ਡਾਕਟਰ ਕੰਗ ਦਾ ਪ੍ਰੋਗਰਾਮ ਕਰਨਾ ਜਾਂ ਡਾਕਟਰ ਰਮਾਣਾ ਦਾ ਕਰਨਾ ਕਿਸੇ ਦਾ ਵੀ ਜੀ ਮੇਰੀ ਡਿਊਟੀ ਲੱਗਦੀ ਮੈਂ ਫਿਰ ਛੱਡ ਕੇ ਸਾਰਾ ਕੁਝ ਭੱਜਦਾ ਵੀ ਚਲੋ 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 ਡਾਕਟਰ ਰਮਾਣਾ ਆਉਣੀ ਜਾਂ ਟੈਕਸੀ ਚਲਾਉਂਦੇ ਸੀ ਵੀਕਐਂਡ 'ਤੇ ਸ਼ੋਅ ਕਰਦੇ ਸੀ ਜੀ ਅਤੇ ਫਿਰ ਦਿਨੇ ਵੀ ਉਹ ਕਰਦੇ ਨਾਲ ਕਿਉਂਕਿ ਸਭ ਤੋਂ ਵੱਡਾ ਇਸ਼ੂ ਇਹ ਸੀ ਰੋਮਨ ਇਸ ਇੰਡਸਟਰੀ ਦੇ ਵਿੱਚ ਬੀਇੰਗ ਏ ਹੋਸਟ ਕੰਮ ਕਰਨ ਦਾ ਵੀ ਉਹਦੇ ਨਾਲ ਉਸ ਸਮੇਂ ਇਸ ਤਰ੍ਹਾਂ ਦੀ ਇੰਡਸਟਰੀ ਨਹੀਂ ਸੀ ਇੰਨੇ ਪੈਸਿਆਂ ਵਾਲਾ ਕੰਮ ਨਹੀਂ ਸੀ ਜਿਵੇਂ ਹੁਣ ਹੈ ਅਤੇ ਤੁਸੀਂ ਫੁੱਲ ਟਾਈਮ ਇਹਨੂੰ ਕਰੇ ਨਹੀਂ ਸੀ ਸਕਦੇ ਸਾਈਡ 'ਤੇ ਇੱਕ ਬੰਦਾ ਇਹਦੇ ਨਾਲ ਸਾਈਡ 'ਤੇ ਤੁਹਾਨੂੰ ਕੁਛ ਕਰਨਾ ਪੈਣਾ ਸੀ ਰੋਟੀ ਚਲਾਉਣ ਲਈ ਜੀ ਪਰ ਮੈਂ ਜਦ ਫੁੱਲ ਟਾਈਮ ਸ਼ੁਰੂ ਕੀਤਾ ਸਤੰਬਰ 2009 'ਚ ਪਹਿਲਾਂ ਸ਼ੋਅ ਕੀਤਾ ਉਹਦੇ ਬਾਅਦ ਮੈਂ ਹੋਰ ਕੋਈ ਕੰਮ ਨਹੀਂ ਕੀਤਾ ਇਹੋ ਨਹੀਂ ਵੀ ਮੈਂ ਵੀ ਟੈਕਸੀ ਚਲਾ ਲਈ ਰੇਡੀਓ 'ਤੇ ਆ ਗਏ ਰੇਡੀਓ ਛੱਡਿਆ ਕਾਰਪੇਟ ਵੇਚਣ ਚਲੇ ਗਏ ਫਿਰ ਮੈਂ ਸਾਰਾ ਕੁਝ ਬੰਦ ਕਰਤਾ ਸਿਰਫ ਰੇਡੀਓ ਆ ਜਿਹੜਾ ਸਵਿੱਚ ਜਿਹੜਾ ਸੀਗਾ ਤੁਹਾਡੀ ਲਾਈਫ ਦੇ ਵਿੱਚ ਜਦੋਂ ਤੁਸੀਂ ਬੜੀ ਮਿਹਨਤਾਂ ਮੁਸ਼ਕਤਾਂ ਦੇ ਨਾਲ ਤੁਸੀਂ ਮੁਕਾਮ 'ਤੇ ਪਹੁੰਚੇ ਸੀਗੇ ਜਿੱਦਾਂ ਤੁਸੀਂ ਕਿਹਾ ਜ਼ੀਰੋ ਤੋਂ ਤੁਸੀਂ ਸ਼ੁਰੂ ਕੀਤਾ ਟਰੱਕ ਚਲਾਇਆ ਟੈਕਸੀ ਚਲਾਈ ਕਾਰਪੇਟ ਸਟੋਰ ਖੋਲ੍ਹਿਆ ਮੇਰਾ ਇਹ ਪੁੱਛਣ ਦਾ ਇਹ ਮਕਸਦ ਸੀਗਾ ਕਿ ਇੰਨੀ ਸੰਘਰਸ਼ ਤੁਹਾਡੇ ਪਿੱਛੇ ਸੀਗੀ ਇੱਦਾਂ ਨਹੀਂ ਹੈਗਾ ਕਿ ਤੁਸੀਂ ਬਸ ਮਾਈਕ 'ਤੇ ਆਏ ਅਤੇ ਦੀ ਹਰਜੀਤ ਗਿੱਲ ਬਣ ਗਏ ਉਹਦੇ ਪਿੱਛੇ ਇੰਨਾ ਕੁਛ ਹੈਗਾ ਵਾ ਜਿਹੜਾ ਲੋਕਾਂ ਨੂੰ ਪਤਾ ਨਹੀਂ ਸੀਗਾ ਅਤੇ ਇਸ ਲਈ ਮੈਂ ਇਹ ਕੁਐਸਚਨ ਪੁੱਛਣਾ ਚਾਹ ਰਹੀ ਸੀ ਅਤੇ ਜਦੋਂ ਤੁਸੀਂ ਕਾਰਪੇਟ ਸਟੋਰ ਪਹਿਲਾਂ ਤਾਂ ਬਹੁਤ ਆਪਣਾ ਖੁੱਲ੍ਹਿਆ ਹੋਣਾ ਵਾ ਜਦੋਂ ਤੁਹਾਨੂੰ ਉਹ ਬੰਦ ਕਰਕੇ ਤੁਸੀਂ ਇੱਧਰ ਸਵਿੱਚ ਕਰਨਾ ਸੀਗਾ ਕੀ ਤੁਹਾਨੂੰ ਉਹ ਚੀਜ਼ ਔਖੀ ਲੱਗੀ ਤੁਹਾਡੇ ਲਈ ਇਹ ਫੈਸਲਾ ਜਿਹੜਾ ਸੀ ਨਾਲ ਮੇਰੇ ਜਿਹੜਾ ਕਾਰਪੇਟ ਸਟੋਰ ਸੀ ਉਹਦਾ ਨਾਲ ਮੇਰੇ ਹੁੰਦੇ ਸੀ ਕੁਲਵੰਤ ਸਿੰਘ ਗਰੇਵਾਲ ਪਾਰਟਨਰ ਦੇ ਤੌਰ 'ਤੇ ਅਤੇ ਉਹ ਸਟੋਰ ਤਾਂ ਹਾਲੇ ਵੀ ਚੱਲ ਰਿਹਾ ਵਧੀਆ ਚੱਲ ਰਿਹਾ ਪਰ ਮੇਰੇ 'ਤੇ ਉਹ ਡਬਲ ਨਹੀਂ ਸੀ ਉਹ ਮੈਂ ਕਰ ਸਕਦਾ ਸੀ ਇਹੋ ਜਿਹਾ ਕੋਈ ਇਸ਼ੂ ਨਹੀਂ ਸੀ ਵੀ ਸਵੇਰੇ ਤੁਸੀਂ ਸਟੋਰ 'ਤੇ ਬਹਿ ਜਾਓ ਇਹਨੂੰ ਕਰਨ ਤੋਂ ਬਾਅਦ ਫਿਰ ਸਟੋਰ 'ਤੇ ਚਲੇ ਜਾਓ ਕੋਈ ਪ੍ਰੋਬਲਮ ਨਹੀਂ ਸੀ ਪਰ ਉਹ ਮੈਨੂੰ ਐਂ ਸੀ ਵੀ ਮੇਰੇ ਕੰਮ ਦੇ ਵਿੱਚ ਉਹ ਅੜਿੱਕਾ ਪੈਣਾ ਕਿਤੇ ਨਾ ਕਿਤੇ ਜੀ ਜਦ ਤੁਸੀਂ ਇੱਕ ਇਹ ਕੀਤਾ ਇੱਕ ਮੈਂ ਸ਼ੁਰੂ ਤੋਂ ਇਹ ਕੀਤਾ ਵੀ ਮੈਂ ਐਡਵਰਟਾਈਜ਼ਮੈਂਟ ਦੇ ਲਈ ਨਹੀਂ ਗਿਆ ਕਿਤੇ ਵੀ ਮੰਗਣ ਨਹੀਂ ਬੇਸਿਕਲੀ ਹੋਸਟਾਂ ਨੂੰ ਇਹ ਕਰਨਾ ਬਹੁਤ ਔਖਾ ਕੰਮ ਹੈ ਵੀ ਉਹ ਐਡਵਰਟਾਈਜ਼ਮੈਂਟ ਲਈ ਗਏ ਜਾਵੇ ਅਤੇ ਪੁੱਛੇ ਵੀ ਅੱਜ ਜੀ ਐਡ ਕਰ ਦਿਓ ਇਹ ਕਰ ਦਿਓ ਮੈਂ ਨਹੀਂ ਕੀਤਾ ਮਤਲਬ ਉਹ ਇੱਕ ਡਿਸਾਈਡ ਇਹ ਕਰ ਲਿਆ ਵੀ ਜਾਣਾ ਨਹੀਂ ਸ਼ੋਅ ਵਧੀਆ ਬਣਾਉਣਾ ਐਡਵਰਟਾਈਜ਼ਮੈਂਟ ਆਪੇ ਆਓ ਰੱਬ ਪੈਸਾ ਘੱਟ ਲੈ ਲਾਂਗੇ ਪੈਸਾ ਚਾਹੇ ਨਾ ਹੀ ਲੈ ਲਾਂਗੇ ਕੋਈ ਨਾ ਆਪਣਾ ਸ਼ੌਕ ਹੈ ਤਾਂ ਹੀ ਜਾਂ ਤੁਸੀਂ ਡੋਲਦੇ ਹੁੰਦੇ ਹੋ ਜਵਾਕ ਹੋ ਤੁਹਾਨੂੰ ਕਹੀਦਾ ਵੀ ਇਹ ਬਹੁਤ ਹਲੇ ਤੁਸੀਂ ਤਾਂ ਤੁਹਾਡੀ ਉਮਰ ਜਾਂ ਤੁਸੀਂ 20-20 ਸਾਲਾਂ ਦੇ 20-20 ਸਾਲ ਮੈਂ 88 ਦੇ ਵਿੱਚ ਘਰ ਛੱਡਿਆ ਜੀ 88 'ਚ ਜੀ ਤੁਸੀਂ ਬੋਰ ਨਹੀਂ ਸੀ ਹੋਏ ਜਦ ਜੀ ਅਤੇ 34 ਸਾਰਿਆਂ ਨੇ ਮੇਰੇ ਵਰਗੇ ਹੀ ਨੇ ਜਿਹੜੇ 88 ਦੇ ਵਿੱਚੋਂ ਮੋਢੇ ਅਤੇ ਖੇਸੀਆਂ ਵਾਲੇ ਬਹੁਤ ਨੇ ਬਾਹਰ ਸੁਣਦੇ ਮੇਰੇ ਨਾਲ ਦੇ ਅਤੇ ਸਾਡੇ ਘਰ ਛੱਡਣ ਦੇ ਕਾਰਨ ਹੋਰ ਸੀ ਸੋ 35 ਸਾਲ ਹੋ ਗਏ ਤੁਸੀਂ ਸਟਿੱਲ ਕਰ ਰਹੇ ਹੋ ਤੁਸੀਂ 2 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ ਮੈਂ 35 ਸਾਲ ਹੋ ਗਏ ਪਰ ਮੈਂ ਸਟਿੱਲ ਤੁਹਾਡੇ ਜਿੰਨਾ ਹੀ ਕਰ ਰਿਹਾ ਸਟਿੱਲ ਕਿਉਂਕਿ ਤੁਸੀਂ ਜ਼ਿੰਦਗੀ 'ਚ ਰਹਿਣਾ ਹੈ ਕੰਮ ਤੁਹਾਡਾ ਸਭ ਕੁਛ ਹੈ ਕਰਮ ਜਿਹੜਾ ਤੁਹਾਡਾ ਹੈ ਕੰਮ ਕਰਨਾ ਇਨਸਾਨ ਦਾ ਕੰਮ ਹੈ ਉਹਦਾ ਕਰਮ ਹੈ ਉਹਨੂੰ ਕਰਨਾ ਚਾਹੀਦਾ ਹਾਂ ਉਹ ਬਹੁਤ ਕਿਸਮਤ ਚੰਗੀ ਹੈ ਬਈ ਤੁਹਾਡੀ ਦਾ ਸ਼ੌਕ ਅਤੇ ਤੁਹਾਡੀ ਰੋਟੀ ਜੇ ਇਕੱਠੀ ਹੋ ਜਾਵੇ
फिर तुसी किस्मत वाले। मैं ये चीज़ मतलब मेरा मैं कम भी मेरा यह यही शौक आ मेरा, इतों ही रोटी परिवार की चलती है तो इतों ही मैं यही मेरा शौक। जदों जिदा आप पहला कहिंदे आ कि जदों पहलियां दी गल हुंदी सी कि रेडियो दे विच इन्ना पैसा नहीं बनता हैगा कि उदों जिदा तुहाडी फैमिली ने तुहानूं सपोर्ट किया कि हाँ भी कर ला कोई गल ही नहीं। बिल्कुल बिल्कुल शुरुआत क्योंकि तुसी मैं मेन घर दे हैड हो तुसी परिवार नूं उस समय सब कुछ हो रहा सी जब मैं रेडियो वल नूं आया उस समय बच्चे बड़े हो रहे सी उन्हां दी एजुकेशन सी ते पर गल ये रोबन जब खर्चे भी घट सी अज तो 14 साल पहला खर्चे बहुत घट सी अज तो जिंदगी दुशवार आ बंदे दी $5,000 तो बिना करनी कुछ कुछ नहीं सकता जां 2,000-2,500 च रोटी खा सकते सी असीं बहुत इशू सी। बाकी जब तुसीं अपने पैशन पिछे जाना अपने शौक पिछे जाना फिर थोनू ये कुर्बानियां तो देनियां पैंदियां ने एस्टैबलिशमेंट हुण भी थोनू हर रोज़ नवा करना पैंदा कि स्थापती का मतलब ये थोड़ा मैनू 14 साल हो गए करदे नू भी मेरी मैं जिहड़ा कुछ मर्जी करां लोग सुनी जाणगे जी ये नहीं गल है। हुण थोनू हर रोज़ उन्हूं नवेणा पैणा हर चीज़ नू रीजुबिनेट करना पैणा थोड़े शरीर नू थोड़ी रूह नू थोड़े दोस्तां नू तुसीं दोस्तां दे सर्कल चों दोस्तां नू मिलणों हट जाओ खत्म है कहानी घर दे विच इनपुट करनों हट जाओ खत्म है काम जी तो अपने बच्चों लई तुहाडी वाइफ लई तुहाडे हसबेंड लई तुहाडे मापिआं लई हर रोज़ इनपुट है कोई इत्थे ग्रंटड नहीं है थोनू करना पैंदा हर रोज़। हुण असीं होस्ट जिन्ने 20-20 सालां दे पुराने होस्ट ने हर रोज़ वह बैस्ट ऑफ बैस्ट कर करदे ने। फिर सब तो वड्डी मैं जिहड़ी गल कहां ना स्थापती दी थोड़ी ऑर्गेनाइजेशन है थोनू की कुछ कर दिंदे आ उह की कुछ नहीं कर दिंदे। हुण जे तुसी एक होस्ट कोई गल करनी चाहुंदा उहदी मैनेजमेंट उहनू करना दवे वह होस्ट की कर लूगा जां उहदे ते गाइडलाइन दे देवे आह करना नहीं। इह सानू असीं किस्मत वाले आ इस मंच दे उप्पर तुसी भी इहनू देख रहे हो सानू 15-15 साल हो गए 20 वाले भी ने सानू रोकिया नहीं जाता बहुत ही वड्डी गल है एक असी इंपलाई वांगू महसूस भी नहीं करते जी तुसी सारे आपां एक इस तरह नहीं सोचते भी असीं शेरे पंजाब दे विच काम करन आउणा नहीं साडा परिवार आ साडा अपना रेडियो है मालकी दे नाउं दे विच खाने च किते किसे दा नाउं हो सकदा है वह जिहदा नाउं है उहदे ते उहदू तंगियां भी बहुत ने मालक मालकी वाला काम तंगियां किसे कोल ने आनंद असीं सारे लैंदे आ सानू एमनेस्टी है सानू ओपननैस है सानू अपना कहण दा मर्जी है साडी जी। हुण हर रोज़ अपने सांझे ग्रुप ते लिखिया हुंदा एड्स इधर चल गईआं उह चल गईआं ते नहीं तां रौला पै जांदा पर असीं पर इहदे विच इह नहीं है वी असीं कुछ अपना इहदे विचों कल्ला सैल्फिशनेस नहीं है जी बीइंग ए फैमिली बीइंग ए रेडियो स्टेशन असीं राइज़ करना चाहुंदे आ ते असीं कर रहे हां ते कम्यूनिटी दा सानू साथ सब तो वड्डा गल रोमन इह हुंदी आ गीत करने खबरां करनियां गल्लां उधरलियां कर लियां बादल ने कहता अमरिंदर ने कहता 2.5 घंटे लाते 3 घंटे लाते ये नहीं कहानी है गल ये आ भी जिद्दण कम्यूनिटी ने आवाज़ मारी खड़दा कौन है जी कम्यूनिटी दे मुश्किलां नूं कौन जरदा जी जब तुसी कम्यूनिटी दे इशूज़ दी नहीं गल करनी फिर रेडियो स्टेशन कादे लई ने पत्रकारी असीं साडे पेपर कादे लई ने टीवी कादे लई ने इहदी कर ली उहदी कर ली जे कर ली सरकारां दे खिलाफ गल करनी इह बहुत वड्डा करज है बहुत वड्डी जान चाहीदी है मंच दे विच भी ते होस्टां विच बिल्कुल सही गल आ ते असीं बहुत ज़्यादा वधिया महसूस करदे कि तुसीं साडे नाल हो क्योंकि मैं जदों सवेरे बैठी हुंनी आ तुसीं आने हो हमेशा किसे ना किसे ना फोन ते लगे हो शो तो बाद लोकी तुहानूं मिलण आंदे आ कि गिल साहब इहदा हीला करो इन्ने तुसीं गैसट भी लै के आए हो राइट अपने शो दे विच आंदे आ सो किते भी बाहर चल जाओ माण महसूस हुंदा वा कि हाँ जी जी मैं दी हरजीत सिंह गिल शो दी प्रोड्यूसर आ बहुत वधिया लगदा आ लोग इन्ना पसंद करते हैं तुहानू किते भी चल जाओ गल्लां शुरू हो जांदियां पर जिद्दां एक सिक्के दे दो पहलू हुंदे आ जिथे इन्नी ज़्यादा एप्रीसीएशन मिलती आ उत्थे ही दूजे पासे ना पसंद करन वाले भी हुंदे आ ते लोकी बहुत ज़्यादा क्रिटिसाइज़ भी करदे आ पसंद नहीं करदे ते जदों तुहानू कोई क्रिटिसाइज़ करदा वा ते फिर तुहानू तुसीं उहदे नाल किद्दां नजिठदे हो। क्रिटिसाइज़ मैनू जिहड़े सुनन वाले ने मैनू प्यार करन वाले ने जिहड़े मैनू क्रिटिसाइज़ करदे ने उह मैनू सुणदे ही नहीं जी सिंपल इज़ दैट जिहड़े मैनू नहीं पसंद करदे मैनू सुणदे ही नहीं बहुत अलग अलग चीज़ां ने कईआं नूं मेरा देसी पुणा नहीं सैट आउंदा कईआं नूं पंजाबी नहीं मेरी सही आउंदी कईआं नूं मेरा आखड़पणा नहीं सही आउंदा कईआं नूं मेरा धर्मी होना वध सही नहीं लगता कईआं नूं शहीदां योधिआं सिंघां की गल करनी कौम की आज़ादी की गल करनी वह औखी लगती है जी
ਅਤੇ ਮਨੁੱਖੀ ਹੱਕਾਂ ਦੀ ਗੱਲ ਕਰੇ, ਉਹਨਾਂ ਨਾਲ ਮੇਰੀ ਬਣਦੀ ਹੋ ਨਹੀਂ ਹੈ, ਉਹ ਮੇਰੇ ਘੇਰੇ 'ਚ ਹੀ ਨਹੀਂ ਆਉਂਦੇ। ਮੈਨੂੰ ਤਾਂ ਉੱਥੇ ਆਨੰਦ ਆਉਂਦਾ ਵੀ ਜਿੱਥੇ ਜਿੱਥੇ ਖੂਹ ਦੇ ਵਿੱਚ ਹੁਣ ਟਿੰਡ ਜਿਹੜੀ ਡਿੱਗ ਪਈ, ਮਾਲ ਡਿੱਗ ਪਈ, ਉਹਦੇ ਵਿੱਚੋਂ ਪਾਣੀ ਕੱਢ ਕੇ ਹੁਣ ਪਿਲਾਉਣਾ, ਖੂਹ ਨਹੀਂ ਚੱਲ ਰਿਹਾ, ਟੁੱਟ ਗਿਆ ਸਭ ਕੁਛ। ਜਿੱਥੇ ਇਹ ਗੱਲ ਚੱਲੇ ਵੀ ਸਾਰਾ ਕੁਛ ਜਿਹੜਾ ਜਿਹੜਾ ਚੰਗਾ ਚੱਲਦਾ ਹੁੰਦਾ ਰੋਮਨ, ਚੰਗਾ ਤਾਂ ਸਾਰਾ ਕੁਛ ਚੱਲਦਾ ਜੀ, ਜਿੱਥੇ ਆਨੰਦ ਹੈ ਉੱਥੇ ਤਾਂ ਕੋਈ ਔਖਾ ਹੀ ਨਹੀਂ ਹੈ। ਇੱਥੇ ਜਿੱਥੇ ਸਾਰਾ ਕੁਛ ਠੀਕ ਹੈ, ਫਾਈਨੈਂਸ਼ੀਅਲੀ ਵੀ ਠੀਕ ਆ, ਸਿਹਤ ਵੀ ਠੀਕ ਹੈ, ਇਸ਼ੂ ਕੋਈ ਨਹੀਂ, ਪੈਸਾ ਧੇਲਾ ਪੂਰਾ, ਸਾਰਾ ਕੁਛ ਵਧੀਆ ਚੱਲ ਰਿਹਾ ਸਾਰਾ ਕੁਛ, ਨਾ ਨਾ ਉਹ ਨਹੀਂ, ਉਹ ਕਾਹਦੀ ਜ਼ਿੰਦਗੀ ਆ। ਜੇ ਤੁਹਾਨੂੰ ਇਸ਼ੂਜ਼ ਨਹੀਂ ਹੈ, ਜਦ ਤੱਕ ਨਹੀਂ ਹੈ, ਤੁਹਾਨੂੰ ਇਸ਼ੂ ਚਾਹੀਦੇ ਅਤੇ ਉੱਥੇ ਫਿਰ ਤੁਹਾਡਾ ਪਤਾ ਲੱਗਣਾ ਜ਼ਿੰਦਗੀ ਦੇ ਵਿੱਚ। ਤਾਂ ਹੀ ਮੈਂ ਤੁਹਾਨੂੰ ਹਰ ਰੋਜ਼, ਜਾਂ ਤੁਸੀਂ ਜਿਹੜੇ ਬੱਚੇ ਡੋਲਦੇ ਹੋ, ਤੁਹਾਨੂੰ ਕਹੀਦਾ ਵੀ ਇਹ ਤਾਂ ਐਵਰੀ ਡੇ ਫਾਈਟ ਆ, ਵਰੀ ਵਰੀ ਨਹੀਂ ਕਰਨੀ ਕਿਸੇ ਚੀਜ਼ ਦੀ। ਜੇ ਤੁਸੀਂ ਕਹੋ ਵੀ ਇਹ ਤਾਂ ਅੱਜ ਹੁਣ ਅੱਜ ਤੁਸੀਂ ਇਹਨੂੰ ਸੋਲਵ ਕਰਕੇ ਪੈ ਜਾਓ, ਫਿਰ ਕੱਲ੍ਹ ਨੂੰ ਕੀ ਕਰਾਂਗੇ, ਕੱਲ੍ਹ ਨੂੰ ਕੁਛ ਹੋਰ ਚੀਜ਼ ਆਊਗੀ। ਅਤੇ ਮੈਂ ਮਤਲਬ ਇਹ ਸੋਚਦਾ ਵੀ ਮੀਸ਼ਾ ਨਾਲ ਨੇ ਆਪਣੇ ਵੀਕਐਂਡ ਦੇ ਆਪਣੇ ਟਾਕ ਸ਼ੋ ਹੋਸਟ ਨੇ, ਮੀਸ਼ਾ ਨੂੰ ਅਕਸਰ ਮੈਂ ਵੀਕਐਂਡ 'ਤੇ ਸੁਣਦਾ ਜੀ, ਅਤੇ ਮੀਸ਼ਾ ਹੁਣੀ ਆਏ ਵੀ ਹੋਏ ਸੀਗੇ ਜੀ, ਮੀਸ਼ਾ ਜੀ ਵੀ ਧੜੱਲਾ ਪੂਰਾ ਆਪਣੇ, ਬਿਲਕੁਲ ਸਹੀ ਗੱਲ ਹੈ ਜੀ। ਮੀਸ਼ਾ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੀਸ਼ਾ ਜੀ। ਸਤਿ ਸ਼੍ਰੀ ਅਕਾਲ ਹਜੀਤ ਜੀ, ਸਤਿ ਸ਼੍ਰੀ ਅਕਾਲ ਰੋਮਨ ਜੀ। ਜੀ ਸਤਿ ਸ਼੍ਰੀ ਅਕਾਲ, ਗੱਲਾਂ ਚੱਲ ਰਹੀਆਂ ਨੇ, ਰੋਮਨ ਇੰਟਰਵਿਊ ਲੈ ਰਹੀ ਆ ਮੇਰੀ। ਹਾਂਜੀ ਮੈਂ ਸੁਣ ਰਹੀ ਹਾਂ, ਰੋਮਨ ਵੈਲ ਡਨ, ਸੱਚ ਅ ਬ੍ਰਿਲੀਅੰਟ ਜੌਬ, ਵੈਲ ਡਨ, ਥੈਂਕ ਯੂ ਸੋ ਮਚ ਮੀਸ਼ਾ ਜੀ। ਮੈਂ ਤਾਂ ਇਸ ਕਰਕੇ ਫੋਨ ਕੀਤਾ ਹੈ ਜੀ ਜੀ, ਅੱਜ ਵਰਲਡ ਰੇਡੀਓ ਡੇ ਆ, ਐਂਡ ਆਈ ਵੁੱਡ ਲਾਈਕ ਟੂ ਥੈਂਕ ਯੂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਵਧੀਆ ਹੋਸਟ ਹੋ। ਜਦ ਮੈਂ ਸ਼ੁਰੂ ਚ ਆਈ ਸੀਗੀ, ਮੈਂ ਤੁਹਾਡੇ ਸ਼ੋਅ ਸੁਣਦੀ ਸੀਗੀ ਟੂ ਲਰਨ ਫਰੋਮ ਯੂ, ਤੇ ਉਹ ਹੁਣ ਤਾਂ ਹੀ ਕੰਟੀਨਿਊ ਕਰਦੀ ਆ, ਮੈਂ ਤੁਹਾਡੇ ਸ਼ੋਅ ਸੁਣਦੀ ਹਾਂ, ਤੁਸੀਂ ਮੈਨੂੰ ਗਾਈਡ ਬਹੁਤ ਕਰਦੇ ਹੋ, ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਤੁਹਾਡਾ, ਐਂਡ ਆਈ ਹੋਪ ਮੋਰ ਐਂਡ ਮੋਰ ਪੀਪਲ ਲਿਸਨ ਟੂ ਯੂ, ਬਿਕੋਜ਼ ਤੁਹਾਡਾ ਸ਼ੋਅ ਇੰਨਾ ਵਧੀਆ ਹੁੰਦਾ, ਲੋਕਾਂ ਨੂੰ ਬਹੁਤ ਇੰਸਪਾਇਰ ਕਰਦਾ, ਸੋ ਥੈਂਕ ਯੂ ਸੋ ਮਚ ਫੋਰ ਐਵਰੀਥਿੰਗ ਯੂ ਡੂ। ਮਿਸ਼ਾ ਬਹੁਤ ਚੰਗਾ ਲੱਗਦਾ ਹੈ ਤੁਸੀਂ ਜਦ ਗੱਲ ਕਰਦੇ ਹੋ, ਇੱਕ ਜਿਹੜੀ ਚੀਜ਼ ਤੁਹਾਡੇ ਤੋਂ ਮੈਂ ਇੰਪਲੀਮੈਂਟੇਸ਼ਨ ਆਪਣੀ ਲਾਈਫ 'ਚ ਕੀਤੀ ਆ, ਤੁਸੀਂ ਬਹੁਤ ਵੱਡੇ ਪਰਿਵਾਰ ਦੇ ਵਿੱਚ ਵੱਡੇ ਤਕੜੇ ਹੋਏ, ਫਾਦਰ ਤੁਹਾਡੇ ਮਿਲਟਰੀ ਅਫੀਸਰ, ਬਹੁਤ ਡੈਕੋਰੇਟਡ ਅਫੀਸਰ ਨੇ, ਅਤੇ ਪਰ ਜਿਹੜੀ ਹੰਬਲਨੈਸ ਆ ਤੁਹਾਡੇ ਵਿੱਚ ਬਹੁਤ ਜ਼ਿਆਦਾ, ਇੱਕ ਸ਼ਬਦ ਦੇ ਵਿੱਚ ਤਿੰਨ ਵਾਰ ਥੈਂਕ ਯੂ ਕਹਿਣਾ ਕਾਲਰ ਨੂੰ, ਉਹ 'ਚ ਕੁਛ ਸ਼ਬਦ ਸਾਡੀ ਜ਼ਿੰਦਗੀ 'ਚ ਮੇਰੀ 'ਚ ਮਨਫੀ ਸੀ, ਉਹਨੂੰ ਮੈਂ ਅਡੈਪਟ ਕੀਤੇ ਸੁਣ ਕੇ। ਮੈਂ ਗੁਰਸ਼ਬਦ ਪ੍ਰੋਗਰਾਮ ਕਰਦੀ ਆ, ਇੰਨੀ ਓਪਨਨੈਸ ਆ ਗੁਰਸ਼ਬਦ ਦੇ, ਸ਼ਬਦ ਇੰਨੇ ਵਧੀਆ ਨੇ, ਬਹੁਤ ਸੋਹਣਾ। ਠੀਕ ਹੈ ਡਾਕਟਰ ਕਾਂਗੋਣਾ ਦੇ ਉਹ ਪੁੱਤਰੀ ਨੇ, ਸਾਡੀ ਵੀ ਬੇਟੀ ਆ, ਪਰ ਉਹ ਸ਼ਬਦ ਜਿਹੜੇ ਨੇ ਗੁਰਸ਼ਬਦ ਕੋਲ, ਉਹ ਸ਼ਬਦਾਂ ਦਾ ਬਹੁਤ ਵੱਡਾ ਖਜ਼ਾਨਾ। ਇਹ ਜਿਹੜਾ ਤੁਸੀਂ ਆਪਣੇ ਰੋਮਨ ਹੋ ਗਈ, ਮੀਸ਼ਾ, ਗੁਰਸ਼ਬਦ, ਮਨਦੀਪ ਨੇ ਪ੍ਰੋਗਰਾਮ ਕਰਦੇ ਨੇ ਫਿਲ ਔਨ, ਇਹ ਜਿਹੜਾ ਕੁਛ ਜਿਹੜੇ ਤੁਸੀਂ ਰੁਤਬੇ ਦੇ ਵਿੱਚ ਕੁਛ ਮਹੀਨਿਆਂ 'ਚ ਪਹੁੰਚੋ, ਸਾਨੂੰ 6-6 5-5 7-7 ਸਾਲ ਲੱਗੇ ਨੇ, ਉਸ ਸਮੇਂ ਲਿਸਨਰ ਬਹੁਤ ਘੱਟ ਸੀ। ਉਸ ਸਮੇਂ ਲਿਸਨਰਸ਼ਿਪ ਘੱਟ ਸੀ, ਐਡਵਰਟਾਈਜ਼ਮੈਂਟ ਘੱਟ ਸੀ, ਸਾਡੇ ਚੈਲੰਜਸ ਹੋਰ ਸੀ, ਕੁਆਲਿਟੀ ਸਾਡੇ ਕੋਲ, ਰਿਸੋਰਸਿਸ ਬੜੀਆਂ ਚੀਜ਼ਾਂ ਅਲੱਗ ਸੀ। ਹੁਣ ਤੁਸੀਂ ਜਿਹੜਾ ਕੁਛ ਤੁਸੀਂ ਕੱਢਦੇ ਹੋ ਫੋਨ ਦੇ ਵਿੱਚ ਐਟ ਏ ਟਾਈਮ, ਸਾਰੀਆਂ ਚੀਜ਼ਾਂ ਤੁਹਾਡੇ ਹੱਥ 'ਚ ਨੇ, ਉਹ ਸੌਖਾ, ਪਰ ਸਭ ਤੋਂ ਵੱਡੀ ਗੱਲ ਇਹ ਸਾਰੇ ਰਿਸੋਰਸਿਸ ਨੇ, ਸਭ ਤੋਂ ਵੱਡੀ ਗੱਲ ਆ ਵੀ ਤੁਹਾਡੀ ਸੋਚਣੀ, ਤੁਹਾਡੇ ਬੋਲ, ਤੁਹਾਡਾ ਗੱਲ ਕਰਨਾ, ਤੁਹਾਡੀ ਪਰਵਰਿਸ਼, ਕਿਉਂਕਿ ਬਾਹਲਾ ਚੇਂਜ ਨਹੀਂ ਕਰ ਸਕਦੇ ਹੁੰਦੇ ਤੁਸੀਂ ਆਪਣੇ ਆਪ ਨੂੰ, ਜਿਹੜੀ ਤੁਹਾਡੀ ਬਲੱਡ ਲਾਈਨ ਆ ਉੱਥੇ ਹੀ ਰਹਿਣਾ ਤੁਸੀਂ, ਲੱਖ ਗੱਲ ਕਹਿ ਦਈਏ ਨਹੀਂ ਮੈਂ ਜੇ ਹੈ ਮੈਂ ਬੋ ਹੈ, ਮੈਂ ਹੁਣ ਹਿੰਦੀ ਬੋਲਣ ਲੱਗ ਜਾਵਾਂ ਮੈਂ ਤਾਂ ਬੋਲ ਨਹੀਂ ਹੋਣੀ। ਸੋ ਇਵੈਂਚੁਅਲੀ ਇਹ ਹੈ ਵੀ ਜਿੱਥੋਂ ਤੁਸੀਂ ਅਪਬ੍ਰਿੰਗਿੰਗ ਹੋਈ ਉਹੀ ਤੁਹਾਡੇ 'ਚ ਰਹਿਣੀ ਆ। ਮਿਸ਼ਾ ਧੰਨਵਾਦ ਬਹੁਤ ਬਹੁਤ, ਤੁਸੀਂ ਯੂ ਆਰ ਡੂਇੰਗ ਸੋ ਗੁੱਡ, ਅਤੇ ਵੀਕਐਂਡ 'ਤੇ ਤੁਹਾਡਾ ਮੈਂ ਪ੍ਰੋਗਰਾਮ ਸਦਾ ਸੁਣਦਾ ਰਹਿੰਦਾ, ਮੈਨੂੰ ਬੜਾ ਚੰਗਾ ਲੱਗਦਾ, ਬਹੁਤ ਚੰਗਾ ਲੱਗਦਾ, ਵੈਲ ਵਿਸ਼, ਬੈਸਟ ਵਿਸ਼ਸ, ਥੈਂਕ ਯੂ ਸੋ ਮਚ ਮੀਸ਼ਾ, ਥੈਂਕ ਯੂ ਜੀ ਜੀ, ਥੈਂਕ ਯੂ ਰੋਮਨ, ਥੈਂਕ ਯੂ ਬਾਏ। ਮੀਸ਼ਾ ਲਿੱਦੜ ਗੱਲ ਕਰ ਰਹੇ ਸੀ, ਤੂਰ ਸਾਹਿਬ ਤੋਂ ਵੀ ਸੁਣ ਲਿਆ, ਤੂਰ ਸਾਹਿਬ। ਹਾਂਜੀ ਗੱਲ ਸਾਹਿਬ, ਦੁਬਾਰਾ ਫੇਰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਨੂੰ ਤਾਂ, ਮੈਂ ਰੋਮਨ ਨੂੰ ਇੱਕ ਵਾਰੀ ਪਹਿਲੀ ਵਾਰੀ ਜਦੋਂ ਇੰਟਰਵਿਊ 'ਚ ਆਇਆ ਸੀ, ਇਹਨਾਂ ਨੇ ਮੇਰੀ ਪਹਿਲੀ ਵਾਰੀ ਫੋਨ ਚੱਕਿਆ, ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਬਹੁਤ ਵਧੀਆ ਗੁਰੂ ਮਿਲ ਪਏ ਆ ਜੀ, ਬਿਲਕੁਲ। ਜਿਹੜੇ ਸਾਡੇ ਟੀਚਰ ਸੀ ਨਾ, ਸਾਨੂੰ ਵੀ ਉਹਨਾਂ ਦੇ ਮਾਣ ਆ, ਜਿਹੜੇ ਪੜ੍ਹਾਉਂਦੇ ਸੀ, ਸੋਚੀਦਾ ਵੀ ਮੈਂ ਉਹਨਾਂ ਕੋਲੋਂ ਪੜ੍ਹਿਆ,
ਬਿਲਕੁਲ ਠੀਕ ਹੈ, ਸਿੱਧਾ ਜਦੋਂ ਕੋਈ ਪੁੱਛੇ ਬਿਲਕੁਲ ਟੀਚਰ ਕੋਲ, ਹਾਂ ਮੈਂ ਉਹਨਾਂ ਕੋਲ ਵੀ ਪੜਿਆ, ਬਹੁਤ ਵੱਡੀ ਗੱਲ, ਇਹ ਵੀ ਮਾਣ ਹੁੰਦਾ ਕਿ ਚੰਗੇ ਉਸਤਾਦ ਦਾ। ਧੁਰ ਸਾਹਿਬ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਜ਼ਿਆਦਾ, ਥੈਂਕ ਯੂ ਧੁਰ ਸਾਹਿਬ, ਓਕੇ ਥੈਂਕ ਯੂ, ਥੈਂਕ ਯੂ। ਅੱਛਾ ਇੱਕ ਹੋਰ ਸੁਣ ਜੀ, ਜਦ ਸਾਨੂੰ ਬ੍ਰੇਕ ਮਿਲੀ ਜੀ ਬਹੁਤ ਔਖਾ ਸੀ ਹੋਸਟ ਬਣਨਾ, ਇਟ ਇਜ਼ ਵੈਰੀ ਹਾਰਡ। ਨਾ ਤਾਂ ਪਹਿਲੇ ਸਾਡੀ ਮਦਦ ਕਰਦੇ ਸੀ ਜਿਹੜੇ ਐਗਜ਼ਿਸਟਿੰਗ ਹੋਸਟ ਸੀ, ਉਹਨਾਂ ਦਾ ਹੱਥ ਕੰਬਦਾ ਸੀ ਮਾਈਕ ਫੜਾਉਣ ਨੂੰ ਸਾਨੂੰ, ਜੇ ਉਹਨਾਂ ਨੂੰ ਕਹਿਣਾ ਬਈ ਅਸੀਂ ਵੀ ਹੋਸਟ ਬਣ ਜਾਓ, ਨਾ ਨਾ ਇਹਦਾ ਮਾੜਾ ਕੰਮ ਆ, ਇਹਦਾ ਕੋਈ ਬੰਦੇ ਵਾਲਾ ਕੰਮ ਆ, ਇਹ ਨਹੀਂ ਕਰਨ ਦੀ ਲੋੜ, ਇਹ ਕਹਿੰਦੇ ਸੀ ਸਾਨੂੰ। ਅਸੀਂ ਹੁਣ ਓਪਨਲੀ ਕਹਿੰਦੇ ਹਾਂ ਵੀ ਤਿਆਰ ਹੋਵੋ ਜੀ, ਤਿਆਰ ਹੋਵੋ, ਹੁਣ ਅਸੀਂ ਜਾਣਾ 2 ਸਾਲਾਂ ਨੂੰ 3 ਨੂੰ, ਜਦ ਵੀ ਜਾਣਾ ਹੈ ਗੈਟ ਰੈਡੀ। ਤਾਂ ਹੀ ਆਵਾਜ਼ਾਂ ਮਾਰੀ ਦੀਆਂ ਨੇ ਨਵਿਆਂ ਨੂੰ, ਆਓ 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 ਸਿੱਖੋ। ਅਸੀਂ ਸਿਖਾਉਣਾ ਤਾਂ ਕੁਛ ਨਹੀਂ, ਸਿੱਖਾ ਗੁਰੂ ਪਾਤਸ਼ਾਹ ਦੀ ਹੈ, ਪਰ ਇਹ ਸੀਟਾਂ ਸਾਨੂੰ ਖਾਲੀ ਕਰਨੀਆਂ ਪੈਣੀਆਂ ਨੇ, ਕਿਉਂਕਿ ਅਸੀਂ ਹੁਣ ਪਲੈਨਟ 'ਤੇ ਇਹਨੇ 'ਤੇ ਘੁੰਮਣੇ ਆਇਆ, ਅਸੀਂ ਮਤਲਬ ਕੋਈ ਸੇਵਾ ਮੁਕਤੀ ਵੀ ਆ, ਕੋਈ ਹੋਰ ਵੀ ਜ਼ਿੰਦਗੀ 'ਚ ਕੰਮ ਕਰਨੇ ਨੇ। ਇਹ ਲੱਗਦਾ ਔਖਾ ਹੁੰਦਾ ਜਦ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਦਾ ਰਹੇ ਉਹ ਗੱਲਾਂ ਸਾਡੇ ਨਾਲ, ਪਰ ਸਦਾ ਤਾਂ ਨਾ ਮਾਪੇ ਰਹਿਣੇ ਨੇ ਨਾ ਕਿਸੇ ਨੇ ਹੋਰ ਰਹਿਣਾ, ਪਰ ਇਹ ਸਾਨੂੰ ਨਹੀਂ ਮਿਲੇ ਓਪਰਚੁਨਿਟੀ, ਸਾਨੂੰ ਨਹੀਂ ਮਿਲੀਆਂ ਜਿਹੜੀਆਂ ਤੁਹਾਨੂੰ ਬੱਚਿਆਂ ਨੂੰ ਨਵੀਆਂ ਮਿਲੀਆਂ। ਕੱਲ੍ਹ 3 ਮਹੀਨੇ ਪਹਿਲਾਂ ਰੇਡੀਓ ਜੁਆਇਨ ਕੀਤਾ, 4th month ਯੂ ਆਰ ਸਿਟਿੰਗ ਔਨ ਮਾਈਕ, ਇਹ ਸਾਨੂੰ ਨਹੀਂ ਮਿਲੀਆਂ। ਇਹ ਬਹੁਤ ਹਾਰਡ ਸੀ ਕਿਉਂਕਿ ਬ੍ਰੇਕ ਨਹੀਂ ਸੀ, ਹੈ ਇੱਕ ਰੇਡੀਓ ਸੀ, ਇੱਕ ਰੇਡੀਓ 'ਚ 4 ਹੋਸਟ ਸੀ, 4 ਹੋਸਟ ਦਾ ਸਾਹ ਨਹੀਂ ਸੀ ਲੈਣ ਦਿੰਦੇ ਕਿਸੇ ਨੂੰ, ਉਹਨਾਂ 'ਚ ਕੋਈ ਜਾਊਗਾ ਤਾਂ ਤੁਸੀਂ ਬਣੋਗੇ ਉੱਥੇ, ਸਾਰੇ ਲਾਈਨ 'ਚ ਲੱਗੇ ਹੁੰਦੇ ਸੀ ਵੀ ਮੈਂ ਵੀ ਆਉਣਾ, ਮੈਂ ਵੀ ਹੋਸਟ ਬਣਨਾ, ਮੈਂ ਵੀ ਹੋਸਟ ਬਣਨਾ, ਕਹਿੰਦਾ ਨਾ ਨਾ ਇਹ ਨਹੀਂ ਕੰਮ ਵਧੀਆ ਹੈ। ਉਹ ਜਿਹੜੇ ਐਸਟੈਬਲਿਸ਼ ਸੀ ਉਹ ਕਹਿੰਦੇ ਇਹ ਤਾਂ ਪੁੱਠਾ ਕੰਮ ਹੈ, ਇਹ 'ਚ ਕੀ ਕਰਨਾ ਤੂੰ, ਇਹ ਤਾਂ ਕੰਜਰ ਖਾਨਾ। ਕਈ ਵਾਰ ਐਂ ਕਹਿੰਦੇ ਹੁੰਦੇ ਸੀ, ਲੜਾਈ ਹੋਊ ਕਿਸੇ ਨਾਲ, ਆਹ ਹੋਊ ਉਹ ਹੋ। ਸੋ ਇਹ ਗੱਲਾਂ ਨੇ, ਹੁਣ ਕਾਲਰ ਲੈ ਲਈਏ, ਆਪਣੀਆਂ ਗੱਲਾਂ ਵੀ ਨਾਲ ਚੱਲਣਗੀਆਂ। ਪ੍ਰਜੋਤਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਜਿਹੜਾ ਰੇਡੀਓ ਦੇ ਉਸ ਤੇ ਜਿਹੜੀਆਂ ਤੁਸੀਂ ਗੱਲਬਾਤ ਕਰ ਰਹੇ ਹਾਂ, ਧੰਨਵਾਦ ਤੁਹਾਡਾ, ਵਧਾਈਆਂ ਸਾਰਿਆਂ ਨੂੰ, ਧੰਨਵਾਦ ਭਾਈ ਸਾਹਿਬ। ਰੇਡੀਓ ਵਧੀਆ ਮਾਧਿਅਮ ਹੈ, ਇਸੇ ਰਾਹੀਂ ਆਪਾਂ ਜਿਹੜੇ ਇੱਕ ਦੂਜੇ ਨੂੰ ਮਿਲੇ ਹੈਗੇ ਹਾਂ, ਬਹੁਤ ਵਧੀਆ ਲੱਗਦਾ। ਤੇ ਜਿਹੜੀ ਮੈਂ ਇੱਕ ਤਾਂ ਗੱਲ ਹੈਗੀ ਆ, ਜਿਹੜੀ ਇਨਫੋਰਮੇਸ਼ਨ ਹੋਣੀ ਬੇਸ਼ੱਕ ਉਹ ਅਖਬਾਰਾਂ ਤੇ ਸੀ, ਬੇਸ਼ੱਕ ਅੱਜ ਇਲੈਕਟ੍ਰੋਨਿਕ ਮੀਡੀਆ ਤੇ ਆ, ਉਹ ਇੱਕ ਤੁਹਾਨੂੰ ਪੜ੍ਹ ਲੈਣਾ ਜਾਣਕਾਰੀ ਹੋਣੀ, ਉਹ ਇੱਕ ਵੱਖਰਾ ਕੰਮ ਆ। ਕਿ ਜਿਸ ਤਰ੍ਹਾਂ ਜਿਹੜੀ ਤੁਹਾਡੀ ਪ੍ਰੈਜੈਂਟੇਸ਼ਨ ਹੈਗੀ ਆ, ਉਹ ਇੱਕ ਤੁਹਾਨੂੰ ਜਿਹੜਾ ਵੱਖਰਾ ਕਰਦੀ ਹੈਗੀ ਆ ਬਾਕੀਆਂ ਨਾਲੋਂ। ਤੇ ਜਿਹੜਾ ਜਿਹੜਾ ਹੈਗਾ KRPI 1550 ਸ਼ੇਰੇ ਪੰਜਾਬ ਜਿਹੜਾ ਰੇਡੀਓ, ਇਹਦਾ ਜਿਹੜਾ ਪਲੇਟਫਾਰਮ ਹੈਗਾ ਆ, ਇਹਦੇ ਉੱਤੇ ਜਿਹੜਾ ਇੱਕ ਮੈਂ ਜਿਹੜੀ ਵੱਖਰੀ ਚੀਜ਼ ਦੇਖਦਾ, ਜਿਹੜਾ ਕਾਲਰਸ ਨੂੰ ਜਿਹੜਾ ਇੱਕ ਸਪੈਸ਼ਲੀ ਜਿਹੜਾ ਟਾਈਮ ਦਿੱਤਾ ਜਾਂਦਾ, ਉਹਨਾਂ ਦੀ ਗੱਲ ਸੁਣੀ ਜਾਂਦੀ ਆ। ਇਸੇ ਤਰ੍ਹਾਂ ਇਸ ਤਰ੍ਹਾਂ ਨਹੀਂ ਹੈਗੀ ਕਿ ਜੋ ਆਪਾਂ ਪੜ੍ਹ ਕੇ ਆ ਗਏ, ਜਿਹੜਾ ਸਾਨੂੰ ਪਤਾ ਆ, ਉਹ ਓਪੀਨੀਅਨ ਲੈ ਕੇ ਤਾਂ ਉਹਦੇ ਬੇਸ ਤੇ ਸਾਰਾ ਸ਼ੋਅ ਕਰ ਜਾਣਾ, ਬਸ ਕਿਸੇ ਦੀ ਗੱਲ ਨੀ ਸੁਣਨੀ। ਬੇਸ਼ੱਕ ਵਖਰੇਵੇਂ ਵਾਲੇ ਵਿਚਾਰ ਵੀ ਹੋਣ, ਉਹਨਾਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ, ਇੱਕ ਬਹੁਤ ਵਧੀਆ ਇਹੋ ਗੱਲ ਹੈਗੀ ਆ। ਤੇ ਜਿੱਦਾਂ ਉਹਦੇ ਨਾਲ ਜਿਹੜੀ ਆ ਸਾਡੀ ਇੱਥੇ ਦੀ ਜਿਹੜੀ ਰਾਜਨੀਤੀ ਆ, ਉਹਦੇ ਵਿੱਚ ਵੀ ਜਿਹੜਾ ਸੁਧਾਰ ਆ ਰਿਹਾ ਹੈਗਾ ਆ, ਉਹਨਾਂ ਜਿਹੜੇ ਸਾਡੇ MLA MP ਹੈਗੇ, ਉਹਨਾਂ ਤੱਕ ਲੋਕਾਂ ਦੀ ਆਵਾਜ਼ ਪਹੁੰਚਣ ਦਾ ਤੁਸੀਂ ਜ਼ਰੀਆ ਬਣਦੇ ਹੈਗੇ ਆ, ਉਹ ਮੈਨੂੰ ਵਧੀਆ ਲੱਗਦੀ ਆ ਉਹ ਗੱਲ। ਜਿੱਦਾਂ ਏਦਾਂ ਨਹੀਂ ਹੈਗਾ ਵੀ ਸਿਰਫ ਵੀ ਇੱਕ ਰਿਪੋਰਟਰ ਨੇ ਜਿਹੜੀ ਆ ਰਿਪੋਰਟ ਪੜ੍ਹ ਕੇ ਸੁਣਾ ਦਿੱਤੀ, ਜਿਹੜੀ ਉਹ ਕੋਲੇ ਇਨਫੋਰਮੇਸ਼ਨ ਆਈ ਆ, ਉਹ ਤੋਂ ਅੱਗੇ ਜਿਹੜਾ ਅਗਲਾ ਸਟੈਪ ਕਰਦੇ ਉਹ ਵਧੀਆ ਹੈਗਾ ਆ। ਮੈਂ ਐਪਰੀਸ਼ੀਏਟ ਕਰਦਾ ਤੁਹਾਡੇ ਸਾਰੇ ਪਲੇਟਫਾਰਮ ਨੂੰ, ਜਿਹਨੇ ਆਵਾਜ਼ਾਂ ਉਹਨੇ ਪ੍ਰੋਵਾਈਡ ਕਰਾਇਆ ਤੇ ਤੁਸੀਂ ਪ੍ਰੈਜੈਂਟ ਕਰਦੇ ਹੋ, ਬਹੁਤ ਵਧੀਆ ਆ। ਇਨ ਕੀਪ ਇਟ ਅਪ, ਇਦੋਂ ਪਹਿਲਾਂ ਮੈਂ ਇੰਗਲਿਸ਼ ਜਿਹੜਾ ਰੇਡੀਓ ਸੁਣਨਾ ਹੁੰਦਾ ਸੀ, ਬਹੁਤ ਵਧੀਆ ਹੁੰਦਾ ਸੀ, ਪਰ ਜਿੱਦਾਂ ਤੁਸੀਂ ਉਹਦਾ ਬਦਲ ਦਿੱਤਾ ਹੈਗਾ ਆਪਣੀ ਜ਼ੁਬਾਨ ਦੇ ਵਿੱਚ, ਤੇ ਜਿੱਥੇ ਸਾਨੂੰ ਆਪਣਾ ਉਹ ਜਿਹੜਾ ਛੱਡ ਕੇ ਆਏ ਪਿਛੋਕੜਿਆ, ਉਹ ਵੀ ਇਹਦੇ ਵਿੱਚੋਂ ਲੱਭਦਾ ਹੈਗਾ ਆ। ਵਾਹਿਗੁਰੂ। ਆਮ ਨਿੱਜੀ ਜ਼ਿੰਦਗੀ 'ਚ ਪਿਛਲੇ  3 ਸਾਲਾਂ ਤੋਂ ਹਰ ਐਤਵਾਰ ਬਿਨਾਂ ਨਾਗਾ ਸੇਵਾ ਜਿਹੜੀ ਸਰਬੱਤ ਦੇ ਭਲੇ ਦੀ, 3 ਵਜੇ ਸ਼ੁਰੂ ਕਰਦੇ ਆ, 2:30 ਵਜੇ ਉੱਥੇ ਮੈਂ ਪਹੁੰਚਦਾ। ਮੈਂ ਸਾਰੇ ਕੰਮ ਮੇਰੇ ਬੰਦ ਹੁੰਦੇ ਨੇ 2:30 ਵਜੇ ਤੋਂ ਬਾਅਦ, ਮੈਂ ਨਹੀਂ ਕਰਦਾ ਸਾਰੇ। ਅਸੀਂ 10-11 ਭਾਈ ਹਾਂ ਜਿਹੜੇ ਸ਼ੁਰੂਆਤ ਜਿਹਨਾਂ ਕੀਤੀ, ਅਤੇ ਵੱਡੀ ਟੀਮ ਹੁਣ ਹੋਰ ਹੋ ਗਈ, ਉਹ ਸਭ ਤੋਂ ਖੁਸ਼ੀ ਦੇ ਪਲ। ਅਤੇ ਪੰਜਾਬ 'ਚ 2-3 ਪਰਿਵਾਰਾਂ ਦੀ ਸੇਵਾ ਉਹ ਹਰ ਲਗਾਤਾਰ ਚੱਲ ਰਹੀ ਹੈ, ਹਰ ਮਹੀਨੇ ਸੇਵਾ ਜਾ ਰਹੀ ਹੈ। ਸੋ ਕਿਸੇ ਲਈ ਕਰਨਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਡਾਕਟਰ ਜੰਡੀ ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਗਿੱਲ ਸਾਹਿਬ, ਰੇਡੀਓ ਪ੍ਰੋਗਰਾਮ 'ਚ ਸਕਸੈਸ ਦਾ ਹੀ ਰੀਜ਼ਨ ਇੱਕੋ ਹੀ ਹੁੰਦਾ, ਜੇ ਤੁਸੀਂ ਰੇਡੀਓ ਦੀ ਹਿਸਟਰੀ ਨੂੰ ਜਾਂ ਈਵਨ ਕਰੰਟ ਰੇਡੀਓ ਪ੍ਰੋਗਰਾਮਾਂ ਨੂੰ ਸਟੱਡੀ ਕਰੋ,
ਜਿਹੜਾ ਬੰਦਾ ਐਸਟੈਬਲਿਸ਼ਮੈਂਟ ਦੇ ਅਗੇਂਸਟ ਬੋਲੂਗਾ ਜਾਂ ਖੜੂਗਾ ਲੋਕ ਉਹਨੂੰ ਜ਼ਿਆਦਾ ਫੋਲੋ ਕਰਨਗੇ ਈਵਨ ਆਪਣੇ ਰੇਡੀਓ ਚ ਨਹੀਂ ਸਿਰਫ ਇਹ ਇਹ ਗੋਰਿਆਂ ਦੇ ਰੇਡੀਓ ਚ ਵੀ ਆ ਵੈਰੀ ਗੁੱਡ ਯੈਸ ਜਿਹੜਾ ਬੰਦਾ ਜੇ ਤੁਸੀਂ ਐਸਟੈਬਲਿਸ਼ਮੈਂਟ ਦੇ ਨਾਲ ਆ ਗਿਆ ਫਿਰ ਤੁਹਾਨੂੰ ਕਿਸੇ ਨੇ ਕਾਲ ਨੀ ਕਰਨੀ ਕਿਸੇ ਨੇ ਤੁਹਾਡੀ ਗੱਲ ਨੀ ਸੁਣਨੀ ਕਿਉਂਕਿ ਐਸਟੈਬਲਿਸ਼ਮੈਂਟ ਦੇ ਅਗੇਂਸਟ ਲੋਕਾਂ ਦੀਆਂ ਜਿਹੜੀਆਂ ਉਹ ਰਹਿੰਦੀਆਂ ਜਦੋਂ ਦੇ ਤੁਸੀਂ ਐਸਟੈਬਲਿਸ਼ਮੈਂਟ ਦੇ ਅਗੇਂਸਟ ਖੜੋਗੇ ਲੋਕੀ ਤੁਹਾਡਾ ਸਾਥ ਦੇਣਗੇ ਹਰ ਤਰ੍ਹਾਂ ਰੇਡੀਓ ਤਾਂ ਕਰਕੇ ਰੇਡੀਓ ਦਾ ਸਕਸੈਸ ਜਦੋਂ ਆਪਾਂ ਈਵਨ ਜਦੋਂ ਟੈਲੀਵਿਜ਼ਨ ਆਇਆ ਲੋਕਾਂ ਦਾ ਸੀਗਾ ਵੀ ਰੇਡੀਓ ਐਲੀਮੀਨੇਟ ਹੋ ਜਾਣਾ ਖਤਮ ਹੋ ਜਾਣਾ ਰੇਡੀਓ ਲਿਆ ਜਾਂ ਬੈਟਰ ਗਰੋ ਕੀਤਾ ਕਿਉਂਕਿ ਰੇਡੀਓ ਜਿਹੜਾ ਟੂ ਵੇ ਮੀਡੀਅਮ ਆਫ ਕਮਿਊਨੀਕੇਸ਼ਨ ਹੈ ਜਦੋਂ ਇਹਨੂੰ ਤੁਸੀਂ 92 ਬਣਾ ਦੋਗੇ ਜੇ ਤੁਸੀਂ ਸਰਕਾਰ ਦੇ ਪੱਖ ਜੇ ਕਰ ਜਾਂਦੇ ਆ ਫਿਰ ਉਹ 92 ਕਮਿਊਨੀਕੇਸ਼ਨ ਬਣ ਜਾਂਦੀ ਫਿਰ ਤੁਸੀਂ ਸਰਕਾਰ ਦੇ ਪਿੱਠੂ ਬਣ ਕੇ ਬੋਲੀ ਜਾਂਦੇ ਅਗਲਾ ਸੁਣਦਾ ਸੁਣਦਾ ਰਹਿੰਦਾ ਅਗਲਾ ਹੋਰ ਸ਼ਿਫਟ ਕਰ ਲੈਂਦਾ ਜਦੋਂ ਇਹ ਸਰਕਾਰ ਦੇ ਜਾਂ ਐਸਟੈਬਲਿਸ਼ਮੈਂਟ ਕੋਈ ਵੀ ਆ ਜਿਹੜੀ ਕਰੰਟ ਐਸਟੈਬਲਿਸ਼ਮੈਂਟ ਆ ਉਹਦੇ ਅਗੇਂਸਟ ਡੰਡਾ ਪਾ ਕੇ ਰੱਖਦੇ ਫਿਰ ਤੁਹਾਨੂੰ ਲੋਕੀ ਸੁਣਦੇ ਆ ਉਹੀ ਪ੍ਰੋਗਰਾਮ ਸਕਸੈਸਫੁਲ ਹੁੰਦੇ ਇੱਥੇ ਵੀ ਈਵਨ ਗੋਰਿਆਂ ਦੇ ਰੇਡੀਓ ਵਿੱਚ ਵੀ ਜਿਹਦੇ ਵਿਊਰਸ਼ਿਪ ਦੇਖੋ ਉਹਨਾਂ ਦੀ ਜ਼ਿਆਦਾ ਚੱਲਦੀ ਜਿਹੜੇ ਲੋਕੀ ਐਸਟੈਬਲਿਸ਼ਮੈਂਟ ਦੇ ਅਗੇਂਸਟ ਹੁੰਦੇ ਜਿੱਦਾਂ ਰਸ਼ ਲਿੰਬੂ ਹੁੰਦਾ ਸੀ ਜਾਂ ਹੋਰ ਜਿਹੜੇ ਬੰਦੇ ਹੈਗੇ ਇਸ ਕਰਕੇ ਆ ਹਾਂਜੀ ਇਸ ਕਰਕੇ ਹੋਇਆ ਵੀ ਉਹਨੀ ਐਸਟੈਬਲਿਸ਼ਮੈਂਟ ਨਾਲ ਨੀ ਖੜੇ ਭਾਵੇਂ ਉਹਨਾਂ ਦੀ ਆਪਣੀ ਪਾਰਟੀ ਵੀ ਆ ਗਈ ਜੇ ਉਹਨੇ ਵੀ ਗਲਤ ਕੀਤਾ ਤਾਂ ਉਹਨਾਂ ਦੇ ਅਗੇਂਸਟ ਵੀ ਉਹਨੇ ਡੰਡਾ ਪਾ ਕੇ ਰੱਖਿਆ ਬਿਲਕੁਲ ਡਾਕਟਰ ਸਾਹਿਬ ਧੰਨਵਾਦ ਹਾਂਜੀ ਚਲੋ ਕਰੋਗੇ ਸਾਰੇ ਲੋਕ ਥੈਂਕ ਯੂ ਥੈਂਕ ਯੂ ਤੁਸੀਂ ਵੱਡੇ ਭਰਾ ਹੋ ਥੈਂਕ ਯੂ ਥੈਂਕ ਯੂ ਡਾਕਟਰ ਜੰਡੀ ਵੱਡੇ ਵੀਰ ਜੀ ਉਹਨਾਂ ਨਾਲ ਪੜ੍ਹੇ ਨੇ ਤਾਂ ਜਗਜੀਤ ਕੌਰ ਜੀ ਲਾਈਨ ਨੰਬਰ 3 ਆ ਜਾਓ ਜੀ ਆ ਜਾਓ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਨੀਸ਼ਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਵਧਾਈਆਂ ਤੁਹਾਨੂੰ ਬਾਈ ਰੇਡੀਓ ਦੀਆਂ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਜੀ ਹੋਰ ਅਸੀਂ ਬਹੁਤਾ ਕੁਛ ਤਾਂ ਜਾਣਦੇ ਨੀ ਪ੍ਰੋਗਰਾਮ ਸਾਰੇ ਸੁਣਦੇ ਆ ਬਹੁਤ ਵਧੀਆ ਲੱਗਦੇ ਧੰਨਵਾਦ ਦਿਨ ਵਧੀਆ ਲੰਘਦਾ ਤੁਹਾਡਾ ਹਾਂਜੀ ਹਾਂਜੀ ਧੰਨਵਾਦ ਜੀ ਉਹਦੇ ਵਾਸਤੇ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਮਿਸਟਰ ਗਿੱਲ ਮੈਂ ਇਹ ਪੁੱਛਣਾ ਚਾਹੂੰਗੀ ਹੁਣ ਇੰਨੇ ਤੁਹਾਨੂੰ ਚਾਹੁਣ ਵਾਲੇ ਆ ਇੰਨਾ ਤੁਹਾਨੂੰ ਪਿਆਰ ਕਰਦੇ ਆ ਇੰਨਾ ਤੁਹਾਨੂੰ ਅਸੀਂ ਮੈਂ ਹੋ ਗਈ ਮੀਸ਼ਾ ਹੋ ਗਏ ਹੋਰ ਵੀ ਕਈ ਜਣੇ ਤੁਹਾਨੂੰ ਐਜ਼ ਅ ਰੋਲ ਮਾਡਲ ਦੇਖਦੇ ਆ ਤੁਹਾਨੂੰ ਕਿਹੋ ਜਿਹਾ ਫੀਲ ਹੁੰਦਾ ਵਾ ਉਸ ਟਾਈਮ 'ਤੇ ਜਦੋਂ ਤੁਹਾਨੂੰ ਇੰਨੀ ਪੋਜ਼ਿਟਿਵਿਟੀ ਮਿਲਦੀ ਆ ਅਤੇ ਤੁਹਾਨੂੰ ਐਜ਼ ਅ ਰੋਲ ਮਾਡਲ ਵਜੋਂ ਦੇਖਿਆ ਜਾਂਦਾ ਮੈਨੂੰ ਇਹ ਆ ਵੀ ਤੁਸੀਂ ਮੈਂ ਜਾਂ ਰੇਡੀਓ 'ਤੇ ਹਟਾਂ ਅਤੇ ਤੁਸੀਂ ਮੇਰੀ ਜਗ੍ਹਾ ਬੈਠੋ ਇੰਨਾ ਕੁ ਵਧੀਆ ਕਰੋ ਅਤੇ ਮੈਨੂੰ ਤੁਹਾਨੂੰ ਸੁਣ ਕੇ ਆਨੰਦ ਆਵੇ ਮੈਂ ਇਹ ਚਾਹੁੰਦਾ ਹਮੇਸ਼ਾ ਤੁਸੀਂ ਕੁੜੀਆਂ ਖਾਸ ਤੌਰ 'ਤੇ ਮੈਂ ਕਹਿੰਦਾ ਵੀ ਤੁਸੀਂ ਐਸਟੈਬਲਿਸ਼ ਹੋਣੇ ਚਾਹੀਦੇ ਹੋ ਮੀਸ਼ਾ ਹੋਵੇ ਤੁਸੀਂ ਹੋਵੋ ਜਿੰਨੀਆਂ ਨਵੀਆਂ ਤੁਸੀਂ ਕੁੜੀਆਂ ਨਾ ਤੁਸੀਂ ਇੱਥੇ ਬੈਠੋ ਮੇਰਾ ਬਹੁਤ ਵੱਡਾ ਮਨ ਹੈ ਅਤੇ ਐਨ ਧੜੱਲੇ ਨਾਲ ਜਿਵੇਂ ਹਮੇਸ਼ਾ ਗੱਲ ਕਰਦੇ ਹਾਂ ਧੜੱਲੇ ਨਾਲ ਗੱਲ ਹੋਵੇ ਵੀ ਹਾਂ ਕੋਈ ਬੈਠਾ ਇਹ ਮੇਰਾ ਮਨ 'ਚ ਹੈ ਕੁਛ ਕਾਲਰ ਵੀ ਨੇ ਅਤੇ ਐਡਾ ਵੀ ਲੇਟ ਹੋ ਗਈ ਹੁਣ ਤਾਂ ਪ੍ਰੋਡਿਊਸਰ ਵੀ ਕੋਲ ਬੈਠਾ ਬਰਾੜ ਸਾਹਿਬ ਜਿਹੜੇ ਤੁਹਾਡਾ ਇੱਕ ਵਾਰੀ ਪ੍ਰੋਗਰਾਮ ਸੁਣ ਲਿਆ ਉਹ ਤੁਹਾਡਾ ਪੱਕਾ ਮਰੀਜ਼ ਹੀ ਹੈ ਤੇ ਕਿੰਨੀ ਸਾਂਝ ਵਧੀ ਦੂਰ ਤੱਕ ਇੰਡੀਆ ਜਾਈਦਾ ਤਾਂ ਵੀ ਉੱਥੋਂ ਤੁਹਾਨੂੰ ਮੈਸੇਜ ਵੀ ਕਰੀਦਾ ਵੀ ਹੈ ਹਾਂਜੀ ਤੇ ਬਾਕੀ ਤੁਸੀਂ ਅੱਜ ਦੇਖੋ ਅੱਜ ਰੋਮਨ ਤੁਹਾਡੀ ਇੰਟਰਵਿਊ ਕਰ ਰਹੇ ਨੇ ਤੇ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਉਦੋਂ ਦਾ ਤੇ ਅੱਜ ਦਾ ਕਿੰਨਾ ਫਰਕ ਹੈ ਫਰਕ ਇਹ ਸਿਰਫ ਕਿਉਂਕਿ ਇੱਕ ਪਰਿਵਾਰਕ ਮਾਹੌਲ ਹੈ ਨਾ ਹਾਂ ਤੁਸੀਂ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਪਿਆਰ ਕਰਦੇ ਹੋ ਤੇ ਇਹ ਵੀ ਤੁਹਾਡੇ ਉਸ ਮਾਹੌਲ ਦੇ ਵਿੱਚ ਇਹ ਇਹਨਾਂ ਨੂੰ ਕੋਈ ਐ ਨੀ ਵੀ ਅਸੀਂ ਨਵੇਂ ਆ ਤੇ ਪੁਰਾਣੇ ਦਰਮਿਆਨ ਕਹਿਣਗੇ ਹਾਂ ਬਾਕੀ ਤੁਸੀਂ ਕੋਈ ਵੀ ਗੱਲ ਲੋਕਲ ਪੇਟ ਵਾਲੀ ਤਾਂ ਹੈ ਹੀ ਨੀ ਸਾਰਾ ਕੁਛ ਤੁਸੀਂ ਤਾਂ ਐਵਰੀ ਡੇ ਜਿਹੜਾ ਕੁਛ ਹੁੰਦਾ ਨਾਲ ਦਿਆਂ ਦੱਸੀ ਜਾਂਦੇ ਓਪਨ ਬੁੱਕ ਆ ਸਾਰੀ ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਤੁਸੀਂ ਹਰੇਕ ਜਿਹੜਾ ਤੁਹਾਡੇ ਕੋਲ ਪਹੁੰਚ ਗਿਆ ਤੁਸੀਂ ਉਹਦੀ ਗੱਲ ਕਰਨੀ ਭਾਵੇਂ ਥੋੜਾ ਟਾਈਮ ਲੱਗੇ ਬਾਹਲਾ ਜਿੰਨਾ ਮੈਨੇਜਮੈਂਟ ਵਾਲੇ ਚਲੋ ਸਾਰਾ ਕੁਛ ਮੈਨੇਜ ਕਰਦੇ ਜਿਵੇਂ ਹਨਾ ਤੇ ਸਾਨੂੰ ਤਾਂ ਲੱਗਦੇ ਨਾ ਜਿਹੜਾ ਉਹ ਦੂਜੇ ਰੇਡੀਓ ਸੀ ਉਹ ਇੱਕ ਜਿਵੇਂ ਆਪਣੇ ਡਾਕਟਰ ਸਾਹਿਬ ਕਹਿ ਗਿਆ ਵੀ ਵਨਵੀ ਸੀਗਾ ਵੀ ਉਹ ਸੁਣਨ ਵਾਲਾ ਹੀ ਜਿਹੜਾ ਇਹਦੇ ਚ ਹੁਣ ਆਪਾਂ ਜਦੋਂ ਕਾਲਰ ਪਾਉਂਦੇ ਆ ਸਾਰਾ ਕੁਛ ਜਾਂ ਕਹਿ ਹੁੰਦਾ ਜਿਵੇਂ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ ਤੇ ਬਹੁਤ ਵਧੀਆ ਲੱਗਦਾ ਅਸੀਂ ਤਾਂ ਰੋਮਨ ਜਦੋਂ 11 ਸਾਹਿਬ ਦਾ ਸ਼ੋਅ ਹੋ ਜਾਂਦਾ ਨਾ ਸ਼ੁਰੂ ਭਾਵੇਂ -45 ਆ ਤਾਂ ਵੀ ਪੱਬਾਂ ਦੇ ਹੋ ਜਾਈਦਾ ਥੈਂਕ ਯੂ ਬਰਾੜ ਜਗਦੀਪ ਸਿੰਘ ਬਰਾੜ ਵਿਨੀਪੈਗ ਤੋਂ ਸਮਾਂ ਮੇਰੇ ਕੋਲ ਬਹੁਤ ਘੱਟ ਹੈ ਕਾਲਰ ਸਾਰੇ ਮੈਂ ਕਿਸੇ ਨੂੰ ਛੱਡਣਾ ਨਹੀਂ ਚਾਹੁੰਦਾ ਅਤੇ ਇਹੀ ਗੱਲ ਦਾ ਹਰ ਰੋਜ਼ ਕਲੇਸ਼ ਹੁੰਦਾ ਤੁਹਾਡੇ ਨਾਲ ਗੱਲਾਂ ਕਰਦਾ ਕਰਦਾ ਮੇਰਾ ਸਾਰਾ ਕੁਛ ਪਿੱਛੇ ਪੈ ਜਾਂਦਾ ਮਨਵੀਰ ਗਰੇਵਾਲ ਜੀ ਲਾਈਨ ਨੰਬਰ 5 ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ
ਮੈਨੂੰ ਪਰਸਨਲੀ ਤੌਰ ਤੇ ਬਹੁਤ ਫਾਇਦਾ ਹੋਇਆ ਰੇਡੀਓ ਸੁਣਨ ਦਾ। ਪਹਿਲਾਂ ਜਦੋਂ ਮੈਂ ਆਇਆ ਸੀ ਨਾ, ਆਮ ਤੌਰ ਤੇ ਕਿਹਾ ਜਾਂਦਾ ਸੀ ਕੁਛ ਕੁ ਹੋਸਟਾਂ ਬਾਰੇ ਵੀ ਜੇ ਇਹ ਨਾ ਬੋਲਣ ਨਾ ਸਵੇਰੇ ਤਾਂ ਸੂਰਜ ਨੀ ਚੜਦਾ। ਹਾਂਜੀ, ਤੇ ਉਹ ਤੋਂ ਬਿਨਾਂ ਫਿਰ ਮੈਂ ਜਦੋਂ ਸੁਣਨ ਲੱਗਿਆ, ਉਦੋਂ ਆਪਾਂ 1550 ਦੇ ਉੱਤੇ ਪਹਿਲਾਂ ਵਾਲਾ ਜਿਹੜਾ ਸੀ ਸ਼ੇਰੇ ਪੰਜਾਬ ਨਾ, ਵਿੱਚ ਫਿਰ ਉਹਦੇ ਥੋੜੇ ਕਲੈਸ਼ ਵੀ ਹੋਇਆ ਸੀ ਬਾਕੀ ਰੇਡੀਓ ਦਾ, ਉਹ ਤੋਂ ਪਹਿਲਾਂ ਸੁਣਦਾ ਸੀ। ਉਹ ਸੁਣਨ ਦੇ ਨਾਲ ਨਾ ਮੈਂ ਜਦੋਂ ਆਇਆ ਸੀ ਕੰਮ ਕਾਰ ਚ ਰੁੱਝ ਕੇ ਲਿਖਣਾ ਪੜ੍ਹਨਾ ਛੱਡਤਾ ਸੀਗਾ ਟੋਟਲੀ। ਜਦੋਂ ਦੁਬਾਰਾ ਤੁਹਾਨੂੰ ਸੁਣਨ ਲੱਗੇ, ਉਹ ਤੋਂ ਬਾਅਦ ਲਿਖਣਾ ਵੀ ਸ਼ੁਰੂ ਕੀਤਾ ਦੁਬਾਰਾ ਤੇ ਪੜ੍ਹਨਾ ਵੀ। ਲਿਖਣਾ ਤਾਂ ਤੁਸੀਂ ਉਹ ਜ਼ਿਆਦਾ ਸਹਿਯੋਗ ਬਹੁਤ ਦਿੱਤਾ ਉਹਦੇ ਚ, ਤੁਸੀਂ ਬਹੁਤ ਪੰਪ ਅਪ ਕੀਤਾ ਮੈਨੂੰ ਉਸ ਚੀਜ਼ ਦੇ ਵਿੱਚ। ਦੁਬਾਰਾ ਜਦੋਂ ਸੁਣਿਆ ਬਾਈ ਜੱਗੀ ਕਿਸੇ ਉਹਨਾਂ ਨੂੰ ਸੁਣਦੇ ਸੀ ਤੁਹਾਡੇ ਕੋਲੋਂ, ਉਹ ਕਈ ਜਿਵੇਂ ਪੁਰਾਣੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇ ਜਿਹੜੇ ਬਾਹਰਲੇ ਰਹਿੰਦੇ ਸੀ ਨਾ ਲੇਖਕ, ਉਹਨਾਂ ਬਾਰੇ ਬਾਹਲਾ ਪੰਜਾਬ ਚ ਨਹੀਂ ਪ੍ਰਚਾਰਿਆ ਗਿਆ। ਬਿਲਕੁਲ ਗੁੱਸੇ ਹੋਣੀ ਹੋ ਗਏ, ਬਾਈ ਵੀਨਾ ਵਰਮਾ ਹੋ ਗਈ, ਉਹਨਾਂ ਬਾਰੇ ਬਾਹਲਾ ਨਹੀਂ ਜਾਣਦੇ ਸੀ। ਬਾਕੀ ਦੂਜੇ ਥੰਬ ਜ਼ਰੂਰ ਬਣ ਗਏ ਜਿਹੜੇ ਉੱਥੇ ਹੀ ਰਹਿੰਦੇ ਸੀ ਲੋਕਲ। ਸੋ ਇਹ ਦੋਤੋਂ ਮਿਲਿਆ, ਤੇ ਪਰਸਨਲ ਤੌਰ ਦੇ ਉੱਤੇ ਹਮੇਸ਼ਾ ਕਦੇ ਵੀ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ, ਯੂ ਆਰ ਆਲਵੇਜ਼ ਓਪਨ। ਮਤਲਬ ਕਦੇ ਵੀ ਕੋਈ ਵੀ ਲੋੜ ਭਰਾਵਾਂ ਵਾਂਗੂ ਹਮੇਸ਼ਾ ਸਾਥ ਦਿੱਤਾ। ਮੈਂਟਰ ਸਿਰਫ ਇਹਨਾਂ ਲਈ ਰੋਮਨ, ਉਹਨਾਂ ਲਈ ਨਹੀਂ, ਤੁਸੀਂ ਪਰਸਨਲ ਤੌਰ ਤੇ ਮੈਂਟਰ ਕਈ ਜਾਣਿਆਂ ਲਈ ਬਣਦੇ ਹੋ। ਜਿਉਂਦੇ ਰਹੋ। ਬਾਹਰ ਜਿਹੜੀ ਬਾਹਰ ਜਿਹੜਾ ਪਰਿਵਾਰ ਬਾਹਰ ਜਿਹੜਾ ਰੋਮਨ ਪਰਿਵਾਰ ਹੈ ਨਾ, ਉਹਨੂੰ ਮੈਂ ਇਸ ਤਰ੍ਹਾਂ ਨਹੀਂ, ਮੈਂ ਰੇਡੀਓ 'ਤੇ ਉਤਰਿਆ ਜਾਂ ਮੇਰਾ ਉਹਨਾਂ ਨਾਲ ਕੋਈ ਮਤਲਬ ਨਹੀਂ, ਮੇਰਾ ਉਹਨਾਂ ਕੋਲ ਸੈੱਲ ਫੋਨ ਨਹੀਂ ਹੈ। ਅਰਾਊਂਡ ਦਾ ਕਲੋਕ ਸਵੇਰੇ 7 ਤੋਂ ਰਾਤ ਦੇ 9 ਵਜੇ ਤੱਕ ਕੰਟੀਨਿਊ ਫੋਨ ਬੋਲਦਾ ਮੇਰਾ। ਇਹ ਮਾਂ ਫਿਰ ਸਟੂਡੀਓ 'ਚ ਤੁਹਾਨੂੰ ਪਤਾ ਮਿਲਣ ਆਉਂਦੇ ਨੇ ਕੋਈ, ਮੈਂ ਮੇਰੀ ਇਹ ਝੋਲੀ ਹੈ, ਮੈਨੂੰ ਦਾਤੇ ਨੇ ਇਹ ਮਾਣ ਦਿੱਤਾ ਕਿ ਮੈਂ ਪਰਿਵਾਰ ਨੇ ਮੇਰੇ ਇਹ ਬਾਹਰ ਜਿੰਨੇ ਵੀ ਵੱਸਦੇ ਨੇ ਉਹਨਾਂ ਨੂੰ ਦੁੱਖ ਜੇ ਆਉਂਦਾ ਤਾਂ ਮੈਂ ਨਿੱਜੀ ਤੌਰ 'ਤੇ ਮਹਿਸੂਸ ਕਰਦਾ। ਇੱਕ ਅੰਟੇਰੀਓ ਤੋਂ ਕਾਲਰ ਨੇ, ਉਹਨਾਂ ਨਾਲ ਗੱਲ ਕਰ ਲਈਏ। ਗਗਨਦੀਪ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਕਲੇਰ ਸਾਹਿਬ। ਕੋਈ ਬੋਰਿੰਗ ਨੀ ਹੁੰਦਾ, ਲੋਜਿਕ ਤੁਸੀਂ ਮੁੱਦੇ ਪੂਰੇ ਸਹੀ ਮੁੱਦੇ ਲੈ ਕੇ ਆਉਂਦੇ ਜੇ। ਮੈਂ ਤੇ ਉਬਰ ਕਰਦਾ ਵਾ, ਤੁਸੀਂ ਯਕੀਨ ਜਾਣਿਓ 2 ਵਾਰੀ ਰਿਪੋਰਟਾਂ ਵੀ ਕਸਟਮਰ ਦੇ ਕਰਤੀਆਂ ਡਿਸਟਰਬਿੰਗ ਰੇਡੀਓ, ਪਰ ਫਿਰ ਵੀ ਮੈਂ ਹੁਣ ਜਿਹੜਾ ਬਹਿੰਦਾ ਉਹਨੂੰ ਕਹਿੰਦਾ ਬਈ ਮੈਂ ਰੇਡੀਓ ਸੁਣਨਾ, ਉਹ ਕਹਿੰਦੇ ਨੇ ਸੁਣਨਾ ਹੀ ਆ। ਮੈਂ ਕਿਹਾ ਮੈਨੂੰ ਇੰਟਰਸਟ ਆ ਗਈ ਪੰਜਾਬੀ ਨਿਊਜ਼ ਦਾ, ਮੈਂ ਜੋ ਟੌਪਿਕ ਚੱਲਦੇ ਹੁੰਦੇ ਆ। ਥੈਂਕ ਯੂ ਕਲੇਰ ਸਾਹਿਬ। ਕੋਈ ਫੋਨ ਵੀ ਆਵੇ ਉਹਨੂੰ ਕਹਿ ਦਿੰਦਾ ਭਰਾ ਮੇਰਾ ਸ਼ੋ ਚੱਲਦਾ ਪਿਆ, ਬਾਅਦ ਚ ਗੱਲ ਕਰਦੇ। ਕਲੇਰ ਸਾਹਿਬ ਥੈਂਕ ਯੂ, ਐਡੀ ਦੂਰ ਬੈਠੇ ਸੁਣਦੇ ਤੁਸੀਂ, ਵਧੀਆ ਸ਼ਖਸੀਅਤ ਜੀ ਤੁਸੀਂ ਜੀ, ਜਿਉਂਦੇ ਵੱਸਦੇ ਰਹੋ। ਥੈਂਕ ਯੂ, ਥੈਂਕ ਯੂ। ਰੋਮਨ ਸਮਾਂ ਆਪਣੇ ਕੋਲੋਂ ਭੱਜ ਚੱਲਿਆ ਅਤੇ ਮੈਂ ਕੁਛ ਐਡਵਰਟਾਈਜ਼ਮੈਂਟ ਪੜ੍ਹਨੀ ਆ ਵੀ ਨੇ, ਅਤੇ ਤੁਸੀਂ ਹੁਣ ਛੇਤੀ ਨਿਬੇੜਿਓ ਪਹਿਲਾਂ ਗੱਲ ਪਹਿਲਾਂ ਆਪਣੀ। ਆਪਾਂ ਇੱਦਾਂ ਕਰਦੇ ਹਾਂ, ਆਪਾਂ ਕਿਸੇ ਹੋਰ ਦਿਨ ਦਾ ਪ੍ਰੋਗਰਾਮ ਵੱਧ ਟਾਈਮ 'ਚ ਰੱਖਦੇ ਹਾਂ। ਸ਼ੁੱਕਰਵਾਰ ਨੂੰ ਮੈਨੂੰ ਲੱਗਦਾ ਆਹ ਸ਼ੁੱਕਰਵਾਰ ਨੂੰ ਮੇਰਾ ਪਿੰਡ ਮੇਰੇ ਖੇਤ 'ਚ ਫੇਰ ਰੇਡੀਓ ਦੀ ਗੱਲ ਕਰੀ ਜੀ। ਆਪਾਂ ਫਰਾਈਡੇ ਨੂੰ ਆਪਣੀ ਜਿਹੜੀ ਅੱਧੀ ਇੰਟਰਵਿਊ ਰਹਿ ਗਈ, ਮੈਂ ਤੁਹਾਡੇ ਲਈ ਕੁਇਜ਼ ਵੀ ਰੈਡੀ ਕੀਤੀ ਸੀ। ਸਵਾਲ ਬਹੁਤ ਲਿਖੀ ਹੋਈ, ਸ਼ੁੱਕਰਵਾਰ ਫਰਾਈਡੇ ਨੂੰ ਕਰਾਂਗੇ ਮੇਰਾ ਪਿੰਡ ਮੇਰੇ ਖੇਤ 'ਚ। ਰੋਮਨ ਥੈਂਕ ਯੂ, ਥੈਂਕ ਯੂ। ਹੱਥ ਜੋੜ ਕੇ ਮਾਫ਼ੀ ਮੰਗਦਾ ਜੀ ਜਿਨ੍ਹਾਂ ਨਾਲ ਗੱਲ ਨਹੀਂ ਹੋ ਸਕੀ। ਬੁੱਧ ਸ਼ੁੱਕਰਵਾਰ ਨੂੰ ਫੇਰ ਮੇਰਾ ਪਿੰਡ ਮੇਰੇ ਖੇਤ 'ਚ ਰੇਡੀਓ ਦੀ ਅਹਿਮੀਅਤ ਬਾਰੇ ਮੈਂ ਗੱਲਬਾਤ ਕਰਾਂਗਾ ਅਤੇ ਵੱਧ ਤੋਂ ਵੱਧ ਸਮਾਂ ਤੁਹਾਨੂੰ ਦੇਵਾਂਗਾ। ਮਾਫ਼ੀ ਜਿਨ੍ਹਾਂ ਨਾਲ ਗੱਲ ਨਹੀਂ ਹੋ ਸਕੀ। ਧੰਨਵਾਦ ਤੁਹਾਡੇ ਆਸ਼ੀਰਵਾਦ, ਤੁਹਾਡੇ ਪਿਆਰ ਲਈ। ਜਿਉਂਦੇ ਵੱਸਦੇ ਰਹੋ ਅਤੇ ਸ਼ੇਰੇ ਪੰਜਾਬ ਦਾ ਹਿੱਸਾ ਇਸ ਤਰ੍ਹਾਂ ਹੀ ਪਰਿਵਾਰ ਵੱਡਾ ਸਾਡਾ ਬਣਿਆ ਰਹੇ ਅਤੇ ਚੜ੍ਹਦੀ ਕਲਾ ਦੀ ਗੱਲ ਸ਼ੇਰੇ ਪੰਜਾਬ 'ਤੇ ਸਦਾ ਹੁੰਦੀ ਰਹੀ ਆ ਅਤੇ ਹੋਵੇਗੀ। ਗੁਰੂ ਰਾਖਾ।